वापस करवाया जा सके। तो जो तीन कानून हिंदुस्तान की अंबानी अडानी सरकार के कहने पर मोदी सरकार ने बनाए हैं, जदों तक वह वापस नहीं होंगे, जदों तक मिनीमम प्राइज कानून बन के नहीं आता, उदों तक यह जो संघर्ष है इस तरह ही जारी रहेगा। असी वादा करते हाँ पंजाब के किसानों को, हिंदुस्तान के किसानों को, कि जदों तक वो सानू आवाज देंगे, जे ये कानून जदों तक पास नहीं होंगे, इस संघर्ष को असी आने वाले टाइम के होर भी तेज करांगे। ते अपने भरावां दी बाहां दे नाल बाहां पा के मोढ़े नाल मोढ़ा जोड़ के खड़ांगे। सो वीरो यह जरूरी बेनती है कि जदों भी आने वाले पिछले तीन मुजाहरियां दे विच तुसी बहुत ही शिद्दत दे नाल साथ दिता है अपने किसान वीरां दे हक विच, जदों ठंड दियां बछारां झड़दे हन, पानी दियां बछारां झड़दे हन, बर्फ दे विच उत्थे बैठे हन 70-70 साल दे बजुर्ग, साडियां मातावां बहुत ही चढ़दी कला दे विच उत्थे योगदान पा रहियां हन। सो साडा भी फर्ज बनता है कि उन्हां अपने मावां नूं, उन्हें अपने बजुर्गों को, उन्हें अपने भरावां की हौसला अफजाई करने के लिए जिथे हर एक तरह के आर्थिक तौर पर असीं उन्हां दी मदद करनी है, आह जिहड़ी मदद है सपोर्ट बहुत ही जरूरी है। असीं अज हिंदुस्तान की अंबैसी के सामने इन्हां दे कन्नां तक यह आवाज़ पहुँचाउणी चाहते हाँ कि यह मोदी सरकार तक फ्रांस दीआं संगतां का यह संदेश जरूर पहुँचाउण कि फ्रांस दीआं सौ संगतां भावें कोई भी भाईचारा होवे, सारे गुरद्वारा साहिबान सारियां ही संगतां उन्हां दे नाल खड़े हन। ते जदों तक ये जो कानून वापस नहीं होंदे उस समय तक असी इह संघर्ष करदे रहांगे, ते आउण वाले टाइम दे विच इह संघर्ष नूं होर भी तेज करांगे। सो इसे नाल ही दास खिमा दा जच खै, वाहिगुरु जी का खालसा वाहिगुरु जी की फतेह। मजदूर किसान एकता, मजदूर किसान एकता, अडवाणी अंबानी सरकार मुर्दाबाद, मोदी सरकार मुर्दाबाद, मोदी सरकार मुर्दाबाद, किसान मजदूर एकता जिंदाबाद। बोले वाहेगुरु जी का खालसा वाहेगुरु जी की फतेह। वाहेगुरु जी का खालसा वाहेगुरु जी की फतेह। भाई रघुवीर सोना ने विचार दिते बहुत वधिया। मेरी बेनती है जिहड़े साडे वीर इधर खब्बे पासे स्टेज ते खड़े आ, जे बेनती नूं प्रवान करन भी आपां सामने आ जाइए तां मेरे हिसाब नाल ज़्यादा सोहना लगेगा। ते आपां सारे वीर इधर आ जाइए, बहुत बहुत धन्यवाद जी। हुण मैं बेनती करांगा अपने भाई परमिंदर सिंह जी गुरद्वारा साहब लाकौर नब तो उस स्टेज पर आन ते अपने विचार रखन। वाहेगुरु जी का खालसा वाहेगुरु जी की फतेह। विदेश की धरती पे जिस अपने वतन के लिए तड़प रहे मेरे भरावो, जिस दुख का इजहार करन दे लई दिल्ली दीआं सड़कां दे उत्ते देश दा किसान, देश दा मजदूर तड़फ रहा है, सड़कां ते रुल रहा है और इस अंदोलन दे विच शहीद हो रहा है, उन्हां वीरां दी चढ़दी कला लई मैं इक जकारा लाऊंगा। और जिहड़े साथी साडे इस अंदोलन दे विच शहीद होए है उन्हां दी आत्मक शांति दे लई आपां इक उन्हां दी आवाज़ नूं बुलंद करांगे। जो वले सो निहाल, जो वले सो निहाल, जिहड़ा तीन बिल लै के मोदी सरकार लैके आई है खेतीबाड़ी के सुधार के नाते, पर इस देश के उजाड़ा जड़ा खेती के जड़े जड़े साथी
जेडे किसान मजदूर इस लखां दी तादाद दे विच करोड़ां दी तादाद दे विच इस नाल जुड़े हुए ने उन्हां नूं आत्महत्या तक मजबूर करन दे लई इन्हां ने जिहड़े आर्डिनेंस लैके आंदे आ। तीसरी बार है कि तुम इस पैस की धरती के उत्ते अंदोलन कर रहे हो और 40 दिनों तो बाद दिल्ली के जो अंदोलन हो रहा इतों की जी मोदी की सरकार है उसके कन्नों के उत्ते जू नहीं सरकती। इस करके तुम जरा तीसरी बार जो अंदोलन कर रहे हो जिन्हें भी इस समागम के रोस धरने के पहुंचे उन्होंने सारे का बहुत बहुत धन्यवाद करते हैं। और मैं अज के इस मंच तो एक दो जड़िया गल्लां तुहाडे नाल सांझियां करनियां चाहुंदा कि देश दीआं जड़ियां सरकारां आ उह इमानदार नहीं हन। देश का जिहड़ा सरकार बाबा साहब डॉक्टर अंबेडकर ने जिहड़ा संविधान लैके दिता सी उस दीआं अजे 3 लाइनां ही उन्होंने बदलियां ने। इह इक साडे आउण वाले समें दे लई सानूं बहुत सावधान रहना होवेगा कि अगर वह जदों देश के संविधान नूं हथ पाउणगे तां फिर देश दे विच किन्नी उथल पुथल होवेगी। और सानू इस गल्लां तों चेतन लेना पवेगा कि देश की जिहड़ी मनुवादी सरकार है जिहड़ा मनुसमृति के आधार ते देश नूं चलाउणा चाहुंदी है बाबा साहब डॉक्टर अंबेडकर के दिते हुए संविधान नूं बदल के तोड़ मरोड़ के साडे हक्कां नूं खोहणा चाहुंदी है लेकिन देश के मजदूर ते किसान का जिहड़ा एका उस नूं मैं इस गल की बधाई भी दिंदा कि तुसीं डट के इस दा विरोध करदे हो और मोदी की यह जरूरत नहीं पै सकती कि इस देश के भारत के संविधान को बदल सके। तो एक मैं बेनती जरूर जोड़े बुलारे साहबान करते हैं जिन्हें भी इतों बोल के जाएंगे उन्होंने बेनती करूँगा कि देश का ना भारत है जो उसू इंडिया कह सकते क्योंकि भारत की प्रैम्बल के लिखा इंडिया इज भारत। तो इतने हिंदुस्तान का कोई मतलब नहीं है हिंदुस्तान का लफज इस संविधान के मुताबिक नहीं है। अगर तुम संविधान की लड़ाई लड़ते हो तो देश का ना भारत है कृपा करके जिन्हें भी बुलारे साहबान है क्योंकि जे खालिस्तान कहते पाबंदी है तो हिंदुस्तान कहते भी पाबंदी है। सो असीं इस देश नूं पूरा बेगमपुरा खालसा राज देखना चाहते हैं तो असी दुश्मन का काम ना करिए क्योंकि असी अपने आप ही उसनूं कहिए कि हिंदुओं का राष्ट्र हिंदुस्तान है। ये देश पूरा बेगमपुरा खालसा राज बनना चाहिए आ असी इस गल ते चाहते हाँ। असी इस राज नूं अमृतसर तो लैके राजपुरे तक ने पूरे भारत के देखना चाहते हाँ जिथे सारे इंसान बराबर रह सकते जिथे बेगमपुरा शहर का ना दुख दो नहीं तैठाओ ना तस्वीर खराश ना माल खौफ ना खता ना तरस जवाल। साड़ी ये विचारधारा है साड़ी विचारधारा गुरु साहबान की विचारधारा है जिन्हें भी साडे महापुरश है उन्होंने विचारधारा है। तो आओ अज के इस अंदोलन के अपने वो तो संदेश यही है कि सारे साथी वो तो इस अपनी भाईचारक सांझ नूं मजबूत करके भाईचारक सांझ दे मजबूत करके तो तुसीं इस देश दे विच अपना अंदोलन नूं कामयाब कर दिओ। जिन्हें भी अज वीर भैणा अज इस समागम पहुंचे आ उन्हां दा तहे दिलों धन्नवाद सारे साथियों का जिन्होंने समा दिता इस समागम बोलण का अपनी गल कहण दा। वाहेगुरु जी का खालसा श्री वाहेगुरु जी की फतेह। वाहेगुरु जी का खालसा वाहेगुरु जी की फतेह। आपां सारिआं नूं बड़ी खुशी की खबर आ कि पैरिस के CGT के जनरल सैकटरी मिसू मरता अपने कोल पहुंचे आ इस काले कानूनां दे बाबत अपनी गल करनगे। सो असी मैसी बुकू करते हैं मिसू मरता का मिसू मरता सुनो। Merci beaucoup de me donner la parole. Je voudrais vous dire que la Confédération Générale du Travail et notamment l'Union Départementale CGT de Paris que je représente et dont je suis le secrétaire général vous apporte son plein soutien, notre solidarité à votre combat, à votre lutte qui a duré toute l'année 2020 et qui continue cette année en 2021. Vous vous êtes organisé dans votre pays en Inde. Ici, vous êtes la diaspora indienne de Paris. Et je vous salue car vous-même, vous êtes solidaire des travailleurs et des paysans qui, dans votre pays d'origine, l'Inde, luttent contre ces lois qui ont d'une part déréglementé le prix des produits agricoles, ce qui baisse le revenu de ces agriculteurs, de ces paysans,
et d'autre part, qui provoque également, qui risque de provoquer une rupture dans la chaîne alimentaire, car vous êtes un grand pays avec beaucoup d'habitants, il y a beaucoup de gens à nourrir, et donc ce n'est pas en augmentant le prix des produits agricoles et en diminuant le revenu des agriculteurs qu'on pourra réussir comme ça à nourrir la population d'un grand pays comme le vôtre. Et puis, notre soutien, c'est également par rapport à tous les ouvriers, tous les travailleurs qui luttent là-bas, également par la grève et par les manifestations, pour demander le retrait de cette loi, enfin de ces ordonnances qui ont suspendu pour plus de 1000 jours le code du travail, le droit du travail, au nom de la crise sanitaire. En France également, nous avons un petit peu la même chose. La réglementation du travail a été diminuée sous prétexte de crise sanitaire. Donc voilà pourquoi la CGT Paris soutient votre lutte, soutient les manifestations, les grèves, la convergence vers Delhi. Et donc je le tiens à le dire ici, en m'adressant à l'ambassadeur Kumar, mais à travers lui, c'est bien le Premier ministre et président de la République de l'Inde que nous visons. Ce message, retirez vos lois de baisse des tarifs agricoles et de casse du code du travail et arrêtez de réprimer ces travailleurs, ces paysans qui luttent. Au contraire, vous devriez entendre leurs revendications. Voilà, bon courage à vous. Et puis j'aurais pu vous le dire dès le début, une bonne année, une bonne santé et une victoire dans vos luttes. Merci beaucoup, Monsieur Martin. Bonne année, bonne santé même pour vous. Merci beaucoup, M. Bentigrange, Pai Shigarasan Giman. Au French, je vais te apprendre à parler de Punjabi, je vais te dire que M. ਤੇ ਫ੍ਰੈਂਚ ਦੇ ਵਿੱਚ ਵੀ ਬੋਲ ਕੇ ਦੱਸਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਧੰਨਵਾਦ ਹੈ ਸਮੁੱਚੀਆਂ ਸੰਗਤਾਂ ਦਾ ਸਮੂਹ ਜਥੇਬੰਦੀਆਂ ਦਾ ਕਿਉਂਕਿ ਇਹ ਮਸਲਾ ਆਪਣਾ ਸਾਰਿਆਂ ਦਾ ਸਾਂਝਾ ਦਬੋ ਜੀ ਦੀ ਮਰਸੀ ਹੈ ਮਿਸਟਰ ਮਾਰਟਨ ਸੈਕਟਰ ਜਨਰਲ ਦੇ ਸੀਜੀਟੀ ਇਹ ਪ੍ਰੀ ਲਾ ਪਾਰੋਲ ਪਰ ਸੂਤਿਆਂ à nous et à l'agricole loi qui était faite par le gouvernement central de l'Inde. On est tous ensemble, on demande la radiation de ces lois. On n'a pas besoin de ces lois, c'est pas bon pour tout le monde, pour tous les gens agricoles en Inde. Il faut radier rapidement, sinon ça va aller loin. Ça va aller porter partout en Inde. Et merci beaucoup à M. Martin. On a M. Martin et Sanoué Galakia qui a signé trois dénards, qui ont été signés Tigeria, France, qui ont été signés avec Junior, Labour Junior, Junior Pakenia et France, qui ont été signés dans des canons, qui ont été signés dans des canons. Et ça, on a dit Junior et France, qui ont été signés Griban Denal, Majduran Denal et Khardia. ਤੇ ਜਿਹੜਾ ਇਹ ਕਾਨੂੰਨ ਇੰਡੀਆ ਭਾਰਤ ਨੇ ਭਾਰਤੀ ਸਰਕਾਰ ਨੇ ਲਿਆਂਦੇ ਨੇ ਬੈਨ ਮੰਗਿਆ ਲਿਆ ਕੇ ਸਾਡੇ ਤੇ ਥੋਪੇ ਨੇ ਇਹ ਵੈਸਟਰਨ ਲੋਕਾਂ ਦਾ ਪਹਿਲਾਂ ਵੈਸਟਰਨ ਸਰਕਾਰਾਂ ਨੇ ਇਹ ਬਣਾਏ ਸੀ ਬਹੁਤ ਸਮਾਂ ਪਹਿਲਾਂ ਜਿਨ੍ਹਾਂ ਨੂੰ ਵੈਸਟਰਨ ਮੁਲਕਾਂ ਨੇ ਰੱਦ ਕਰ ਦਿੱਤਾ ਸੀ ਇਸ ਕਰਕੇ ਇਹ ਸਾਡੇ ਕੋਲ ਆਏ ਨੇ ਸਾਡੀ ਹੈਲਪ ਵਾਸਤੇ ਆਏ ਨੇ ਸਾਨੂੰ ਸੂਧਿਆ ਕਰਨ ਵਾਸਤੇ ਆਏ ਨੇ ਅਸੀਂ ਇਹਨਾਂ ਦਾ ਬਹੁਤ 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 ਧੰਨਵਾਦ ਕਰਦੇ ਹਾਂ ਔਰ ਨਾਲ ਨਾਲ ਮੈਂ ਬੇਨਤੀ ਕਰ ਦਵਾਂ ਸਾਰੀਆਂ ਸੰਗਤਾਂ ਨੂੰ ਵੀ ਆਪਾਂ ਜਿਵੇਂ ਇੱਥੇ ਬੈਠੇ ਹਾਂ ਪੂਰੇ ਦਾ ਪੂਰਾ ਡਿਸਿਪਲਿਨ ਬਣਾ ਕੇ ਰੱਖਣਾ ਆਪਾਂ ਫਰਾਂਸ ਦੀ ਪੁਲਿਸ ਫਰਾਂਸ ਦੇ ਲੋਕਾਂ ਨੂੰ ਇਹ ਦੱਸ ਕੇ ਜਾਈਏ ਕਿ ਜਿਹੜੇ ਫਰਾਂਸ ਦੇ ਵਿੱਚ ਸਾਡਾ ਭਾਈਚਾਰਾ ਵੱਸਦਾ ਉਹ ਕਹਦੇ ਕਾਨੂੰਨ ਦੀ ਪੂਰੀ ਜਿਹੜੀ ਆ ਇੱਜ਼ਤ ਕਰਦਾ ਕਿ ਫਰਾਂਸ ਦੇ ਕਹਦੇ ਕਾਨੂੰਨ ਦੇ ਨਾਲ ਅਸੀਂ ਰਹਿੰਦੇ ਹਾਂ ਅਤੇ ਇਸੇ ਲਈ ਅਸੀਂ ਕਹਿੰਦੇ ਹਾਂ ਵੀਵ ਲਾ ਫਰਾਂਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਆਪਾਂ ਦੋ ਤਿੰਨ ਨਾਰੇ ਲਾਉਣੇ ਆ ਤੇ ਆਪਾਂ ਸਾਰਿਆਂ ਨੇ ਚੜ੍ਹਦੀ ਕਲਾ ਵਿੱਚ ਉਹਦਾ ਜਵਾਬ ਦੇਣਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਮੋਦੀ ਕੁੱਤਾ ਜਿੰਦਾਬਾਦ ਮੋਦੀ
ਕੁੱਤਾ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਬੜੀ ਜੋਸ਼ ਨਾਲ ਜਵਾਬ ਦਿੱਤਾ ਹੁਣ ਮੇਰੀ ਬੇਨਤੀ ਆ ਲਬੋਰਜੇ ਗੁਰਦੁਆਰਾ ਸਾਹਿਬ ਤੋਂ ਭਾਈ ਸੁਖਵਿੰਦਰ ਸਿੰਘ ਜੀ ਖੈਲੀ ਉਹ ਸਟੇਜ ਤੇ ਆਉਣ ਤੇ ਆਪਣੇ ਵਿਚਾਰ ਰੱਖਣ सारी संगत जी गज के बुलाओ एक बार वाहेगुरु जी का खालसा वाहेगुरु जी की फतेह आप संघर्ष से उस दोलन से बैठे हैं तो आवाज खिंच के होनी चाहिए है वाहेगुरु जी का खालसा वाहेगुरु जी की फतेह क्योंकि जिन्हों दो तीन महीने तो बैठे हैं ना जिन्होंने लंबा समा हो गया तो जेडे मीह भी झलन दे जेड़े उत्ते इन्नी ठंड भी झलन दे उन्हों की आवाज अजे तक नमी नहीं हुई बिल्कुल अजे तक आवाज उन्होंने बैठी नहीं गई अजे भी आवाज उन्होंने उदा की है ना तो जे असी अजे थोड़ी देर ही बैठे तो अभी ढिले नहीं रहना जल पानी सगों छकते रही पर जेड़ा भी बुलारा बोलता हाथा मकसद जो भी अंदोलन शुरू हो भावें गदरी लहर ला लो कोई भी ला लो तुम्हें मकसद सी डिसिपलन तरीके चलिया साडा भी फर्ज बनता कि असं सुनीए जो बंदा आता अपनिया गलों मारिए गल सुनीए तो इन्हों भी पता लगे कि अं मजारे च आए हैं अदा घूम फिर नहीं आए क्योंकि जोड़ा अंदोलन आ 60 जाना लै चुका शहीद शब्द का करार देता तो साडा फर्ज बनता इन सीरीयस लीए पीसफुल जरूर चलिया वा पर साढ़े 60 जोड़े शरीर आ चल फसे हूँ तक जिन्होंने शहीदी करा था असी इन मेला जहाँ ना समझिए यह बड़ी सीरीयस जी गल छोटी गल नहीं रह गई जो मैं अंदोलन की गल करा 3 ऑर्डिनेंस जो पास हो मैं कला कला आप सारे पता घाटा की है जे वार बार वो गल करिए फायदा नहीं ये बड़े व्डे लेवल का एक दगा होने लगा जिदा बिहार के बिच होया मैं तुम्हें एक छोटी जी एग्जाम्पल देना पहले मैं थोड़ा एक जोश भरी दो चीज़ा बोलता मैं मेरा साथ दौ तो फिर शाम थोड़ा माहौल बनाने है ना जी समझी ना मातड़ पंजाबी दिल्लीए समझी ना मातड़ पंजाबी दिल्लीए लत उत्ते लत रख पाड़ देने समझी ना मातड़ पंजाबी दिल्लीए लत उत्ते लत रख पाड़ देने दसम पिता नू जेड़े फॉलो कर दे दसम पिता नू जेड़े फॉलो कर दे तेरिया हुकूमत किसा जानगे तेरिया हुकूमत किसा जानगे दसम पिता नू जेड़े फॉलो कर दे तेरिया हुकूमत किसा जानगे पूछ ली किसे नू इतिहास टली बैठ के एक एक सवा लख लै जानगे एक एक सवा लख लै जानगे हरी सिंह नलुए दी कौम बिचों हरी सिंह नलुए दी कौम बिचों शेर दा जवाड़ा जेड़े पाड़ दिंदे ने समझी ना मातड़ पंजाबी दिल्लीए लत उत्ते लत रख पाड़ दिंदे आ समझी ना मातड़ पंजाबी दिल्लीए लत उत्ते लत रख पाड़ दिंदे आ ਕਿਰਤੀਆਂ ਦੇ ਹੱਥਾਂ ਵਿੱਚ ਦਾਤੀ ਰਹਿਣ ਦੇ ਕਿਰਤੀਆਂ ਦੇ ਹੱਥਾਂ ਵਿੱਚ ਦਾਤੀ ਰਹਿਣ ਦੇ ਆ ਗਈ ਜੇ ਬੰਦੂਕ ਕੰਮ ਮਾੜਾ ਹੋਊਗਾ ਆ ਗਈ ਜੇ ਬੰਦੂਕ ਕੰਮ ਮਾੜਾ ਹੋਊਗਾ ਹਾਂਜੀ ਕਿਰਤੀਆਂ ਦੇ ਹੱਥਾਂ ਵਿੱਚ ਦਾਤੀ ਰਹਿਣ ਦੇ ਆ ਗਈ ਜੇ ਬੰਦੂਕ ਕੰਮ ਮਾੜਾ ਹੋਊਗਾ ਪੁੱਛ ਲਈ ਕਿਸੇ ਨੂੰ ਬਾਬੇ ਕਿਨੂੰ ਕਹਿੰਦੇ ਨੇ ਪੁੱਛ ਲਈ ਕਿਸੇ ਨੂੰ ਬਾਬੇ ਕਿਨੂੰ ਕਹਿੰਦੇ ਨੇ ਜੇ ਹੱਡੀ ਨਾ ਇਹ ਕੰਮ ਫਿਰ ਦੁਬਾਰਾ ਹੋਊਗਾ ਜੇ ਹੱਡੀ ਨਾ ਇਹ ਕੰਮ ਫਿਰ ਦੁਬਾਰਾ ਹੋਊਗਾ ਜੇ ਹੱਡੀ ਨਾ ਇਹ ਕੰਮ ਫਿਰ ਦੁਬਾਰਾ ਹੋਊਗਾ ਲੱਖਾਂ ਬਾਬੇ ਆ ਗਏ ਜੇ ਤੇਰੇ ਸਾਹਮਣੇ ਲੱਖਾਂ ਬਾਬੇ ਆ ਗਏ ਜੇ ਤੇਰੇ ਸਾਹਮਣੇ ਤਾਂਬੇ ਵਾਲਾ ਤਾਪ ਤੈਨੂੰ ਝਾੜ ਦੇਣਗੇ ਤਾਂਬੇ ਵਾਲਾ ਤਾਪ ਤੈਨੂੰ ਝਾੜ ਦੇਣਗੇ ਸਮਝੀ ਨਾ ਮਾਤੜ ਸਮਝੀ ਨਾ ਮਾਤੜ ਪੰਜਾਬੀ ਦਿੱਲੀਏ ਲੱਤ ਉੱਤੇ ਲੱਤ ਰੱਖ ਪਾੜ ਦਿੰਨੇ ਆ ਸਮਝੀ ਨਾ ਮਾਤੜ ਪੰਜਾਬੀ ਦਿੱਲੀਏ ਲੱਤ ਉੱਤੇ ਲੱਤ ਰੱਖ ਪਾੜ ਦਿੰਨੇ ਆ ਮਾੜੇ ਨੂੰ ਹੁਣ ਤੱਕ ਦਬਾਉਣਾ ਸਿੱਖਿਆ
ਬਾੜੇ ਨੂੰ ਹੋਣ ਤੱਕ ਤੇ ਬਾਣਾ ਸਿੱਖਿਆ ਭੁੱਲ ਕੇ ਪੰਜਾਬੀਆਂ ਨੂੰ ਹੱਥ ਪਾ ਲੈਣਾ ਭੁੱਲ ਕੇ ਪੰਜਾਬੀਆਂ ਨੂੰ ਹੱਥ ਪਾ ਲੈਣਾ ਡੂਮੜੇ ਦੇ ਵਾਂਗ ਇਹ ਤਾਂ ਪਿੱਛੇ ਪੈਂਦੇ ਨੇ ਡੂਮੜੇ ਦੇ ਵਾਂਗ ਇਹ ਤਾਂ ਪਿੱਛੇ ਪੈਂਦੇ ਨੇ ਵੇਖੀ ਕਿਤੇ ਮੋਦੀਆ ਪਿੱਛੇ ਲਾ ਲੈਣਾ ਵੇਖੀ ਓਏ ਮੋਦੀਆ ਤੂੰ ਪਿੱਛੇ ਲਾ ਲੈਣਾ ਬਾਬਾ ਬੰਦਾ ਸਿੰਘ ਬਹਾਦਰ ਦੇ ਲੈ ਕੇ ਬਾਬਾ ਬੰਦਾ ਸਿੰਘ ਦਾ ਬਲਵਾਦਰ ਦਾ ਥਾਪਣਾ ਅੱਗ ਉੱਤੇ ਰੱਖੇ ਦੁੱਧ ਵਾਂਗੂ ਕਾੜ ਦਿੰਦੇ ਆ ਸਮਝੀ ਨਾ ਮਾਤੜ ਪੰਜਾਬੀ ਦਿੱਲੀ ਏ ਲਾਤੇ ਉੱਤੇ ਲੱਤ ਰੱਖ ਪਾੜ ਦਿੰਦੇ ਆ ਲਾਤੇ ਉੱਤੇ ਲੱਤ ਰੱਖ ਪਾੜ ਦਿੰਦੇ ਆ ਦੋ ਕੁ ਬੇਨਤੀਆਂ ਕਰਦੇ ਆ ਸਿਰ ਇਸ ਸੰਘਰਸ਼ ਵਾਸਤੇ ਬੜਾ ਵਧੀਆ ਧੰਨਵਾਦ ਜਿਹਨਾਂ ਨੇ ਇੰਨਾ ਪ੍ਰਬੰਧ ਕਰਦੇ ਆ ਅਸੀਂ ਕੁਛ ਗੱਲਾਂ ਜੇ ਇੰਡੀਆ ਲੈਵਲ ਤੇ ਕਰੀਏ ਕਿ ਜਿਹੜਾ ਸਾਡੇ ਨਾਲ ਧੱਕਾ ਕੀ ਹੁੰਦਾ ਸਿੱਧੀ ਸਿੱਧੀ ਜੀ ਗੱਲ ਆ ਕਿ ਅੱਜ ਸਾਡਾ ਜਿਹੜਾ ਇਹ ਘੱਟ ਤੋਂ ਘੱਟ 2800 ਰੁਪਏ ਨੂੰ ਕਣਕ ਜਿੰਸਾ ਤੇ ਸਾਨੂੰ ਅੱਜ ਵੀ 1700-1800 ਰੁਪਏ ਨੂੰ ਮਿਲਦੀ ਜੇ ਸਿੱਧਾ ਸਿੱਧਾ ਲਾਈਏ ਤੇ 450 ਕਰੋੜ ਦਾ ਸਾਨੂੰ ਇੱਕ ਸਾਲ ਦੇ ਕਿਸਾਨਾਂ ਨੂੰ ਘਾਟਾ ਪੈਂਦਾ ਜੇ ਇਹਨਾਂ ਚੀਜ਼ਾਂ 'ਚ ਸਿੱਧੇ ਸਿੱਧੇ ਚੱਲੀਏ ਤਾਂ ਜੇ ਬੋਧੀ ਵਿਚਾਰ ਦੇ ਵਿੱਚ ਨਾ ਪਈਏ ਤੇ ਜੇ ਅੱਜ ਸਾਡੇ ਇੱਕ ਭਈਆ ਕੰਮ ਕਰਦਾ ਸੀ ਤੇ ਉਹਦੇ 10.5 ਕਿੱਲੇ ਜ਼ਮੀਨ ਸੀ ਤੇ ਉਹ ਸਾਡੇ ਘਰ ਕੰਮ ਕਰਦਾ ਤੇ ਉਹਦੀ ਜਿਹੜੀ ਜ਼ਮੀਨ ਆ 10.5 ਕਿੱਲੇ ਤੇ 1 ਕਿੱਲਾ ਜ਼ਮੀਨ ਵੇਚਦਾ 9.5 ਕਿੱਲੇ ਦੇ ਵਿੱਚ ਉੱਥੇ ਦੇ ਜਿਹੜੇ ਲੋਕ ਖੇਡਦੇ ਆ ਉੱਥੇ ਦੇ ਬੱਚੇ ਖੇਡਦੇ ਆ ਕਿਉਂਕਿ ਉਹ ਪੈਲੀ ਦੀ ਉਹਨੂੰ ਜਿੰਸ ਦਾ ਫਾਇਦਾ ਨਹੀਂ ਮਿਲਦਾ ਮੈਂ ਦੋ ਬੇਨਤੀ ਇੱਕ ਹੋਰ ਕਰਦਾ ਇਹਦਾ ਘਾਟਾ ਕੀ ਹੈ ਕਿ ਸਾਡੇ ਏਰੀਆ ਦੇ ਵਿੱਚ ਮੱਝ ਦੇ ਵਿੱਚ ਮੱਕੀ ਦੀ ਫਸਲ ਬਹੁਤ ਬੀਜੀ ਜਾਂਦੀ ਸੀ ਮੱਕੀ ਛੱਲੀਆਂ ਜਿਹਨੂੰ ਕਹਿੰਦੇ ਹਨਾ ਤੇ ਜਿਹਦੇ ਵਿੱਚ ਮਾਂ ਤੇ ਮਸਰ ਬਹੁਤ ਬੀਜੇ ਜਾਂਦੇ ਸੀ ਸਮਾਂ ਆਇਆ ਮੱਕੀ ਦੀ ਮੰਡੀ ਉੱਡ ਗਈ ਮਾਵਾਂ ਦੀ ਦਾਲ ਦੀ ਮੰਡੀ ਉੱਡ ਗਈ ਉਸ ਤੋਂ ਬਾਅਦ ਸਾਡੇ ਏਰੀਏ ਦੇ ਵਿੱਚ ਅੱਜ ਤੱਕ ਅਸੀਂ ਕਦੀ ਮੱਕੀ ਨਹੀਂ ਲਾਈ ਸਿਰਫ ਆਪਣੇ ਖਾਣ ਜੋਗੀ ਕਨਾਲ ਖੰਡ ਲਾਉਂਦੇ ਹਾਂ ਪੈਲੀ ਜਾਂ ਏਕੜ ਜ਼ਮੀਨ ਤੱਕ ਨਹੀਂ ਕਦੀ ਲਾਈ ਕਿਉਂਕਿ ਉਹਦਾ ਘਾਟਾ ਹੈ ਕਿ ਮੱਕੀ ਉੱਥੇ ਉਹਦੀ ਮੰਡੀ ਹੈ ਨਹੀਂ ਤਾਂ ਵੇਚਾਂਗੇ ਕਿੱਥੇ ਸਾਨੂੰ ਅਸੀਂ ਇੱਕ ਸਾਲ ਆਪਣੀ ਜ਼ਿਆਦਾ 5-7 ਕਿੱਲੇ ਲਾ ਲਏ ਉਹਦੀ ਮੰਡੀ ਵਿੱਚ ਸੁੱਟ ਨਾਲੋਂ ਅਸੀਂ ਇਕੱਲੇ ਪਰਿਵਾਰ ਜਾ ਕੇ ਕਿਤੇ ਹੋਰ ਵੇਚੀ ਸਾਡੀਆਂ ਮੰਡੀਆਂ ਹੀ ਨਾ ਰਹੀਆਂ ਤਾਂ ਸਾਨੂੰ ਫਾਇਦਾ ਕੋਈ ਨਹੀਂ ਹੋਣਾ ਇਸੇ ਤਰੀਕੇ ਦੇ ਨਾਲ ਜੇ ਕਰਨਾਟਕਾ 'ਚ ਜਾਈਏ ਉਹਨਾਂ ਕੋਲ ਸਿਰਫ ਇੱਕ ਮੰਡੀ ਰਹਿ ਗਈ ਸੀ ਤੇ ਉਹ ਵੀ ਖਤਮ ਹੋ ਗਈ ਉਹਨਾਂ ਦੀ ਚਣਿਆਂ ਦੀ ਜ਼ਿਆਦਾ ਸੀ ਫਸਲ ਤੇ ਹੁਣ ਕੇਲਿਆਂ ਦੀ ਜ਼ਿਆਦਾ ਫਸਲ ਉਹਨਾਂ ਦੀ ਉਹਨੂੰ ਸੈੱਟ ਕਰਕੇ ਤੇ ਫਿਰ ਉਹਨਾਂ ਦਾ ਕੋਈ ਗੁਜ਼ਾਰਾ ਚੱਲਿਆ ਕਿਉਂਕਿ ਜੇ ਮੰਡੀਆਂ ਨੇ ਰਹੀਆਂ ਤੇ ਸਾਡਾ ਕੁਛ ਵੀ ਨਹੀਂ ਲੈਣਾ ਪੈਲੀਆਂ ਸਾਰੀਆਂ ਸਾਡੀਆਂ ਜਿਹਨੂੰ ਅਸੀਂ ਇੱਥੇ ਫਾਇਦਾ ਕੋਈ ਨਹੀਂ ਹੋਣਾ ਆਹ ਸੰਘਰਸ਼ ਦੇ ਵਿੱਚ ਖੜਨਾ ਇੱਥੋਂ ਤੱਕ ਕਿ ਤੁਹਾਡੇ ਪਿੰਡਾਂ ਦੇ ਵਿੱਚ ਸਾਡੇ ਪਿੰਡਾਂ ਵਿੱਚ ਭਾਈ ਜਿਹੜਾ ਸਬਜ਼ੀ ਵੇਚਣ ਆਉਂਦਾ ਉਹ ਸਬਜ਼ੀ ਵੀ ਨਹੀਂ ਵੇਚ ਸਕਦਾ ਇੱਥੋਂ ਤੱਕ ਦਾ ਕਤੂਲਾ ਹੈ ਤੇ ਕੋਸ਼ਿਸ਼ ਕਰਿਓ ਇੱਦਾਂ ਹੀ ਬਣੇ ਰਹੋ ਇਹਨੂੰ ਸੰਘਰਸ਼ ਨੂੰ ਠੰਡਾ ਨਹੀਂ ਹੋਣ ਦੇਣਾ ਚੜ੍ਹਦੀਆਂ ਕਲਾਂ ਦੇ ਵਿੱਚ ਰਵਾਂਗੇ ਇੱਕ ਜਕਾਰਾ ਛੱਡਾਂਗੇ ਬੋਲੇ ਸੋ ਨਿਹਾਲ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਭਾਈ ਸੁਖਵਿੰਦਰ ਸਿੰਘ ਜੀ ਟਾਂਡਾ ਜਿਹਨਾਂ ਨੂੰ ਆਪਾਂ ਪਿਆਰ ਨਾਲ ਖੈਲੀ ਵੀ ਬੋਲਦੇ ਹਾਂ ਇਹ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨੇ ਲਬੁਰਜੇ ਤੋਂ ਬਹੁਤ ਬਹੁਤ ਧੰਨਵਾਦ ਇਹਨਾਂ ਨੇ ਬੜੀ ਵਧੀਆ ਕਵਿਤਾ ਦੇ ਨਾਲ ਆਪਾਂ ਨੂੰ ਦੱਸਿਆ ਕਿ ਜਿਹੜੀ ਹਿੰਦੁਸਤਾਨ ਦੀ ਭਾਰਤ ਦੀ ਸਰਕਾਰ ਆ ਸਾਡੀਆਂ ਜ਼ਮੀਨਾਂ 'ਤੇ ਕਬਜ਼ੇ ਨਹੀਂ ਕਰ ਸਕਦੀ ਸੋ ਬਹੁਤ ਧੰਨਵਾਦੀ ਹਾਂ ਮੈਂ ਬੇਨਤੀ ਕਰਦਾ ਆਪਣੇ ਸਪੀਕਰ ਵਾਲੇ ਵੀਰ ਨੂੰ ਵੀ ਵੀਰ ਜੇ ਨਹੀਂ ਚੱਲਣਾ ਤਾਂ ਸਾਨੂੰ ਦੱਸ ਅਸੀਂ ਫਿਰ ਆਪਣਾ ਜੇ ਜ਼ੋਰ ਲਾ ਕੇ ਇੱਥੇ ਬੋਲਣਾ ਤਾਂ ਸਾਨੂੰ ਤੈਨੂੰ ਕਰਨ ਦੀ ਲੋੜ ਨਹੀਂ ਸੀ ਠੀਕ ਆ ਅਤੇ ਇਹਨੂੰ ਠੀਕ ਕਰ ਦੇ ਮੇਰਾ ਵੀਰ ਜਾਂ ਫਿਰ ਅਸੀਂ ਸਾਰੇ ਬੁਲਾਰਿਆਂ ਨੂੰ ਕਹੀਏ ਵੀ ਆਪਣੇ ਸਪੀਕਰ ਖੋਲ੍ਹ ਕੇ ਆਓ ਚੰਗੀ ਤਰ੍ਹਾਂ ਬੇਨਤੀ ਆ ਜੀ ਵੀ ਹੁਣ ਭਾਈ ਕੈਨ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਮਾਨ ਯੂਰਪ ਦੇ ਪ੍ਰਧਾਨ ਉਹ ਸਟੇਜ 'ਤੇ ਆਉਣ ਅਤੇ ਆਪਣੇ ਵਿਚਾਰ ਰੱਖਣ ਭਾਈ ਕੈਨ ਸਿੰਘ ਜੀ ਇੱਕ ਬੇਨਤੀ ਮੇਰੀ ਹੋਰ ਆ ਜਿਹੜੇ ਖੱਬੇ ਪਾਸੇ ਸਟੇਜ ਦੇ ਸਾਡੇ ਵੀਰ ਆ ਵੀ ਬੇਨਤੀ ਆ ਵੀ ਜੇ ਆਹ ਜਗ੍ਹਾ ਸਾਰੀ ਖਾਲੀ ਆਪਾਂ ਫੋਟੋ ਖਿੱਚਣ ਵਾਲਿਆਂ ਲਈ ਰੱਖੀ ਅਸੀਂ ਚਾਦਰਾਂ ਵਿਛਾਈਆਂ ਆਪਣੀਆਂ ਸੰਗਤਾਂ ਦੇ ਬਹਿਣ ਲਈ ਮੇਰੇ ਭਰਾ ਬੇਨਤੀ ਨੂੰ ਪ੍ਰਵਾਨ ਕਰਨ ਇੱਥੇ ਆ ਜਾਣ ਇੱਧਰ ਆ ਜਾਣ ਇੱਥੇ ਬੈਠਣ ਮਾੜੇ ਕੇ ਆਪਾਂ ਨੂੰ ਪਤਾ ਵੀ ਲੱਗੇ ਕਿ ਆਪਣਾ ਸੰਘਰਸ਼ ਆ ਆਪਾਂ ਇੱਥੇ ਆਏ ਹਾਂ ਸਾਰਿਆਂ ਨੂੰ ਜੀ ਆਇਆਂ ਸਾਰਿਆਂ ਦਾ ਧੰਨਵਾਦ ਆ ਜਾਓ ਮੇਰੇ ਭਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Thank you.
ਕਰੀ ਸਤਸੰਗ ਜੀ ਗੱਜ ਕੇ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਇਹ ਜੋ ਕਾਨੂੰਨ ਸਾਹਿਬ ਇਹ ਸਟੇਟਾਂ ਨੇ, ਲੇਕਿਨ ਮੋਦੀ ਨੇ ਜੋ ਇਹ, ਮੈਂ ਤਾਂ ਮੋਦੀ ਦਾ ਧੰਨਵਾਦ ਕਰਾਂਗਾ ਕਿ ਇਹ ਜੋ ਉਹਨੇ ਗਲਤੀ ਕੀਤੀ ਆ ਉਹਦੇ ਨਾਲ, ਕਿਉਂਕਿ ਇਹ ਕਿਸਾਨ ਦਾ ਵਿਚਾਰਦਾ ਤਾਂ ਕੋਈ ਐਡਾ ਨੁਕਸਾਨ ਨਹੀਂ। ਸਮੁੱਚੇ ਭਾਰਤ ਦੇ ਵਿੱਚ ਜੋ ਗਰੀਬ ਇਨਸਾਨ ਹੈ ਉਹਦੇ ਲਈ ਆਫਤ ਆਉਣੀ ਆ, ਅਤੇ ਉਹਦੇ ਨਾਲ ਨਾਲ ਜਿਹੜਾ ਭਾਰਤ ਦਾ ਮੀਡੀਆ ਜਿਸ ਨੇ ਸਿੱਖ ਕੌਮ ਨੂੰ ਹਰ ਵਾਰੀ ਗਲਤ ਪ੍ਰਚਾਰ ਕਰਕੇ ਪੂਰੇ ਭਾਰਤ ਵਿੱਚ ਇਹ ਹਿਸਾਬ ਦੇ ਨਾਲ ਦਹਿਸ਼ਤ ਗਰਦ ਦਰਦਾ ਰਿਹਾ ਸੀ, ਅੱਜ ਇਹ ਜੋ ਕਾਨੂੰਨ ਬਣਾਇਆ ਇਹਦੀ ਬਦੌਲਤ ਜੋ ਮੇਰੇ ਸੱਚੇ ਪਾਤਸ਼ਾਹ ਨੇ ਚੂੜਖਾਨੇ ਵਿੱਚ 20 ਰੁਪਈਏ ਦਾ ਵਪਾਰ ਕੀਤਾ ਸੀ ਨਾ, ਉਸ ਵਪਾਰ ਦੀ ਬਦੌਲਤ ਜੋ ਨਾਨਕ ਨਾਮ ਲੇਵਾ ਸਮੁੱਚੇ ਜਗਤ ਦੇ ਵਿੱਚ ਅਤੇ ਅੱਜ ਦਿੱਲੀ ਵਿੱਚ ਵੀ, ਕਿਉਂਕਿ ਧਰਨੇ ਲੱਗਦੇ ਸਨ, ਉਹ ਵਿਚਾਰੇ ਭੁੱਖਾਂ ਦੇ ਮਾਰੇ ਲੋਕ ਆ ਕੇ ਬਹਿੰਦੇ ਸਨ, ਲੇਕਿਨ ਉੱਥੇ ਮੇਰੇ ਨਾਨਕ ਦੀ ਉਹ ਜੋ ਪੁਰਸ਼ ਹੈ ਸਿੱਖ, ਉਹਨਾਂ ਨੇ ਜਾ ਕੇ ਦਿੱਲੀ ਦੇ ਕੋਨੇ ਕੋਨੇ ਵਿੱਚ ਉਹਨਾਂ ਲੋਕਾਂ ਨੂੰ ਲੰਗਰ ਵੀ ਪ੍ਰੋਵਾਈਡ ਕੀਤਾ, ਅਤੇ ਹਰ ਤਰ੍ਹਾਂ ਦੀਆਂ ਜੋ ਉੱਥੇ ਚਾਹੀਦੀਆਂ ਸਨ ਉਹ ਸਾਰੀਆਂ ਕੌਮ ਨੇ ਪੂਰੀਆਂ ਕੀਤੀਆਂ, ਅਤੇ ਅੱਜ ਸਮੁੱਚੇ ਭਾਰਤ ਦੇ ਵਿੱਚ ਇਕੱਲੇ ਇਹ ਜੋ ਮੀਡੀਆ ਸੀ ਉਹ ਜੇਕਰ ਮੁਸਲਮਾਨ ਆ ਉਹਦੇ ਲਈ ਹੋਰ ਲੋਕੋ, ਜੇ ਮਾਇਆਵਾਦੀ ਤੋਂ ਉਹਦੇ ਲਈ ਹੋਰ ਲੋਕੋ, ਅਤੇ ਸਿੱਖਾਂ ਲਈ ਖਾਲਿਸਤਾਨ ਦਾ ਲੋਕੋ, ਲੇਕਿਨ ਇਹਨਾਂ ਦਾ ਜ਼ਿੰਮੇਵਾਰ ਰਾਜਨਾਥ ਮਨਿਸਟਰ ਇਹ ਮੀਡੀਆ ਅੱਗੇ ਸਪਸ਼ਟ ਕਰ ਚੁੱਕਾ ਹੈ ਕਿ ਨਹੀਂ ਨਹੀਂ ਮੀਡੀਆ ਬਕਵਾਸ ਕਰਦਾ ਹੈ, ਜੋ ਇੱਥੇ ਕਿਸਾਨ ਆਏ ਹਨ ਇਹ ਹਨ, ਇਹ ਕਿਸਾਨ ਹਨ, ਲੇਕਿਨ ਇਸ ਚੀਜ਼ ਦੀ ਸਾਨੂੰ ਖੁਸ਼ੀ ਆ ਕਿ ਜਿਸ ਪੰਜਾਬ ਨੂੰ ਹਮੇਸ਼ਾ ਭੰਡਿਆ ਜਾਂਦਾ ਸੀ ਕਿ ਇਹ ਜੋ ਨੌਜਵਾਨ ਹਨ ਨਸ਼ੇ 'ਚ ਗਰਕ ਗਏ ਨੇ, ਇਹ ਬਣਾਈ ਵੀ ਗਏ ਨਸ਼ੇੜੀ, ਲੇਕਿਨ ਅੱਜ ਉਹ ਜੋ ਖੂਨ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਵਕਤ ਤੋਂ ਲੈ ਕੇ ਈਵਨ ਮੇਰੇ ਗੁਰੂ ਪਾਤਸ਼ਾਹ ਤੋਂ, ਜਿਨ੍ਹਾਂ ਨੇ ਆਪਣੇ 4 ਸਾਹਿਬਜ਼ਾਦੇ ਅਤੇ ਆਪਣਾ ਹਰ ਚੀਜ਼ ਕੁਰਬਾਨ ਕੀਤੀ ਇਸ ਕੌਮ ਦੇ ਲਈ, ਇਹਨਾਂ ਨੇ ਇਹ ਚੀਜ਼ ਕਰਕੇ ਦੱਸੀ ਆ ਅੱਜ ਕਿ ਅਸੀਂ ਮਨੁੱਖਤਾ ਲਈ ਖਲੋਤੇ ਹਾਂ। ਮੇਰੇ ਵੀਰੋ, ਪਿਛਲੀ ਵਾਰ ਇੱਥੇ ਆਏ ਸੀ ਅਤੇ ਹਿੰਦੁਸਤਾਨ ਦੀ ਅੰਬੈਸੀ, ਮਾਫ਼ ਕਰਨਾ ਮੇਰੇ ਸ਼ਬਦ ਨਹੀਂ ਖਾ ਗਿਆ, ਭਾਰਤ ਦੀ ਅੰਬੈਸੀ, ਜਿਨ੍ਹਾਂ ਨੂੰ ਇੱਥੋਂ ਪਤਵੰਤੇ ਬੰਦੇ ਇੱਕ ਮੈਮੋਰੈਂਡ ਦੇਣ ਗਏ ਸੀ, ਕਿਉਂਕਿ ਮੈਮੋਰੈਂਡ ਇਹਨਾਂ ਨੇ ਲੈਣਾ ਹੈ ਜਾਂ ਨਹੀਂ ਲੈਣਾ ਵੱਖਰੀ ਗੱਲ ਆ, ਲੇਕਿਨ ਇਹਨਾਂ ਨੇ ਉਹ ਸਾਡਾ ਮੈਮੋਰੈਂਡ ਵੀ ਨਹੀਂ ਲਿਆ। ਬੜੇ ਦੁੱਖ ਦੀ ਗੱਲ ਹੈ ਕਿ ਅੱਜ ਵੀ ਜਿਹੜੀ ਕਿਸਾਨਾਂ ਨਾਲ ਜੋ ਮੀਟਿੰਗ ਵਾ ਉਹਦੇ ਵਿੱਚ ਵੀ ਜਿਹੜਾ ਤੋਮਰ ਵਾ ਉਹ ਵਾਰ ਵਾਰ ਤੋਦਾ ਰਟਨ ਇਹ ਲਾ ਰਿਹਾ ਕਿ ਤੁਸੀਂ ਇਹਦੇ ਉੱਤੇ ਡਿਸਕਸ ਕਰੋ। ਮੈਂ ਅੱਜ ਭਾਰਤ ਦੀ ਇੰਡੀਆ ਦੀ ਅੰਬੈਸੀ ਨੂੰ ਦੱਸਣਾ ਚਾਹੁੰਦਾ ਕਿ ਇਹ ਜੋ ਸਾਰੇ ਵੀਰ ਇੱਥੇ ਆਏ ਹਨ ਇਹ ਇਕੱਲੇ ਸਿੱਖ ਨਹੀਂ, ਇਹ ਸਾਰੀਆਂ ਕਮਿਊਨਿਟੀ ਦੇ ਜੀ ਹਨ, ਅਤੇ ਭਾਰਤ ਦੇ ਵਿੱਚ ਵੀ ਤਕਰੀਬਨ ਸਮੁੱਚੀਆਂ ਸਟੇਟਾਂ ਦੇ ਵਿੱਚੋਂ ਜੋ ਦਿੱਲੀ ਵਿੱਚ ਪ੍ਰਦਰਸ਼ਨ ਹੋ ਰਹੇ ਨੇ ਉਹਦੇ 'ਚ ਸਾਰੇ ਆਏ ਹੋਏ ਹਨ। ਲੇਕਿਨ ਇੱਕ ਚੀਜ਼ ਅੱਜ ਸਰਦਾਰ ਬਲਦੇਵ ਸਿੰਘ ਸਿਰਸਾ ਜਿਹੜੇ ਅੱਜ ਉਹ ਮੀਟਿੰਗ ਵਿੱਚ ਵੀ ਸਨ ਅਤੇ ਉਹ 40 ਮੈਂਬਰਾਂ ਦੇ ਵਿੱਚ ਹਾਜ਼ਰ ਸਨ, ਉਹ ਮੀਡੀਆ ਵਿੱਚ ਮੈਂ ਹੁਣ ਸੁਣੀ ਉਹਨਾਂ ਨੇ ਕੀ ਦੱਸਿਆ, ਕਹਿੰਦੇ ਮੈਨੂੰ ਫੋਨ ਆ ਰਹੇ ਨੇ ਕਿ ਨਾਗਪੁਰ ਜਾਂ ਹੋਰ ਜਿੰਨੀਆਂ ਸਟੇਟਾਂ ਨੇ ਉੱਥੇ ਜਿਹੜਾ RSS ਦਾ ਜਿਹੜਾ ਇਹਨਾਂ ਨੇ ਇਹ ਸਾਰਾ ਆਪਣਾ ਤਿਆਰ ਕੀਤਾ ਹੈ, ਉਹ ਜਾ ਕੇ ਇਹ ਚੀਜ਼ ਦੀ ਪਬਲਿਸਿਟੀ ਕਰ ਰਹੇ ਨੇ ਕਿ ਇਹ ਅੰਦੋਲਨ ਸਿੱਖਾਂ ਦਾ ਹੈ, ਅਤੇ ਉਹ ਸਿੱਖ ਨੇ ਜਿਨ੍ਹਾਂ ਦੇ ਬੜੇ ਬੜੇ ਬੰਗਲੇ ਨੇ, ਬੜੀਆਂ ਬੜੀਆਂ ਗੱਡੀਆਂ ਨੇ ਇਹਨਾਂ ਕੋਲ, ਇਹ ਖਾਲਿਸਤਾਨ ਲਈ ਇਹ ਪ੍ਰਦਰਸ਼ਨ ਕਰਨ ਆ ਰਹੇ ਨੇ। ਲੇਕਿਨ RSS ਦੇ ਕੋਣ ਕੰਨ ਮੋਦੀ ਸਾਹਿਬ ਕੰਨ ਖੋਲ ਕੇ ਸੁਣ ਲਓ, ਇਹ ਸਿੱਖ
ਉਹ ਗਰੀਬ ਗੁਰਬਿਆਂ ਲਈ ਵੀ ਉੱਥੇ ਆਏ ਨੇ। ਜੇ ਕੱਲ ਨੂੰ ਕੋਈ ਤੂੰ ਕਾਨੂੰਨ ਬਣਾ ਵੀ ਦਿੰਦਾ ਇਹਨਾਂ ਤੇ ਕੋਈ ਫਰਕ ਨਹੀਂ ਅਸਰ ਨਹੀਂ ਹੋਣਾ। ਇਹਨਾਂ ਦੇ ਕੋਲ ਆਪਣੀ ਜਨਸਵਾ ਇਹ ਆਪਣੀ ਰੱਜ ਕੇ ਰੋਟੀ ਖਾ ਸਕਦੇ ਨੇ। ਪਰ ਜੇ ਅਡਾਨੀ ਅਬਾਨੀ ਨੇ ਉਹ ਸਾਰਾ ਕੁਝ ਇਕੱਠਾ ਕਰਕੇ ਜਿਹੜੀ ਚੀਜ਼ 10 ਰੁਪਏ ਨੂੰ ਮਿਲਦੀ ਆ ਬਾਅਦ 200 ਨੂੰ ਮਿਲੀ ਉਹ ਗਰੀਬ ਇਨਸਾਨ ਕੀ ਖਾਵੇਗਾ। ਸੋ ਅੱਜ ਸਾਡੇ ਇੱਥੇ ਆਉਣ ਦਾ ਮਕਸਦ ਇਹ ਮੋਦੀ ਸਰਕਾਰ ਨੂੰ ਕੰਨ ਖੋਲ ਕੇ ਸੁਣਨਾ ਕਿ ਅਸੀਂ ਆਉਣ ਵਾਲੇ ਵਕਤ ਵਿੱਚ ਮੈਂ ਭਾਰਤ ਦੀ ਐਮਬੈਸੀ ਨੂੰ ਵੀ ਅੱਜ ਕਰਦਾ ਚੈਲੰਜ ਕਿ ਆਉਣ ਵਾਲੀ ਐਮਬੈਸੀ ਵਿੱਚ ਅਸੀਂ ਪੂਰੇ ਯੂਰਪ 'ਚ ਦੇਵਾਂਗੇ ਇਸ ਚੀਜ਼ ਦਾ ਅਤੇ ਪੂਰੇ ਯੂਰਪ ਵਿੱਚ ਸਾਡੀਆਂ ਤੁਹਾਡੀਆਂ ਐਮਬੈਸੀਆਂ ਦੇ ਅੱਗੇ ਧਰਨੇ ਲਵਾਂਗੇ ਅਤੇ ਇੱਥੇ ਵੀ ਅਸੀਂ ਆਪਣਾ ਕੋਲ ਧਰਨਾ ਕਰਦਾ ਅਸੀਂ ਆਪਣੇ ਭਰਾਵਾਂ ਨਾਲ ਸਲਾਹ ਮਸ਼ਵਰਾ ਕਰਕੇ ਇੱਥੇ ਇਕੱਠੇ ਹੋਵਾਂਗੇ ਕਿਉਂਕਿ ਇਹਨੂੰ ਦੁੱਖ ਹੈ ਇਹ ਇਕੱਲੇ ਕਿਸਾਨਾਂ ਦਾ ਨਹੀਂ ਇਹ ਹਿੰਦੁਸਤਾਨ ਭਾਰਤ ਦੇ ਵਿੱਚ ਹਰ ਗਰੀਬ ਦੇ ਲਈ ਉਹ ਮੋਦੀ ਜੇਕਰ ਉੱਥੇ 70-80 ਜੀ ਪੂਰੇ ਹੋ ਗਏ ਨੇ ਫਿਰ ਪੋਤੇ ਦਾ ਟਾਈਮ ਨਹੀਂ ਉਹਨਾਂ ਕੋਲ ਜਾਣ ਦਾ ਦਿੱਲੀ 'ਚ ਅਡਾਨੀ ਬਾਨੀਆਂ ਦੀ ਔਲਾਦ ਉਹਨਾਂ ਦੇ ਪੋਤੇ ਪੜਤੋਤਿਆਂ ਲਈ ਖੁਦ ਉਹਨਾਂ ਦੇ ਘਰ 'ਚ ਉਹਨਾਂ ਲਈ ਖੁਸ਼ੀ ਦੀ ਜਾਨਾ। ਸੋ ਤੁਹਾਨੂੰ ਹਰ ਹਾਲਤ ਵਿੱਚ ਇਹ ਜੋ ਕਾਨੂੰਨ ਆ ਵਾਪਸ ਲੈਣਾ ਪਏਗਾ। ਆਉਣ ਵਾਲੇ ਵਕਤ ਵਿੱਚ ਮੈਂ ਬੇਨਤੀ ਕਰਦਾ ਆਪਣੇ ਸਾਰੇ ਵੀਰਾਂ ਨੂੰ ਅਸੀਂ ਕੋਈ ਪ੍ਰੋਗਰਾਮ ਅਗਲਾ ਚੰਗਾ ਬਣਾਉਣਾ ਅਤੇ ਨਾਲ ਹੀ ਮੈਂ ਉਹ ਆਪਣੇ ਸਾਰੇ ਪਰਿਵਾਰਾਂ ਸਾਰੇ ਜੋ ਵੀ ਸਮੁੱਚੇ ਭਾਰਤ ਵਿੱਚੋਂ ਆਏ ਦਿੱਲੀ 'ਚ ਬੈਠੇ ਨੇ ਉਹਨਾਂ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਅਤੇ ਉਹਨਾਂ ਵੀਰਾਂ ਨੂੰ ਜਿਹੜੇ ਸਾਡੇ ਕੋਲ ਉਹ ਸੰਘਰਸ਼ ਵਿੱਚ ਕੂਚ ਕਰਕੇ ਗਏ ਨੇ ਉਹਨਾਂ ਲਈ ਅਸੀਂ ਇਸ ਚੀਜ਼ ਦੀ ਸੱਚੇ ਪਾਤਸ਼ਾਹ ਅੱਗੇ ਜੋ ਨਹੀਂ ਕਰਦੇ ਸੱਚੇ ਪਾਤਸ਼ਾਹ ਉਹਨਾਂ ਪਰਿਵਾਰਾਂ ਨੂੰ ਅੱਗੇ ਉਹਨਾਂ ਨੂੰ ਇਹ ਜੋ ਉਹਨਾਂ 'ਤੇ ਸਤਮ ਜੋ ਇਹ ਦੁੱਖ ਵਾਪਰਿਆ ਉਹਨੂੰ ਝੱਲਣ ਦਾ ਬਲ ਬਖਸ਼ਣ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਦੁਬਾਰਾ ਆਪਣੇ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੁੰਦਾ ਕਿ ਮੈਂ ਆਜ਼ਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਆਉਣੇ ਆ ਸਾਰੇ ਭਾਅ ਜੀ ਇੱਕ ਮਿੰਟ ਆ ਬੋਲੇ ਮੈਂ ਆਉਂਗੇ ਆਹ ਕੱਢ ਲੈ ਆਹ ਲਾ ਦੋ ਆਪੀ ਦੀ ਟੀਮ ਮੰਨ ਲਈ ਚਲੀ ਲੈ ਕੋਚ ਮਾਰ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ। ਹੁਣ ਮੈਂ ਬੇਨਤੀ ਕਰਾਂਗਾ ਗੁਰਦੁਆਰਾ ਸ੍ਰੀ ਗੁਰੂ ਦਰਬਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਬਾਰ ਮੋਦੀ ਤੋਂ ਭਾਈ ਮਨਦੀਪ ਸਿੰਘ ਜੀ ਉਹ ਤੁਹਾਨੂੰ ਫ੍ਰੈਂਚ ਵਿੱਚ ਅਤੇ ਪੰਜਾਬੀ ਦੇ ਵਿੱਚ ਆਪਣੇ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਨਦੀਪ ਸਿੰਘ ਮੈਂ ਘੱਟ ਚੱਲਿਆ ਆਪ ਨੂੰ ਬੋਲੀ ਥੋੜ੍ਹਾ ਜਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਫ੍ਰੈਂਚ ਵਿੱਚ ਸ਼ੁਰੂ ਕਰਦੇ ਹਾਂ। ਜੋ ਕਮੋ ਸਫਾ ਸੇ Je tiens d'abord à remercier tout le monde, tous les gens qui sont présents aujourd'hui. Vous savez pourquoi on est là encore. On continuera à venir tant qu'on ne nous écoutera pas. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਮੈਕ ਦੇ ਵਿੱਚ ਥੋੜ੍ਹੀ ਜਿਹੀ ਖਰਾਬੀ ਆ ਅਤੇ ਅਸੀਂ ਖਿਮਾ ਚਾਹੁੰਦੇ ਹਾਂ ਸੰਗਤਾਂ ਤੋਂ, ਪਰ ਜਦ ਤਾਈਂ ਆਪਣੇ ਮੈਕ ਆ ਜਿਹੜੇ ਆਪਾਂ ਉਹਨਾਂ ਨੂੰ ਸਿੱਧੇ ਕਰ ਲੈਂਦੇ ਹਾਂ। ਮੇਰਾ ਨਾਰਾ ਹੋਊਗਾ ਇਹ ਕੀ ਹੋਇਆ, ਆਪਾਂ ਸਾਰਿਆਂ ਨੇ ਕਹਿਣਾ ਮੋਦੀ ਮੋਇਆ, ਠੀਕ ਹੈ ਜੀ। ਇਹ ਕੀ ਹੋਇਆ, ਇਹ ਕੀ ਹੋਇਆ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ
ਹੁੰਦਾ ਸਾਡੇ ਹੱਕ ਸਾਡੇ ਹੱਕ ਹੁਣ ਠੀਕ ਹੈ ਬਈ ਠੀਕ ਹੈ ਜੀ ਆ ਜਾਓ ਜੀ ਮਨਦੀਪ ਸਿੰਘ ਜੀ Oui, j'avais commencé en français pour indiquer pourquoi on était là aujourd'hui. Nous sommes venus demander nos droits depuis le 26 novembre. Tous les paysans de l'Inde, pas seulement d'une région, mais de l'Inde à l'intégralité, tout le monde se trouve à la rue, autour de la capitale, avec leurs tracteurs, avec leurs familles. Nous sommes en train d'attendre le résultat, mais toujours sans réponse. Toujours on nous répète la même chose. Et je tiens aussi à remercier mes chers policiers qui sont là aujourd'hui pour nous soutenir. Vraiment, remerciements. Je vous indique pourquoi on est là. On demande des droits, on leur demande qu'on ne veut pas des lois qu'on nous propose de force. Chaque fois qu'on leur pose la question, on nous dit « c'est pour votre bien, c'est pour vos bénéfices, vous allez voir, vous allez faire des bénéfices avec ça ». Et ils disent que les paysans sont illettrés. Ils ne sont pas illettrés. Aujourd'hui, ils sont accompagnés de juges, d'avocats, des médecins, des infirmiers, des personnes vraiment intellectuelles. Tout le monde est avec eux. Et pas seulement en Inde. Des Indiens qui habitent en France, de l'Europe intégrale, du Canada, des États-Unis, du Royaume-Uni. Tout le monde les soutient, tout le monde leur dit que oui, les lois qui ont été votées ne sont pas bonnes. Il ne faut pas les forcer. Alors qu'on nous dit, non, c'est bien, c'est pour vous. C'est pour vos bénéfices à vous. Alors que non. Je ne sais pas pourquoi on nous force ça. C'est comme si on forçait une personne qui est en train de rouler dans sa voiture. Elle dit, vas-y, descends ta voiture, je te donne un démoliseur. Monte dans le gros bolide. Non, j'ai pas besoin de ça, j'ai besoin d'une voiture. C'est pareil. Le bolide, on sait qu'il est solide, il va détruire, il a beaucoup de force. Mais on n'a pas besoin de... Forcément. On ne demande pas ça. On ne veut pas. Et aujourd'hui, j'espère que notre voix ira jusqu'à l'ambassade qui est derrière nous, juste devant nous. J'espère que ça ouvrira les oreilles de Maudit qui est en train de dormir dans son palais alors que d'autres paysans sont dans la rue, dans le froid avec le même climat qu'ici aujourd'hui. Il pleut, pas froid, ils sont tous là-bas. Ils ne bougeront pas tant qu'on n'aura pas nos droits. Mais ça arrive après, Punjabi Viranda. सारे पूरे हिंदुस्तान नहीं इंडिया दे पूरे अपने भारत तो आए हुए हैं बार बार मुझे शब्द हिंदुस्तान पता नहीं क्यों निकल जाता है हिंदुस्तान नहीं अगला आने वाला मेरा ख्याल खालसा नहीं है जी तो सारे धन्यवादी हाँ आप सारे इतने आए हो डट डट के अपनी आवाज मैनू लगता कि उत्थे पहुँच जाए तो बहुत बढ़िया हो जूगा भला हो जू उन्हां दा अज प्यार मंग रहे हैं उन्होंने तो प्यार ही पूरा कर दे इन्नी ही बेनती प्रवान करनी वाहिगुरु जी का खालसा वाहिगुरु जी की फतेह वाहिगुरु जी का खालसा वाहिगुरु जी की फतेह असी बहुत बहुत धन्यवादी हाँ भाई मनदीप सिंह जी दे जिन्होंने अपने बटमुले विचार रखे हुण मैं बेनती करदा गुरद्वारा लाकुरनब तो भाई इकबाल सिंह जी भट्टी वो स्टेज पर आन ते अपने विचार रखन संगतां नाल किसान मजदूर एकता किसान मजदूर एकता साडे हक साडे हक जिन्हें भी मेरे वीर इत्थे फ्रांस के सारे गुरुद्वारे दियां कमेटियां ते साध संगत
ਜਾਂ ਜਥੇਬੰਦੀਆਂ ਦੇ ਨੁਮਾਇੰਦੇ ਜਿੰਨੇ ਵੀ ਪਹੁੰਚੇ ਹਨ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਹੋਵੇ। ਸੋ ਮੈਂ ਬੈਠਾ ਜਿੰਨੇ ਵੀ ਮੁਲਾਰੇ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਨੇ ਉੱਥੇ ਇੰਡੀਆ ਦੇ ਵਿੱਚ ਵੀ ਜਿਹੜੀਆਂ ਮੀਟਿੰਗਾਂ ਸਰਕਾਰ ਦੇ ਨਾਲ ਹੋ ਰਹੀਆਂ ਨੇ ਅੱਜ ਤੱਕ 8 ਮੀਟਿੰਗਾਂ ਹੋਈਆਂ ਨੇ ਅਤੇ ਪਿਛਲੀਆਂ ਤਿੰਨਾਂ ਦੇ ਮੀਟਿੰਗਾਂ ਦੇ ਵਿੱਚ ਜਿਹੜੇ ਸਾਡੇ ਕਿਸਾਨ ਵੀਰ ਸ਼ਹੀਦੀਆਂ ਪਾ ਗਏ ਨੇ ਉਹਨਾਂ ਵਾਸਤੇ ਉਹ ਮੀਟਿੰਗ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਮਿੰਟ ਦਾ ਮੌਨ ਜਿਹੜਾ ਉਹ ਧਾਰਦੇ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਵਾਸਤੇ। ਸੋ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਸਾਰੇ ਜਿਹੜੇ ਸਿਰਫ ਇੱਕ ਮਿੰਟ ਵਾਸਤੇ ਚੁੱਪ ਦਾ ਦਾਨ ਬਖਸ਼ੋ ਅਤੇ ਅਸੀਂ ਆਪਣੇ ਮਨ ਦੀਆਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰੀਏ ਸਿਰਫ ਇੱਕ ਮਿੰਟ ਵਾਸਤੇ। ਕੋਈ ਮੇਰਾ ਵੀਰ ਕੋਈ ਮੇਰੀ ਭੈਣ ਬੋਲਣਾ ਨਹੀਂ ਮੂੰਹ ਦੇ ਵਿੱਚ ਇੱਕ ਮਿੰਟ ਸਤਨਾਮ ਵਾਹਿਗੁਰੂ ਦਾ ਨਾਮ ਜਿਹੜਾ ਤੁਸੀਂ ਜਪਣਾ ਹੈ ਸਾਰਿਆਂ ਨੇ ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਜਿਹੜੇ 60-65 ਕਿਸਾਨ ਨੇ ਉਹਨਾਂ ਸਾਡੇ ਵਾਸਤੇ ਸ਼ਹੀਦੀਆਂ ਜਿਹੜੀਆਂ ਪਾਈਆਂ ਨੇ ਸਾਡੇ ਭਵਿੱਖ ਵਾਸਤੇ ਸਾਡੇ ਕਿਸਾਨਾਂ ਦੇ ਭਵਿੱਖ ਵਾਸਤੇ ਇਕੱਲੇ ਪੰਜਾਬ ਵਾਸਤੇ ਨਹੀਂ ਪੂਰੇ ਭਾਰਤ ਵਰਸ਼ ਦੇ ਕਿਸਾਨਾਂ ਵਾਸਤੇ ਉਹਨਾਂ ਨੇ ਜਿਹੜੀਆਂ ਸ਼ਹੀਦੀਆਂ ਪਾਈਆਂ ਹਨ ਅਸੀਂ ਉਹਨਾਂ ਦੇ ਪੂਰਨਿਆਂ 'ਤੇ ਪਾਏ ਚੱਲਦੇ ਹੋਏ ਅੱਜ ਤੁਸੀਂ ਇੱਥੋਂ ਪ੍ਰਣ ਕਰਕੇ ਜਾਣਾ ਹੈ ਕਿ ਜਿੰਨੀ ਦੇਰ ਤੱਕ ਜਿੱਤ ਪ੍ਰਾਪਤ ਨਹੀਂ ਹੋ ਜਾਂਦੀ ਚਾਹੇ ਸਾਨੂੰ ਇਸ ਤੋਂ ਆਉਣ ਵਾਲੇ ਸਮੇਂ 'ਚ ਫਿਰ ਹੋਰ ਧਰਨੇ ਲਾਉਣੇ ਪੈਣ ਹੋਰ ਮੁਜ਼ਾਹਰੇ ਕਰਨੇ ਪੈਣ ਅਸੀਂ ਕਰਾਂਗੇ ਕਿਉਂਕਿ ਕਿਸਾਨ ਇੱਕ ਅਜਿਹੀ ਕੌਮ ਹੈ ਜੋ ਨਾ ਥੱਕਦੀ ਹੈ ਨਾ ਅੱਕਦੀ ਹੈ। ਸੋ ਮੈਂ ਬਹੁਤਾ ਦੂਰ ਨਾ ਜਾਵਾਂ ਮੈਂ ਆਪਣੇ ਮੁੱਦੇ ਵੱਲ ਆਵਾਂ ਕਿ ਜਿਵੇਂ ਮੋਦੀ ਦੀ ਸਰਕਾਰ ਆ ਇਹਨੂੰ ਅੱਜ 6 ਸਾਲ ਉਛਲੇ ਹਨ ਅਤੇ ਟਰੰਪ ਜਿਹੜਾ ਉਹ 4 ਸਾਲ ਬਾਅਦ ਚਲਾ ਗਿਆ ਹੈ ਔਰ ਇਹਨਾਂ ਦੀਆਂ ਜਿਹੜੀਆਂ ਆਦਤਾਂ ਨੇ ਦੁਨੀਆ ਭਰ ਦੇ ਵਿੱਚ ਲੋਕ ਦੁਨੀਆ ਭਰ ਦੀਆਂ ਸਰਕਾਰਾਂ ਦੁਨੀਆ ਭਰ ਦੇ ਰਾਜਨੀਤਿਕ ਲੋਕ ਜਾਣਦੇ ਹਨ ਕਿ ਜਿੰਨੇ ਵੱਡੇ ਝੂਠ ਇਹਨਾਂ ਦੋ ਲੀਡਰਾਂ ਨੇ ਦੁਨੀਆ 'ਚ ਬੋਲੇ ਹਨ ਸ਼ਾਇਦ ਹੀ ਕੋਈ ਹੋਰ ਇਹਨਾਂ ਦੇ ਮੁਕਾਬਲੇ ਹੋ ਸਕਦਾ ਹੋਵੇ ਅਤੇ ਉਹਨੇ ਜਾਂਦੇ ਜਾਂਦੇ ਨੇ ਟਰੰਪ ਨੇ ਪਰਸੋਂ ਸੰਸਦ 'ਤੇ ਹਮਲਾ ਕਰਵਾਤਾ ਉਹ ਵੀ ਅਮਰੀਕਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਹੈ। ਸੋ ਉਹ ਤਾਂ ਚਲਾ ਗਿਆ ਅਤੇ ਨੰਬਰ ਇਹਦਾ ਵੀ ਲੱਗ ਚੁੱਕਾ ਹੈ ਕਿਉਂਕਿ ਨੰਬਰ ਉਹਦਾ ਹੀ ਲੱਗਦਾ ਜਿਹੜਾ ਝੂਠ ਬੋਲੇ ਫਰੇਬ ਕਰੇ ਅਤੇ ਪਬਲਿਕ ਨੂੰ ਸਮਝੇ ਕਿ ਪਬਲਿਕ ਕੱਖ ਨਹੀਂ ਜੇ ਪਬਲਿਕ ਤਖ਼ਤ ਦੇ ਉੱਪਰ ਬਿਠਾ ਸਕਦੀ ਹੈ ਤਾਂ ਤਖ਼ਤ ਤੋਂ ਲਾਹ ਵੀ ਸਕਦੀ ਹੈ। ਸੋ ਜਦੋਂ ਟਰੰਪ ਭਾਰਤ 'ਚ ਆਇਆ ਬੜਾ ਜੋਸ਼ ਸੀ ਲੋਕਾਂ 'ਚ ਅਤੇ ਇਹਨਾਂ ਨੇ ਭਾਰਤ ਦੀ ਗਰੀਬੀ ਨੂੰ ਪਛਾਣ ਛੁਪਾਉਣ ਵਾਸਤੇ ਉੱਥੇ ਦੀਵਾਰਾਂ ਬਣਾ ਤੀਆਂ ਤਾਂ ਕਿ ਉਹ ਝੁੱਗੀਆਂ ਝੌਂਪੜੀਆਂ ਨਾ ਦੇਖ ਸਕੇ ਪਰ ਤੁਹਾਨੂੰ ਪਤਾ ਹੈ ਕਿ ਉਹਦੇ ਨਾਲ ਜਿਹੜੇ ਡਰੋਨ ਆਏ ਸੀ ਸਾਰਾ ਕੁਛ ਆਇਆ ਸੀ ਉਹਨਾਂ ਸਾਰਾ ਕੁਛ ਦੇਖ ਲਿਆ ਸੀ ਵੀ ਇਹ ਸਿਰਫ ਪਖੰਡੀ ਕਰ ਰਹੇ ਨੇ। ਸੋ ਅਰਦਾਸ ਕਰੋ ਕਿਉਂਕਿ ਜਦੋਂ ਪਾਪ ਦਾ ਭਾਂਡਾ ਭਰ ਜਾਂਦਾ ਨਾ ਉਹ ਟੁੱਟਦਾ ਜ਼ਰੂਰ ਹੈ ਟੁੱਟਦਾ ਜ਼ਰੂਰ ਆ ਹੌਲੀ ਹੌਲੀ ਇਹਨਾਂ ਦੇ ਪਾਪ ਦਾ ਝੂਠ ਦਾ ਫਰੇਬ ਦਾ ਜਿਹੜਾ ਭਾਂਡਾ ਭਰਦਾ ਜਾ ਰਿਹਾ ਹੈ ਉਹ ਉੱਪਰ ਬੈਠਾ ਅਕਾਲ ਪੁਰਖ ਪਰਮਾਤਮਾ ਸਾਰਾ ਕੁਛ ਦੇਖ ਰਿਹਾ। ਸਾਡੇ ਕਿਸਾਨ ਪਿਛਲੇ 44 ਦਿਨ ਤੋਂ ਸੜਕਾਂ 'ਤੇ ਬੈਠੇ ਨੇ ਭੁੱਖਣ ਭਾਣੇ ਉਹਨਾਂ ਨੂੰ ਇਹ ਕਹਿੰਦੇ ਜੀ ਇਹਨਾਂ ਨੂੰ ਫੰਡਿੰਗ ਕਿੱਥੋਂ ਆ ਰਹੀ ਹੈ ਅਤੇ ਪਿਕਨਿਕ ਮਨਾਉਣ ਆਏ ਹੋਏ ਨੇ ਇਹਨਾਂ ਨੂੰ ਬੰਦਾ ਪੁੱਛੇ ਉੱਥੇ ਇੱਕ ਰਾਤ ਹੀ ਕੱਟ ਕੇ ਦੱਸ ਦਿਓ ਤੁਹਾਨੂੰ ਪਤਾ ਲੱਗੇ ਵੀ ਕਿਵੇਂ ਬੀਤਦੀ ਹੈ। ਇਹਨਾਂ ਨੂੰ ਇਹ ਨਹੀਂ ਪਤਾ ਵੀ ਕਿਸਾਨ ਉਹ ਕੌਮ ਹੈ ਜਿਹੜੀ ਮੀਂਹ ਹਨੇਰੀ ਚੱਖੜ ਦੇ ਵਿੱਚ ਵੀ ਰਾਤ ਨੂੰ ਜਾ ਕੇ ਖੇਤਾਂ 'ਚ ਪਾਣੀ ਲਾਉਂਦੀ ਹੈ ਖੇਤ ਵਾਹੁੰਦੀ ਹਲ ਵਾਹੁੰਦੀ ਹੈ ਅਤੇ ਇਹਨਾਂ ਦੇ ਅੱਗੇ ਉੱਥੇ ਜਿਹੜਾ ਪਿਛਲੇ ਇੰਨੇ ਦਿਨਾਂ ਤੋਂ ਬੱਦਲ ਪੈ ਰਿਹਾ ਜਾਂ ਮੀਂਹ ਹਨੇਰੀ ਚੱਖੜ ਜਾ ਰਹੇ ਉਹ ਕੁਛ ਨਹੀਂ ਹੁੰਦਾ ਕਿਸਾਨ ਦੇ ਸਾਹਮਣੇ। ਸੋ ਇਹ ਕਿਸਾਨ ਦਾ ਅੰਤ ਦੇਖ ਰਹੇ ਨੇ ਸਬਰ ਦੇਖ ਰਹੇ ਨੇ ਸੰਤੋਖ ਦੇਖ ਰਹੇ ਨੇ ਕੱਲ੍ਹ ਉਹਨਾਂ ਨੇ ਐਲਾਨ ਕਰਤਾ ਜਥੇਬੰਦੀਆਂ ਨੇ
कि जब तक तो इतने लोहड़ियां भी इतने मनाउणियां तो विसाखियां भी इतने मनाउणियां ने। तो मोदी साहब जी एक गल पक्की है कि जेकर तुसी इदां ही हफ्ता और दो हफ्ता इदां कढ़ दिते तो शायद हो सकता तुसी 26 जनवरी भी उत्थे ना मना सको। जिहड़े ट्रैक्टर कल दिल्ली दीआं सड़कां दे चार सवेरे चले ने वह लाल किले दे घूमणगे। किसानां ने कल उत्थे ऐलान जिहड़ा इस चीज़ का कर दिता आ। सो ये समझते सी कि शायद पंजाबियों नूं असीं डक लवांगे, लेकिन पंजाबियों की सपोर्ट के उपर हरियाणा, हिमाचल, मध्य प्रदेश, राजस्थान, कर्नाटका, बंबे, तमिलनाडु के सारे किसान जिहड़े उत्थे, केरला के किसान सारे पहुँच चुके हैं। और जिहड़ी वेव बनी है साडी जिंदगी च पहली वेव बनी है, असी कदे एड्डा वड्डा अंदोलन अपनी जिंदगी च, मेरी 66 साल की उम्र चली, मैं अज तक कभी यहोजे वेव नहीं देखी दुनिया च। शायद जेडे मेरे तो ज्यादा बजुर्ग व्डे बैठे उन्होंने कुछ देखा हुए यहोजा अंदोलन मैं कह नहीं सकता, तो ना ही यहोजी कभी लहर बनेगी। और तुसी ये देखो, अज मैं एक वीडियो देख रहा सी, वायरल हुई एक फौजी की, फौजी ये कह रहा है, कहता मोदी साहब तुसी किसानां दे नाल इंसाफ कर दो, चंगे रहोगे, नहीं तो बार्डर उपर वो फौजी जड़े बिल्कुल अपने मन में तैयार करके बैठे ने, जिन्हों के बाप दादे, भैन भरा, प्यो जड़े इस वे किसान अंदोलन च बैठे ने, उन्हों की मदद करने वास्ते असी आ रहे हैं। और अज एक मिलटरी वाले एक केस पाया इन्होंने, उन्हें जो ये वीडियो वायरल की है तो वो केस बनाता है। और वह साथी कह रहा सी बेशक तुसी जिन्नियां डब हैगियां साडियां, जिन्नियां साडियां मतलब मोर्चे है साडे दे फौजियों के, जिन्नियां भी साडियां वो है ने जिन्हों आप की कहते हैं शाखावां, चाहे कोई सिख आर्मी है, चाहे कोई गोरखा रेजिमेंट आ, चाहे कोई नेपाल वाले ने, चाहे कोई हरियाणे वाले ने, जिन्नियां भी उन्होंने शाखावां ने, वह कहते जिते मर्जी केस पा दिओ, असी अपने बाप दादे भैन भरावां का साथ नहीं छड़ सकते, क्योंकि साडे प्यो उत्थे जिहड़े सड़कां ते बैठे ने, जे तुसीं साडे प्योवां नूं भैण भरावां तों लाठी चार्ज करोगे तो असीं मोर्चे छड्ड के बार्डरां ते ते दिल्ली पहुँचांगे ते इहनां दी मदद करांगे। सो इस तों वड्डी मेरा ख्याल किसे सरकार दे खिलाफ अंदोलन नहीं चलिया, इन्नी आवाज़ सरकार दे खिलाफ अज तक नहीं उठी जिन्नी हुण उठी है। इन्हां पहलां भी कई वेले इहो जे बनाए जिहदा पब्लिक ने इतराज किया, पर यह टस तो मस नहीं सन हुए। बेशक इन्होंने नोटबंदी कर दिती, हुण लव जिहाद का एक नवा जिहा कानून बना के ये लाए ने कि कोई बंदा अपनी मर्जी नाल विआह नहीं कर सकता। पता नहीं किहड़े किहड़े कानून बनाई जाते हैं, लेकिन अजे तक भी इन्हां दे दफ्तरां तो मेरा ख्याल 20 किलोमीटर दूर नहीं, वो बॉर्डर है जिथे किसान बैठे ने, वह 20 किलोमीटर तक नहीं आ सके, लेकिन बंबे जाके हिमा अपने मध्य प्रदेश जाके मीटिंगा करते हैं। उत्थे तो किसानों जेडे इन्हों झोली चुकने उन्होंने टैलीविजन से बुला के दसते हैं भी साढ़े जोड़े कानून ने बड़े वधिया ने, कानून रद्द नहीं होने चाहिए। तो योजे जोड़े झोली चक आते चमचे वो सारिया जगह पर मिल जाते हैं। मोदी साहब भावें तुम जिन्ने मर्जी बंद को गल् अखवा लो, सानू खालिस्तानी तुम कह दौ, सानू तुम अतवादी कह लो, सानू तुम पिकनिक मना कह लो, जो भी थोड़ा दिल करता कही जाओ, पर असी उदों तक साढ़े भरा उतों नहीं उठनगे जदों तक ये तिने खेती कानून रद्द नहीं हो जाते। और तुहानू एक गल होर भी दस दईए, ये कानून हुण रद्द होणगे, अमेंडमेंट नहीं होवेगी, अमेंडमेंट करन वाला टाइम जिहड़ा लंघ गया, हुण ते कानून जिहड़े रद्द होणगे। सो एक बारी एक नारा जरूर मेरे नाल बुलंद करना है उच्ची आवाज़ दे विच, किसान मजदूर एकता, किसान मजदूर एकता, किसान मजदूर एकता, किसान मजदूर एकता, साडे हक, साडे हक, साडे हक, मोदी कुत्ता, मोदी कुत्ता, मोदी कुत्ता, एक ही होया, एक ही होया, एक ही होया। सो बोलद चलद मेरे को किसी की शान के खिलाफ, किसी जथेबंदी के खिलाफ, किसी गुरद्वारा कमेटी के खिलाफ कोई लफ्ज निकल गया हो,
ਤਾਂ ਖਿਮਾ ਦਾ ਜਾਚਕ ਹਾਂ। ਪਰ ਇੱਕ ਗੱਲ ਜ਼ਰੂਰ ਹੈ ਕਿ ਜਿਹੋ ਜਿਹਾ ਜੋਸ਼ ਇਸ ਵੇਲੇ ਪੂਰੇ ਯੂਰਪ ਦੇ ਵਿੱਚ ਦੇਖੀ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਹੋ ਰਿਹਾ ਹੈ, ਔਰ ਸਾਡੀ ਆਵਾਜ਼ ਜਿਹੜੀ ਸਾਡੀ ਇਕੱਲੀ ਇਕੱਲੀ ਗੱਲ ਨਾਲੋਂ ਨਾਲ ਉਹਨਾਂ ਕਿਸਾਨਾਂ ਤੱਕ ਪਹੁੰਚ ਰਹੀ ਹੈ, ਉਹ ਸਾਡੇ ਸਹਿਯੋਗ ਦੇ ਨਾਲ ਉਹਨਾਂ ਦੇ ਅੰਦਰ ਜਿਹੜੀ ਬਹੁਤ ਜ਼ਿਆਦਾ ਸਪਿਰਿਟ ਜਿਹੜੀ ਦਿਨੋਂ ਦਿਨ ਭਰਦੀ ਜਾ ਰਹੀ ਹੈ। ਅਡਾਨੀ ਅਤੇ ਅੰਬਾਨੀ ਜਿਹੜੇ ਇਹ ਸੋਚਦੇ ਸੀ ਕਿ ਸ਼ਾਇਦ ਵੀ ਅਗਲੇ ਹਫ਼ਤੇ ਸਾਡੇ ਗੋਦਾਮ ਭਰ ਜਾਣੇ ਨੇ, ਸਾਰਾ ਕੁਝ ਸਾਡੇ ਕੋਲ ਆ ਜਾਣਾ, ਉਹਨਾਂ ਨੂੰ ਵੀ ਪਤਾ ਲੱਗ ਗਿਆ, ਕਿਉਂਕਿ ਪਹਿਲਾਂ ਤਾਂ ਉਹਨਾਂ ਨੇ ਬਿਹਾਰੀਆਂ ਨੂੰ ਹਿਲਾ ਕੇ ਬਿਹਾਰ 'ਚ ਕਾਨੂੰਨ ਬਣਾ ਕੇ ਦੇਖ ਲਿਆ ਵੀ ਸ਼ਾਇਦ ਜਨਤਾ ਸਾਰੀ ਉਹੋ ਜਿਹੀ ਹੈ, ਪਰ ਉਹਨਾਂ ਨੂੰ ਖੱਖਰ ਨੂੰ ਹੱਥ ਪਾ ਲਿਆ ਅਤੇ ਪਤਾ ਹੁਣ ਹੀ ਉਹਨਾਂ ਨੂੰ ਲੱਗਾ। ਹੁਣ ਉਹ ਅੰਦਰ ਖਾਤੇ ਕਹੀ ਜਾਂਦੇ ਅਮੈਂਡਮੈਂਟ ਜਿੰਨੀ ਮਰਜ਼ੀ ਕਰਾ ਲਓ ਵੀ ਕਾਨੂੰਨ ਰਹਿਣ ਦਿਓ, ਅਤੇ ਕਿਸਾਨ ਭਰਾਵਾਂ ਦਾ ਕਹਿਣਾ ਵੀ ਅਮੈਂਡਮੈਂਟ ਬੇਸ਼ੱਕ ਨਾ ਕਰੋ, ਸਾਨੂੰ ਤਾਂ ਕਾਨੂੰਨ ਵਾਪਸ ਚਾਹੀਦੇ ਨੇ। ਸੋ ਇੱਥੇ ਹੀ ਭੁੱਲਾਂ ਚੁੱਕਣ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਹੁਣ ਮੈਂ ਬੇਨਤੀ ਕਰਾਂਗਾ ਭਾਈ ਸਮੇਲਜੀਤ ਸਿੰਘ ਜੀ ਉਹ ਸਟੇਜ 'ਤੇ ਆਉਣ, ਫਰੈਂਚ ਦੇ ਵਿੱਚ ਆਪਣਾ ਜੋ ਵੀ ਕਿਸਾਨੀ ਸੰਘਰਸ਼ ਬਾਰੇ ਭਾਰਤ ਦੀ ਸਰਕਾਰ ਵੱਲੋਂ ਜਾਣਦੇ ਉਹ ਫਰੈਂਚ ਵਿੱਚ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਦੀ ਨਾਲ ਮੈਂ ਬੇਨਤੀ ਕਰ ਦੇਵਾਂ ਬਾਬਾ ਸ਼ਮਿੰਦਰ ਸਿੰਘ ਜੀ ਉਹ ਵੀ ਸਟੇਜ 'ਤੇ ਲੱਗ ਕੇ ਆ ਜਾਣ, ਇਹਨਾਂ ਤੋਂ ਉਪਰੰਤ ਸਾਡੇ ਬੁਲਾਰੇ ਉਹ ਹੋਣਗੇ। Bonjour Paris, nous allons tout, tout premier temps remercier le secrétaire général de la CGT Paris d'être venu et de nous avoir rejoints dans notre manifestation. Aujourd'hui, la communauté Punjabi de France s'est rassemblée devant l'ambassade de l'Inde à Paris. Nous voulons dénoncer les mesures liberticides annoncées par le gouvernement indien. Ces mesures visent à libéraliser l'intégralité du marché agricole indien, ce qui permettra sur le long terme aux grandes corporations indiennes de réduire en esclaves modernes le restant des paysans indiens. En leur proposant un tarif et un paiement qui ne sera garanti par aucune loi. Tout cela se passera lors de l'achat de leur récolte et après que le paysan ait effectué toutes les dépenses pour faire pousser sa récolte. Aujourd'hui, le sort de 75% de la population indienne dépend du dénouement de cette situation. En ce moment même, a lieu autour de New Delhi la plus grande grève de l'histoire de l'humanité. Des millions d'Indiens sont en grève et n'ont qu'une seule demande. Le retrait des lois liberticides. Le syndicat le dit haut et fort qu'il n'y aura aucune négociation. Le gouvernement doit annuler ces mesures anticonstitutionnelles et dictatoriales. Je finis par le slogan de notre mouvement. Longue vie à l'Union prolétaro-paysanne. Je vous remercie. ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਵੀਰ ਦੇ ਕਿ ਇਹਨੇ ਬਹੁਤ ਵਧੀਆ ਤਰੀਕੇ ਨਾਲ ਫਰੈਂਚ ਵਿੱਚ ਦੱਸਿਆ, ਅਤੇ ਅਸੀਂ ਹੋਰ ਵੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਜਿਹੜੇ ਫਰੈਂਚ ਵਿੱਚ ਬੋਲਣਾ ਚਾਹੁੰਦੇ ਆ ਉਹ ਸਾਡੇ ਕੋਲ ਆ ਕੇ ਆਪਣਾ ਸਮਾਂ ਲੈ ਸਕਦੇ ਆ। ਸਾਡੀਆਂ ਭੈਣਾਂ ਨੂੰ ਬੇਨਤੀ ਆ ਵੀ ਜੇ ਕੋਈ ਭੈਣ ਵੀ ਆ ਕੇ ਬੋਲਣਾ ਚਾਹੁੰਦੀ ਆ ਉਹ ਸਟੇਜ 'ਤੇ ਆਪਣਾ ਦੱਸ ਸਕਦੇ ਆ ਅਤੇ ਆ ਕੇ ਆਪਣੇ ਵਿਚਾਰ ਰੱਖ ਸਕਦੇ ਆ। ਹੁਣ ਬਾਬਾ ਸ਼ਮਿੰਦਰ ਸਿੰਘ ਜੀ 2 ਮਿੰਟ ਲਈ ਠਾਵਾਂ ਲੈਣਗੇ, ਉਸ ਤੋਂ ਉਪਰੰਤ ਭਾਈ ਪਿਰਥੀਪਾਲ ਸਿੰਘ ਜੀ ਬਰਿਆਣਾ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਚੱਲਦਾ ਬਾਬਾ ਜੀ ਬੋਲੋ। ਬਹੁਤ ਹੀ ਸਤਿਕਾਰਯੋਗ ਜੋ ਇਸ ਪ੍ਰੋਟੈਸਟ ਵਿੱਚ ਪਹੁੰਚੇ ਹਨ ਮਾਈ ਭਾਈ ਜੋ ਵੀ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਪ ਨੇ ਬੜਾ ਸਹਿਯੋਗ ਦਿੱਤਾ ਹੈ, ਬੜੇ ਉਤਸ਼ਾਹ ਨਾਲ ਪਹੁੰਚੇ ਹਨ। ਮੇਰੇ ਤੋਂ ਪਹਿਲਾਂ ਸਾਰੇ ਬੁਲਾਰੇ ਦੱਸੀ ਜਾਂਦੇ ਹੈ ਅਤੇ ਉਹੀ ਗੱਲ ਹੁੰਦੀ ਹੈ ਜਾਲਮ ਸਰਕਾਰਾਂ ਦੇ ਵਾਸਤੇ ਜੋ ਇੱਦਾਂ ਦੇ ਅੰਦੋਲਨ ਚੱਲਦੇ ਆ ਉਹਨਾਂ ਨੂੰ ਲੈ ਕੇ ਡੁੱਬਦੇ ਆ। ਜਦੋਂ ਅੱਤ ਹੁੰਦੀ ਆ ਉਦੋਂ ਖੁਦਾ ਦਾ ਅੱਤ ਕਹਿੰਦਾ ਦਾ ਵੈਰ ਹੁੰਦਾ, ਇਹ ਕੁਦਰਤ ਦਾ ਅਸੂਲ ਵਾ। ਇਹਨਾਂ ਕੋਲ AVM ਦੇ ਜ਼ਰੀਏ ਬਣੀਆਂ ਸਰਕਾਰਾਂ ਦੀ ਆਪੋਜੀਸ਼ਨ ਕੋਈ ਨਹੀਂ ਰਹੀ, ਆਪਣੀ ਮਰਜ਼ੀ ਨਾਲ ਕਾਨੂੰਨ ਬਣਾਈ ਗਏ ਆ।
ਤੇ ਬਣਾਈ ਜਾਂਦੇ ਆ ਤੇ ਜਿਹੜਾ ਅੰਦੋਲਨ ਇਹਨਾਂ ਚੱਲ ਪਿਆ ਹੁਣ ਲੈ ਕੇ ਡੁੱਬੂਗਾ ਜ਼ਰੂਰੀ। ਤੁਹਾਡੇ ਸਾਰਿਆਂ ਦਾ ਉਤਸ਼ਾਹ ਚਾਹੀਦਾ, ਸਾਰਿਆਂ ਨੂੰ ਸਹਿਯੋਗ ਚਾਹੀਦਾ, ਇਸੇ ਤਰ੍ਹਾਂ ਹੀ ਪਿਆਰ ਨਾਲ ਸਾਰੇ ਜਾਣੇ ਜਾ ਕੇ ਤੇ ਉਹਨਾਂ ਵੀਰਾਂ ਭੈਣਾਂ ਦਾ ਸਾਥ ਦੀਏ। ਵਾਹਿਗੁਰੂ ਦੀ ਕਿਰਪਾ ਅਕਾਲ ਪੁਰਖ ਦੀ, ਇਸੇ ਕਰਕੇ ਇੰਨਾ ਇਕੱਠ, ਇੰਨਾ ਪੀਸਫੁਲ, ਇੰਨਾ ਇਤਫਾਕ ਆ ਉੱਥੇ। ਨਹੀਂ ਤਾਂ ਇੱਥੇ ਥੋੜ੍ਹੇ ਜਿਹੇ ਥਾਂ ਜੀ ਅਸੀਂ ਝੱਟ ਖਿਲਰ ਜਾਂਦੇ ਹਾਂ, ਉੱਥੇ ਅਕਾਲ ਪੁਰਖ ਦਾ ਇਹ ਕ੍ਰਿਸ਼ਨਾ ਵਾ, ਇਹ ਕੌਤਕ ਵਾ, ਸ਼ਰੇਆਮ ਹੈਗਾ ਵੀ ਇੰਨਾ ਇਕੱਠ ਰਿਹਾ ਉਹਨਾਂ ਦਾ। ਅਤੇ ਆਪੇ ਹੀ ਅਕਾਲ ਪੁਰਖ ਕਰ ਜਾਂਦੇ ਅਰਥ ਦੇ ਨਾਲ, ਜਦੋਂ ਇਹਨਾਂ ਕਹਿੰਦੇ ਰੱਬ ਰੱਬ ਨਾ ਜਿੱਦਾਂ ਪੁੱਠੀ ਦੇਵੇ ਮੱਤ, ਇਹ ਆਪੇ ਆਪਣੇ ਇਹਨਾਂ ਨੂੰ ਪੁੱਠੀ ਮੱਤ ਦੇ ਦਿੱਤੀ ਆ। ਕਿਉਂਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਉਹਨਾਂ ਨੇ ਗਰੀਬਾਂ ਦੇ ਸਾਰਿਆਂ ਨੂੰ ਇੱਕੋ ਜਿਹਾ ਕਰਨਾ, ਇਹ ਜਿਹਨਾਂ ਦੇ ਜਿਹੜੇ ਅਮੀਰਾਂ ਨੂੰ ਕਰਦੇ ਆ ਉਹ ਗਰੀਬਾਂ ਦਾ ਸਾਰੇ ਸਾਰਿਆਂ ਦਾ ਰੱਬ ਹੁੰਦਾ। ਇਸੇ ਕਰਕੇ ਜਿਹੜੀ ਅੱਤ ਖਰਾਬ ਦਾ ਵੈਰ ਹੁੰਦਾ ਵਾ, ਅਤੇ ਇਸੇ ਤਰ੍ਹਾਂ ਹੀ ਸੰਯੋਗ ਨਾਲ ਸਾਰਿਆਂ ਦਾ ਮੁੱਖ ਇਹਨਾਂ ਦਾ ਧਰਤਾ ਜ਼ਰੂਰ ਉੱਠੂਗਾ। ਅਤੇ ਮੈਂ ਨਾਰਾ ਲਾਉਣਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਜ਼ਿੰਦਾਬਾਦ। ਅਸੀਂ ਜਿੱਦਾਂ ਆਉਂਦੇ ਨਾ ਸਾਡੇ ਹੱਕ ਇੱਛਰਾ ਕਹਿੰਦੇ, ਜਾਂ ਮਰਾਂਗੇ ਜਾਂ ਮਾਰਾਂਗੇ, ਜਾਂ ਅਸੀਂ ਆਪਣੇ ਹੱਕ ਲੈ ਕੇ ਰਹਾਂਗੇ। ਅਸੀਂ ਮਾਰਾਂਗੇ ਜਾਂ ਮਰਾਂਗੇ, ਮਾਰਾਂਗੇ ਜਾਂ ਮਰਾਂਗੇ, ਮਾਰਾਂਗੇ ਜਾਂ ਮਰਾਂਗੇ, ਆਪਣੇ ਹੱਕ ਲੈ ਕੇ ਰਹਾਂਗੇ। ਬੋਲੇ ਸੋਨਿਆਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਕੋਈ ਦੁਬਾਰਾ ਨਹੀਂ, ਨਾ ਕਦੀ ਬੋਲਿਆ ਜਾਂਦਾ ਅਤੇ ਨਾ ਕਦੀ ਬੋਲ ਸਕਦੇ ਹਾਂ ਸਟੇਜਾਂ 'ਤੇ। ਅਤੇ ਇਹਨਾਂ ਨੇ ਬਦਲ ਵਧੀ ਟਾਈਮ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਆਪਣੇ ਬਹੁਤ ਵਧੀਆ ਵਿਚਾਰ ਰੱਖ ਕੇ ਗਏ ਆ, ਕਹਿੰਦੇ ਅਸੀਂ ਬੁਲਾਰੇ ਨੇਗੇ, ਬੁਲਾਰੇ ਹੈਗੇ ਆ, ਇਹ ਕੁਦਰਤੀ ਗੱਲ ਆ ਅੱਜ ਠੰਡ ਆ, ਅਤੇ ਪਰ ਅਸੀਂ ਬੇਨਤੀ ਕਰਦੇ ਹਾਂ ਵੀ ਜਿੱਦਾਂ ਬਾਬਾ ਜੀ ਉਹਨਾਂ ਦੇ ਵਿੱਚ ਜਜ਼ਬਾ ਆ, ਅਤੇ ਇੱਦਾਂ ਹੀ ਜਜ਼ਬਾ ਆਪਣੇ ਜਿਹੜੇ ਦਿੱਲੀ ਦੇ ਵਿੱਚ ਕਿਸਾਨ ਬੈਠੇ ਉਹਨਾਂ ਦੇ ਵਿੱਚ ਆ। ਬਾਬਾ ਜੀ ਮੇਰਾ ਖਿਆਲ ਆ 70-75 ਸਾਲ ਦੀ ਉਮਰ ਦੇ ਵਿੱਚ ਹੋਣਗੇ, ਉੱਥੇ 95-95 ਸਾਲ ਦੇ ਵੀ ਬੈਠੇ ਆ। ਇੱਥੋਂ ਪਤਾ ਲੱਗਦਾ ਸਾਡੀਆਂ ਰਗਾਂ ਦੇ ਵਿੱਚ 10ਵੇਂ ਪਾਤਸ਼ਾਹ ਦਾ ਖੂਨ ਜਾਗਦਾ, ਔਰ ਅਸੀਂ ਜਾਗਦੇ ਹਾਂ, ਆਪਣੇ ਹੱਕ ਲਾਵਾਂਗੇ, ਲੈ ਕੇ ਰਹਾਂਗੇ। ਦਿੱਲੀਏ ਤੇਰੀ ਈਨ ਮਨਾਵਾਂਗੇ, ਅਸੀਂ ਜਿੱਤ ਕੇ ਘਰਾਂ ਨੂੰ ਆਵਾਂਗੇ, ਇਹ ਸਾਡਾ ਵਾਅਦਾ ਦਿੱਲੀ ਨਾਲ। ਅੱਗੇ ਵੀ ਦਿੱਲੀ 'ਤੇ ਜਿੰਨੀ ਵਾਰੀ ਸਿੰਘਾਂ ਨੇ ਚੜ੍ਹਾਈ ਕੀਤੀ ਆ, ਫਤਿਹ ਕੀਤੀ ਆ, ਅਤੇ ਹੁਣ ਵੀ ਦਿੱਲੀ 'ਤੇ ਚੜ੍ਹਾਈ ਕੀਤੀ ਔਰ ਫਤਿਹ ਪਾਵਾਂਗੇ। ਦੁਨੀਆ ਦੇ ਪਹਿਲਾਂ ਵੀ 5 ਅੰਦੋਲਨ ਹੋ ਚੁੱਕੇ ਨੇ ਦੁਨੀਆ 'ਤੇ, ਜਿਹਦੇ ਵਿੱਚ ਫਰਾਂਸ ਵੀ ਆਉਂਦਾ, ਇੱਥੇ ਵੀ ਅੰਦੋਲਨ ਹੋਇਆ ਸੀ, ਪਰ 6ਵਾਂ ਅੰਦੋਲਨ ਦੁਨੀਆ 'ਤੇ ਹੁਣ ਇਸ ਵਾਰ ਪੰਜਾਬ ਦੀ ਧਰਤੀ ਤੋਂ ਸ਼ੁਰੂ ਹੋਇਆ, ਜਿਹੜਾ ਖਾਲਸਾ ਸ਼ਾਨੋ ਸ਼ੌਕਤ ਦੇ ਨਾਲ ਜਿੱਤਾਂ ਪ੍ਰਾਪਤ ਕਰਕੇ ਆਪਣੇ ਪੰਜਾਬ ਦੇ ਵਿੱਚ ਪਰਤੇਗਾ। ਹੁਣ ਮੈਂ ਬੇਨਤੀ ਕਰਦਿਆਂ ਭਾਈ ਪ੍ਰਿਥੀਪਾਲ ਸਿੰਘ ਜੀ ਬਰਿਆਣਾ, ਉਹਨਾਂ ਤੋਂ ਉਪਰੰਤ ਭਾਈ ਬਸੰਤ ਸਿੰਘ ਜੀ 5 ਹੱਥਾਂ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਜੀ ਲਾਉਣਾ ਨਹੀਂ, ਹੱਥ ਜੀ ਫੜੋ। ਸਤਿਕਾਰਯੋਗ ਗੁਰੂ ਪਿਆਰੀ ਸੰਗਤ ਜੀ ਅਤੇ ਹੋਰ ਦੂਰੋਂ ਚੱਲ ਕੇ ਆਏ ਹੋਏ ਇਸ ਮੋਰਚੇ ਵਿੱਚ, ਕਿਉਂਕਿ ਇਹ ਵੀ ਇੱਕ ਮੋਰਚਾ ਹੀ ਆ, ਆਓ ਗੱਜ ਵੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਵਾਜ਼ ਦਿੱਲੀ 'ਤੇ ਪਹੁੰਚਾਉਣੀ, ਇਹ ਤਾਂ ਵੈਸੀ 'ਤੇ ਵੀ ਨਹੀਂ ਜਾ ਰਹੇ ਬਾਈ, ਆਓ ਗੱਜ ਕੇ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਠੰਡ ਹੋਈ ਆ ਤਾਂ ਠੰਡ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਜੋਸ਼ ਭਰਨਾ ਚਾਹੀਦਾ। ਸੋ ਆਓ ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਸਾਡੇ ਹੱਕ, ਸਾਡੇ ਹੱਕ, ਕਾਲੇ ਕਾਨੂੰਨ, ਕਾਲੇ ਕਾਨੂੰਨ। ਬੋਲੇ ਸੋ ਨਿਹਾਲ। ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਆਪ ਜੀ ਨੂੰ ਭਾਰਤ ਸਰਕਾਰ ਦੇ ਇਸ ਵੇਲੇ ਦੇ ਹਾਕਮਾਂ ਵੱਲੋਂ ਜੋ ਭਾਰਤ ਵਿੱਚ ਕਿਸਾਨਾਂ ਦੇ ਨਾਲ ਜਾਂ ਮਜ਼ਦੂਰਾਂ ਦੇ ਨਾਲ ਜੋ ਵਿਹਾਰ ਕੀਤਾ ਜਾ ਰਿਹਾ ਉਹ ਸਾਰਾ ਹੀ ਤੁਹਾਨੂੰ ਆਪਣੇ ਲਫ਼ਜ਼ਾਂ ਰਾਹੀਂ ਬਿਆਨ ਕੀਤਾ। ਸੋ ਆਪਾਂ ਗੱਲ ਕਰਦੇ ਹਾਂ ਕਿ ਇਹ ਕਾਨੂੰਨ ਖਤਰਨਾਕ ਕਿਵੇਂ ਨੇ। ਸੋ ਇਹ ਜਿਹੜਾ ਮਾਡਲ ਹੈ ਇਹ ਮੋਦੀ ਹੁਰੀ ਲਾਗੂ ਕਰ ਰਹੇ ਨੇ। ਸੋ ਇਹ ਪਹਿਲਾ
ਇਹ ਵੀ ਇਹ ਜਿਹੜਾ ਪਹਿਲਾਂ ਵੀ ਵਿਚਾਰਿਆ ਗਿਆ ਇੱਥੋਂ ਆਉਣ ਵਾਲੀਆਂ ਪਹਿਲੀਆਂ ਗੌਰਮੈਂਟਾਂ ਨੇ ਵੀ ਇਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਪਰ ਇੰਨੀ ਛੇਤੀ ਜਿੰਨੀ ਛੇਤੀ ਇਹਨਾਂ ਨੇ ਲਾਗੂ ਕੀਤਾ ਉਹ ਕਰ ਨਹੀਂ ਸਕੇ ਸੋ ਇੱਕ ਸੰਸਥਾ ਹੈ ਉਹਦਾ ਨਾਂ ਹੈ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਜਿਨ੍ਹਾਂ ਦੇ ਨਾਲ ਇਹਨਾਂ ਦਾ ਸਮਝੌਤਾ ਇੱਕ ਸਾਈਨ ਹੋਇਆ ਕਿ ਜਿਹੜਾ ਅਸੀਂ ਅੱਜ ਪੰਜਾਬ ਦੇ ਵਿੱਚ ਖੇਤੀ ਦਾ ਜਨਸਾਂ ਦਾ ਭਾਅ ਮੰਗਦੇ ਹਾਂ ਉਹਨਾਂ ਨੂੰ ਖਤਮ ਕਰਨ ਵਾਸਤੇ ਇੱਕ ਗਲੋਬਲਾਈਜੇਸ਼ਨ ਕਰਨ ਵਾਸਤੇ ਜਿਵੇਂ ਖੁੱਲ੍ਹੀ ਮੰਡੀ ਕਹਿੰਦੇ ਆ ਉਹਨੂੰ ਪੰਜਾਬੀ ਦੇ ਵਿੱਚ ਖੁੱਲ੍ਹੀ ਮੰਡੀ ਬਣਾਉਣ ਲਈ ਇਹ ਯਤਨ ਹੋ ਰਹੇ ਆ ਸੋ ਸਭ ਤੋਂ ਪਹਿਲਾਂ ਇਹ ਖੁੱਲ੍ਹੀ ਮੰਡੀ ਜਿਹੜੀ ਆ ਇਹਦਾ ਮਾਡਲ ਆ ਜਿਹੜਾ ਉਹ ਲਾਗੂ ਕੀਤਾ ਗਿਆ ਸੀ ਚਿੱਲੀ ਵਿੱਚ ਉਸ ਤੋਂ ਬਾਅਦ ਲਾਗੂ ਕੀਤਾ ਗਿਆ ਅਮਰੀਕਾ ਦੇ ਵਿੱਚ ਅਮਰੀਕਾ ਤੋਂ ਬਾਅਦ ਆਇਆ ਇੰਗਲੈਂਡ ਵਿੱਚ ਇੰਗਲੈਂਡ ਤੋਂ ਬਾਅਦ ਸਾਰੇ ਯੂਰਪ ਦੇ ਵਿੱਚ ਸੋ ਇਸ ਵੇਲੇ ਅਮਰੀਕਾ ਦੇ ਵਿੱਚ ਸਿਰਫ ਕੇਵਲ ਤੇ ਕੇਵਲ 2% ਕਿਸਾਨ ਨੇ ਉਹ ਕਿਸਾਨੀ ਕਿਉਂ ਨਹੀਂ ਕਰ ਰਹੇ ਕਿਉਂਕਿ ਉਹ ਲਾਭਦਾਇਕ ਨਹੀਂ ਰਹੀ ਸੋ ਇਸ ਪੰਜਾਬ ਦੇ ਵਿੱਚ ਜਿਹਨੂੰ ਕਦੇ ਜਦੋਂ 1962 ਤੋਂ ਪਹਿਲਾਂ ਜਦੋਂ ਹਿੰਦੁਸਤਾਨ ਨੂੰ ਕਣਕ ਬਾਹਰਲੇ ਮੁਲਕਾਂ ਤੋਂ ਮੰਗਾਉਣੀ ਪੈਂਦੀ ਸੀ ਤਾਂ ਉਸ ਵੇਲੇ ਇੰਦਰਾ ਗਾਂਧੀ ਨੇ ਜਿਹੜੇ ਮਾਹਰ ਸੀ ਉਸ ਵੇਲੇ ਖੇਤੀ ਦੇ ਉਹਨਾਂ ਨਾਲ ਸਲਾਹ ਕਰਕੇ ਅਤੇ ਇਸ ਪੰਜਾਬ ਦੇ ਵਿੱਚ ਹਰਿਆਣੇ ਵਿੱਚ ਅਤੇ ਉੱਤਰ ਪ੍ਰਦੇਸ਼ ਦਾ ਕੁਝ ਇਲਾਕਾ ਉੱਥੇ ਹਰੀ ਕ੍ਰਾਂਤੀ ਲਿਆਂਦੀ ਉਹਨੂੰ ਹਰੀ ਕ੍ਰਾਂਤੀ ਦਾ ਨਾਂ ਦਿੱਤਾ ਉਹਦੇ ਨਾਲ ਜਿਹੜਾ ਸੀਗਾ 1965 ਦੇ ਵਿੱਚ 1962 ਦੇ ਵਿੱਚ ਜਦੋਂ ਜੰਗ ਲੱਗੀ ਆ ਕਿਉਂਕਿ ਉਦੋਂ ਜਿਹੜੀ ਕਣਕ ਆ ਉਹ ਅਮਰੀਕਾ ਤੋਂ ਮੰਗਾਈ ਜਾਂਦੀ ਸੀ ਅਤੇ ਅਮਰੀਕਾ ਨੇ ਹਿੰਦੁਸਤਾਨ ਉੱਤੇ ਦਬਾਅ ਪਾਇਆ ਕਿ ਜੇ ਤੂੰ ਸਮਝੌਤਾ ਨਹੀਂ ਕਰੋਗੇ ਤਾਂ ਅਸੀਂ ਜਿਹੜਾ ਆ ਉਹ ਤੁਹਾਨੂੰ ਕਣਕ ਦੇਣੀ ਬੰਦ ਕਰ ਦਿਆਂਗੇ ਸੋ ਪੰਜਾਬ ਨੇ ਹਰਿਆਣੇ ਨੇ ਅਤੇ ਉੱਤਰ ਪ੍ਰਦੇਸ਼ ਦੇ ਉਸ ਇਲਾਕੇ ਨੇ ਇਸ ਭਾਰਤ ਨੂੰ ਆਤਮ ਨਿਰਭਰ ਕੀਤਾ ਜਿਹਨੂੰ ਕਹਿੰਦੇ ਕਿ ਹਰੀ ਕ੍ਰਾਂਤੀ ਆਉਣ ਨਾਲ ਜਿਹੜਾ ਝੋਨਾ ਅਤੇ ਕਣਕ ਬਹੁਤ ਪੈਦਾਵਾਰ ਹੋਈ ਸੋ ਇਹ ਜਿਹੜੀ ਖੁੱਲ੍ਹੀ ਮੰਡੀ ਹੈ ਇਹਦੇ ਨਾਲ ਸਾਨੂੰ ਨੁਕਸਾਨ ਕੀ ਹੋਵੇਗਾ ਜਿਵੇਂ ਮੋਦੀ ਆ ਕਈ ਵਾਰ ਇੱਥੇ ਗੋਰਿਆਂ ਨਾਲ ਗੱਲ ਹੁੰਦੀ ਜਦੋਂ ਕਹਿੰਦੇ ਜਿਹੜਾ ਤੁਹਾਡੇ ਦੇਸ਼ ਦਾ ਪ੍ਰਧਾਨ ਮੰਤਰੀ ਆ ਉਹਨਾਂ ਨੇ ਬਹੁਤ ਪ੍ਰੋਬਲਮਾਂ ਕ੍ਰੀਏਟ ਕੀਤੀਆਂ ਜਦੋਂ ਅਸੀਂ ਪ੍ਰੋਬਲਮ ਦੱਸਦੇ ਉਹ ਕਹਿੰਦੇ ਤੈਨੂੰ ਹੋਣੀਆਂ ਹੀ ਸੀ ਅਸੀਂ ਪੁੱਛਿਆ ਕਿਉਂ ਕਹਿੰਦੇ ਜੇ ਇੱਕ ਚਾਹ ਵੇਚਣ ਵਾਲੇ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਂਗੇ ਤਾਂ ਦੇਊਗਾ ਕੀ ਤੁਹਾਨੂੰ ਉਹਦੇ ਕਹਿਣ ਦਾ ਮਤਲਬ ਕਿ ਜੇ ਪੜ੍ਹਿਆ ਲਿਖਿਆ ਬੰਦਾ ਹੁੰਦਾ ਤਾਂ ਸਾਰੇ ਵਰਗਾਂ ਲਈ ਕੰਮ ਕਰਦਾ ਉਹ ਸੋ ਇਸ ਵੇਲੇ ਜਿਹੜੇ ਵੀ ਅਡਾਨੀ ਅਤੇ ਅੰਬਾਨੀ ਦਾ ਆਪਾਂ ਨਾਂ ਲੈ ਰਹੇ ਹਾਂ ਬੜੇ ਹੀ ਵਿਉਂਤਮਾਨ ਤਰੀਕੇ ਦੇ ਨਾਲ ਜਿਹੜੇ ਪੰਜਾਬ ਦੇ ਵਿੱਚ ਬਾਦਲ ਹੁਰੀ ਸੀ ਉਹਨਾਂ ਨੇ ਆਪ ਇਹਨਾਂ ਨੂੰ ਜ਼ਮੀਨਾਂ ਦਵਾ ਕੇ ਵੱਡੇ ਵੱਡੇ ਸਟੋਰ ਜਿਹੜੇ ਅਡਾਨੀ ਦੇ ਉਹ ਬਣਾਏ ਆ ਉਹ ਅਡਾਨੀ ਅਤੇ ਅੰਬਾਨੀ ਦਾ ਆਪਸ ਵਿੱਚ ਕੀ ਸਮਝੌਤਾ ਕਿ ਜਿਹੜੀਆਂ ਫਸਲਾਂ ਉਹ ਅੰਬਾਨੀ ਨੇ ਔਨਲਾਈਨ ਖਰੀਦਣੀਆਂ ਉਹਦੀਆਂ ਜਿਹੜੀਆਂ ਫਰਮਾਂ ਉਹ ਖਰੀਦਣਗੀਆਂ ਅਤੇ ਜਿਹੜਾ ਸਟੋਰ ਕਰਨ ਦਾ ਕੰਮ ਆ ਜਾਂ ਟਰਾਂਸਪੋਰਟ ਦਾ ਕੰਮ ਆ ਉਹ ਅਡਾਨੀ ਦਾ ਆ ਸੋ ਇਸ ਨਾਲ ਜਦੋਂ ਇਹ ਪਹਿਲਾਂ ਇਹ ਕਾਨੂੰਨ ਹੁੰਦਾ ਸੀ ਜੇ ਕੋਈ ਜਮ੍ਹਾਂਖੋਰੀ ਕਰਦਾ ਉਹਨੂੰ ਸਜ਼ਾ ਹੁੰਦੀ ਸੀ ਉਹਦਾ ਲਾਇਸੈਂਸ ਕੈਂਸਲ ਹੋ ਜਾਂਦਾ ਸੀ ਸੋ ਇਸ ਵੇਲੇ ਜਿਹੜੀ ਵੀ ਇਹ ਜਮ੍ਹਾਂਖੋਰੀ ਕਰਨਗੇ ਉਹ ਜਮ੍ਹਾਂਖੋਰੀ ਕਰਨ ਦੇ ਉੱਤੇ ਕੋਈ ਕੇਸ ਨਹੀਂ ਹੋਊਗਾ ਕੋਈ ਉਹਨਾਂ ਨੂੰ ਪੁੱਛੂਗਾ ਨਹੀਂ ਵੀ ਤੁਸੀਂ ਕਿਉਂ ਕੀਤੀ ਆ ਜੇ ਅੱਜ 20 ਰੁਪਈਆਂ ਦੀ ਚੀਜ਼ ਲਈ ਆ ਅਤੇ ਅਗਲੇ ਸਾਲ ਆ ਜਿਹੜਾ ਉਹ 29 ਰੁਪਈਆਂ ਨੂੰ ਵੇਚ ਵਾਹਿਗੁਰੂ 39 ਰੁਪਈਆਂ ਨੂੰ ਵੇਚ ਸਕਦੇ ਆ ਅਤੇ ਜੇ ਇਸ ਸਾਲ ਉਹਨਾਂ 39 ਨੂੰ ਵੇਚੀ ਤਾਂ ਅਗਲੇ ਸਾਲ ਤੁਸੀਂ ਹਿਸਾਬ ਲਾ ਲਓ ਕਿ 40 ਤੋਂ ਇੱਕ ਵਾਹਿਗੁਰੂ 80 ਤੋਂ ਇੱਕ ਘੱਟ 79 ਰੁਪਈਏ ਨੂੰ ਵੇਚ ਸਕਦੇ ਕੋਈ ਕੇਸ ਨਹੀਂ ਕੋਈ ਨਹੀਂ ਪੁੱਛੂਗਾ ਸੋ ਇਹਦੇ ਨਾਲ ਜਿਹੜਾ ਇਹ ਕੇਵਲ ਅਤੇ ਕੇਵਲ ਕਿਸਾਨ ਨੂੰ ਘਾਟਾ ਨਹੀਂ ਹੋਣਾ ਜਿਹੜਾ ਮਜ਼ਦੂਰ ਆ ਉਹ ਖਤਮ ਹੋ ਜਾਊਗਾ ਜਿਹੜੀਆਂ ਮਜ਼ਦੂਰ ਦਿਹਾੜੀਆਂ ਕਰਕੇ ਖੇਤਾਂ ਦੇ ਵਿੱਚ ਨਾਲ ਜ਼ਿਮੀਂਦਾਰਾਂ ਦੇ ਆਪਣੀ ਰੋਟੀ ਰੋਜ਼ੀ ਤੋੜਦਾ ਉਹਦੀ ਰੋਟੀ ਰੋਜ਼ੀ ਜਾਂਦੀ ਲੱਗੂ ਕਿਉਂਕਿ ਕਈ ਪਿੰਡ ਜਿਹੜੇ 1000 ਏਕੜ ਇਹਨਾਂ ਨੇ ਆਪਣੇ ਕੋਲ ਅਕਵਾਇਰ ਕਰ ਲੈਣੇ ਆ ਉਹਦੇ ਨਾਲ ਕੀ ਹੋਣਾ ਕਿ ਜਿਹਨਾਂ ਨੇ ਆਪਣੀਆਂ ਮਸ਼ੀਨਾਂ ਲਾ ਕੇ ਉਸ ਸਿਸਟਮ ਨੂੰ ਅੱਗੇ ਲਿਆ ਕੇ ਮਜ਼ਦੂਰੀ ਖਤਮ ਕਰ ਦੇਣੀ ਆ ਉਸ ਤੋਂ ਅੱਗੇ ਕੀ ਹੋਊ ਜਿਹੜੀ ਮਿਡਲ ਕਲਾਸ ਆ ਇਸ ਵੇਲੇ ਉਹ ਸਾਥ ਨਹੀਂ ਦੇ ਰਹੀ ਕਿਸਾਨਾਂ ਦਾ ਜਾਂ ਹੋਰ ਇਹ ਜਿੰਨਾ ਵੀ ਸਟੋਰ ਕਰਕੇ ਸਮਾਨ ਮਹਿੰਗਾ ਕਰਕੇ ਜਦੋਂ ਲਿਆਉਣਗੇ ਚਾਹੇ ਕੋਈ 20,000 ਤਨਖਾਹ ਲੈਂਦਾ ਜਾਂ 25 ਲੈਂਦਾ ਉਹਨੂੰ ਸਟੋਰ ਦੇ ਵਿੱਚੋਂ ਜਦੋਂ ਮਿਲੂਗੀ ਤਾਂ ਮਿਲੂਗੀ ਮਹਿੰਗੇ ਭਾਈ ਮਹਿੰਗਾਈ ਹੋ ਜੂਗੀ ਇਹਨਾਂ ਦਾ ਸਿਸਟਮ ਇਹ ਆ ਕਿ ਦੇਸ਼ ਵਿੱਚ ਭੁੱਖਮਰੀ ਹੋ ਜਾਊਗੀ
फॉर एग्जाम्पल एक मुल्क दे विच होया सी, मैनूं नां नहीं याद कि उन्होंने जो इस तरह खुली खेती का कर दिता, खुली मंडी का कर दिता, तो उन्होंने जोड़े उस वेले वे वे सरमाएदार सी उन्होंने गौरमेंट के नाल जो ना बनी उन्होंने वो फसलियाँ फसलें बीजनिया शुरू कर दतिया जिन्हों की लड़ नहीं सी एक्सपोर्ट करने वास्ते, जिन्हों की लड़ सी वह घट कर दतिया, वो उत्थे की होया भुखमरी पै गई। सो ये हिंदुस्तान एक भुखमरी वाले पासे लैके जा रहे हैं जिस तो सानू सचेत होने की लोड़ आ। सो इस वेले असी बारह विदेशों में बैठे हुए सारे ही जिन्हें भी पंजाबी हैं असी उन्हां सिखां वाहिगुरू उन्हां किसानां की हमायत करते, उन्हां मजदूरों की हमायत करते हैं, क्योंकि इस तो पहला जिवें सतनाम सिंह ने रेवोल्यूशन की गल की कि फ्रांस के भी कहते रेवोल्यूशन आया से जो राजा लुई सीगा इत्थे। सो उदों भी इंसान वाहिगुरू किसानां नूं कोई इंसाफ नहीं मिलिया, जे कम्युनिस्ट रेवोल्यूशन आया तां भी किसानां नूं कोई इंसाफ नहीं मिलिया, जे हिंदुस्तान दे विच भी इस वेले जे किसान संघर्ष कर रहे हैं तो संघर्ष आम लोगों का बन गया, सानू बनाउणा चाहीदा। सो सानू वध चढ़ के इन्हां दे नाल खलोना चाहीदा, तो असीं उन्हां तां ये कह देना चाहुंदे हां कि जदों तक भी तुहाडा अंदोलन चलता असीं तुहाडे नाल आ। सो इन्ना कुछ कहिंदा होया मैं खिमा दा जाचक हाँ, आओ फतेह गजाओ, वाहिगुरु जी का खालसा वाहिगुरु जी की फतेह। किसान मजदूर एकता जिंदाबाद, किसान मजदूर एकता जिंदाबाद, साडे हक इत्थे रख, साडे हक इत्थे रख, काले कानून वापस करो, काले कानून वापस करो, बोले सो निहाल ओ श्री अकाल। सारे बुलारियां नूं बेनती है जी वे टाइम का जरूर ख्याल रखा जाए, क्योंकि अपने कोल टाइम जदों हो गया तो जिहड़े साडे कोल साडे सिक्योरिटी वाले आए आ उन्होंने सानू बहुता टाइम गांह जाण नहीं देना। सो बेनती आ वे हुण भाई बसंत सिंह जी पंज हत्थ आ, उन्हां तों बाद विच भाई मुखविंदरपाल सिंह जी भी स्टेज दे लागे आ जाण। भाई बसंत सिंह जी पंज हत्थ आ, अज भारत की जालम सरकार वालों जो किसाना मारू नीतियां ते काले कानून थोपण के विरुद्ध अज है पैरस तीसरा जिहड़ा रोस मुजहरा कर ले पहुंचियां समुचियां संगतां, भावें कि अपने कामकार छड्ड के इन्नी पिछे मीह भी पैंदा सी इस मौसम के विच पहुंचियां। सो गज के फतेह बुलाई, वाहेगुरू जी का खालसा वाहेगुरू जी की फतेह। सारे वक् वक् बुलारियां ने बहुत विस्तार विच दस्या है कि किस तरह जिहड़ी उत्थों दी हिंदू तवी RSS मोदी सरकार है, जिस दे पिछे जिहड़ा नागपुर तो RSS दा झंडा काम कर रहा है, उस दे तहत किवें के एक हिंदू भारत नूं कंपनी दे थ्रू बनाया जा रहा है ते उत्थों लोकतंत्र दा घाण कीता जा रहा है। इस तो पहलो ये पहले किसान बिल नहीं, इस तो पहलों भी जेडे के तीन चार जेडे बिल SEA NIA अते तीन धारा 300 खत्म करके उतों की जेड़ा जम्मू कश्मीर स्टेट से उसनों त्रोड़ दिता गया, उन्हां वालों इस तो भी घातक जेड़े होर अगे कानून आने हैं। पर इस जदों भी के भारत के उत्ते मुगल सरकार या दुश्मन चढ़ गया उहदियां जिहड़ियां ब्रेकां सानूं पंजाब ने लाइया, तो हुण जिहड़े काले कानून जिहड़े मोदी वल्लों बनाए गए हन इस नूं भी भावें कि अज पूरे देश का समर्थन मिल रहा है, यह जिहड़ी किसान लहर है दिनों दिन वधदी जा रही है, पर जे इस नूं इहदा मूंह तोड़वां जवाब दिता तां यह लहर पंजाब दे विच उठी, क्योंकि पंजाबी सूरवीर योधे हन हमेशा जुल्म दे खिलाफ, भावें कि उह किसे भी उत्ते जुर्म होया साडे गुरुआं ने कुरबानियां दित्तियां उस सिद्धांत नूं लै के अज यह जिहड़ा भाईचारा है अज सब तो मूहरे आया है। तुसीं वेख रहे हो कि किस तरह कह रहे हैं कि पंजाब जिहड़ा है साडा वड्डा भरा है। सो जिथे भावें कि इस अंदोलन कई तरीकों के नाल खत्म करने की कोशिश की, पर अज भी जी गलबात सी उन्होंने साफ कह दिता कि असी जे कानून रद्द नहीं करांगे, पर शाबाश है उन्होंने किसान आगुआ दे ते उत्थे जिहड़े किसान हजारों की गिनती बैठे ने वो कहिंदे हन जां तां साडियां लाशां जाणगियां ते जां फिर ये कानून रद्द होणगे। सो ये जिहड़ी एक आर पार की लड़ाई लड़ी जा रही है,
ਜਿਸ ਦੇ ਵਿੱਚ ਫਰਾਂਸ ਨੇ ਵੀ ਇੱਥੋਂ ਗੁਰਦੁਆਰਾ ਸਿੰਘ ਸਭਾ ਬਵੀਨੀ ਵੱਲੋਂ ਸਰਦੀ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਵੱਲੋਂ ਸਮੁੱਚੇ ਗੁਰਦੁਆਰੇ ਸਹਿਯੋਗ ਦੇ ਨਾਲ ਜੋ ਇਹ ਤੀਸਰਾ ਜਿਹੜਾ ਮੁਜ਼ਾਹਰਾ ਕੀਤਾ ਜਾ ਰਿਹਾ ਹੈ ਉਹ ਬਹੁਤ ਬਹੁਤ ਅਸੀਂ ਸੰਗਤਾਂ ਦੇ ਵੀ ਧੰਨਵਾਦੀ ਹਾਂ ਅਤੇ ਆਸ ਵੀ ਕਰਦੇ ਹਾਂ ਕਿ ਇਹ ਲੜਾਈ ਬਹੁਤ ਲੰਮੀ ਹੈ ਸੋ ਆਉਣ ਵਾਲੇ ਸਮੇਂ ਵਿੱਚ ਜੇਕਰ ਇਹ ਮਸਲਾ ਛੇਤੀ ਨਾ ਹੱਲ ਹੋਇਆ ਤਾਂ ਹੋਰ ਵੀ ਇਸ ਤੋਂ ਵੱਡੇ ਪੱਧਰ ਤੇ ਮੁਜ਼ਾਹਰੇ ਕਰਨੇ ਪੈਣਗੇ ਸੋ ਮੈਂ ਜ਼ਿਆਦਾ ਵਿਸਤਾਰ ਦੇ ਵਿੱਚ ਨਾ ਜਾਂਦਾ ਹੋਇਆ ਸਮੁੱਚੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਫਤਿਹ ਬੁਲਾਉਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਬਸੰਤ ਸਿੰਘ ਜੀ ਨੇ ਬੜੇ ਵਿਸਤਾਰਪੂਰਵਕ ਆਪਾਂ ਨੂੰ ਕਿਸਾਨੀ ਸੰਘਰਸ਼ ਬਾਰੇ ਦੱਸਿਆ ਸੋ ਅਸੀਂ ਧੰਨਵਾਦ ਕਰਦੇ ਹਾਂ ਭਾਈ ਬਸੰਤ ਸਿੰਘ ਜੀ ਦਾ ਹੁਣ ਮੈਂ ਬੇਨਤੀ ਕਰਦਾ ਹਾਂ ਭਾਈ ਮੁਖਤਿਆਰਪਾਲ ਸਿੰਘ ਜੀ ਉਹ ਸਟੇਜ 'ਤੇ ਆ ਜਾਣ ਅਤੇ ਆਪਣਾ ਸਮਾਂ ਲੈਣ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਹੁਣ ਭਾਈ ਮੁਖਤਿਆਰਪਾਲ ਸਿੰਘ ਜੀ ਬੋਲਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਭਾਰਤ ਭਾਰਤ ਅਸੀਂ ਭਾਰਤੀ ਲੋਕ ਹਾਂ ਹਿੰਦੁਸਤਾਨ ਦੇ ਲੋਕ ਨਹੀਂ ਅਸੀਂ ਭਾਰਤ ਦੇ ਵਸਨੀਕ ਲੋਕ ਹਾਂ ਅਸੀਂ ਭਾਰਤ ਵਿੱਚੋਂ ਆਏ ਹਾਂ ਫਰਾਂਸ ਵਿੱਚ ਮਜ਼ਦੂਰੀ ਕਰਨ ਆਏ ਲੇਕਿਨ ਉਹਨਾਂ ਲੋਕਾਂ ਨੇ ਸਾਨੂੰ ਇੱਥੋਂ ਤੱਕ ਕਾਇਲ ਕਰ ਦਿੱਤਾ ਕਿ ਅਸੀਂ ਹਰ ਗੱਲ ਨਾਲ ਹਿੰਦੁਸਤਾਨ ਹਿੰਦੁਸਤਾਨ ਲੇਕਿਨ ਜਦੋਂ ਵੀ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ ਅਤੇ ਮੋਦੀ ਮੀਡੀਆ ਜਾਂ ਮਨੁਵਾਦੀ ਮੀਡੀਆ ਉਹ ਕੰਨ ਇਸ ਤਰ੍ਹਾਂ ਚੱਕ ਲੈਂਦਾ ਕਿ ਜਿਸ ਤਰ੍ਹਾਂ ਅਸੀਂ ਖਾਲਿਸਤਾਨ ਬਣਾ ਕੇ ਬੈਠ ਗਏ ਉਹ ਸਾਨੂੰ ਇੰਨਾ ਭੰਡਦਾ ਇੱਥੋਂ ਤੱਕ ਕਿ ਸਾਡੇ 'ਤੇ FRIਆਂ ਦਰਜ ਕਰਕੇ ਸਾਡੇ ਨੌਜਵਾਨ ਪੰਜਾਬ ਦੇ ਮੁੰਡਿਆਂ ਨੂੰ ਜੇਲ੍ਹਾਂ ਵਿੱਚ ਧੱਕ ਦਿੱਤਾ ਜਾਂਦਾ ਲੇਕਿਨ ਅਸੀਂ ਲੋਕ ਹਾਂ ਉਹਨਾਂ ਦੀ ਮਸ਼ਹੂਰੀ ਐਡ ਕਰਦੇ ਹਾਂ ਹਰ ਗੱਲ ਨਾਲ ਹਿੰਦੁਸਤਾਨ ਤੁਸੀਂ ਚਾਰ ਭਰਾ ਚੱਲ ਜਾਓ ਭਾਰਤ ਦੀ ਅੰਬੈਸੀ ਦੇ ਬਾਹਰ ਲਿਖ ਕੇ ਲਿਖਿਆ ਪੜ੍ਹ ਕੇ ਦੇਖੋ ਕਿ ਭਾਰਤ ਦੀ ਅੰਬੈਸੀ ਲਿਖਿਆ ਹੋਊਗਾ ਇੰਡੀਅਨ ਅੰਬੈਸੀ ਲਿਖਿਆ ਹੋਊ ਨਾ ਕਿ ਹਿੰਦੁਸਤਾਨ ਅੰਬੈਸੀ ਅਸੀਂ ਹਿੰਦੁਸਤਾਨ ਦੀ ਅੰਬੈਸੀ ਨਹੀਂ ਲਿਖਣ ਦੇਵਾਂਗੇ ਕਿਉਂਕਿ ਜਿਹੜਾ ਭਾਰਤ ਦਾ ਕਾਨੂੰਨ ਹੈ 32 ਡਿਗਰੀਆਂ ਔਰ 9 ਲੈਂਗੁਏਜ ਬਚੇਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਲਿਖਿਆ ਸੀ ਲੇਕਿਨ ਅੱਜ ਚਾਹ ਵੇਚਣ ਵਾਲਾ ਮੋਦੀ ਉਸ ਕਾਨੂੰਨ ਨੂੰ ਰੱਦ ਕਰ ਰਿਹਾ ਕਿਉਂ ਰੱਦ ਕਰ ਰਿਹਾ ਕਿਉਂਕਿ ਦੁਬਾਰਾ ਮਨੂ ਸਮ੍ਰਿਤੀ ਲਾਗੂ ਕਰਨੀ ਚਾਹੁੰਦਾ ਅਸੀਂ ਮਨੂ ਸਮ੍ਰਿਤੀ ਦੇ ਨਹੀਂ ਹੱਕ ਵਿੱਚ ਨਹੀਂ ਬਾਬਾ ਸਾਹਿਬ ਨੇ 25 ਦਸੰਬਰ 1927 ਨੂੰ ਮਨੂ ਸਮ੍ਰਿਤੀ ਨੂੰ ਅੱਗ ਲਾ ਦਿੱਤੀ ਲੇਕਿਨ ਇਹ ਮਨੂਵਾਦੀ ਲੋਕਾਂ ਨੇ ਇੱਕ ਵਾਰੀ ਵੀ ਉਸਦਾ ਵਿਰੋਧ ਨਹੀਂ ਕੀਤਾ ਕਿਉਂਕਿ ਜੇ ਉਸਦਾ ਵਿਰੋਧ ਕਰਦੇ ਉਹ 32 ਡਿਗਰੀਆਂ ਦਾ ਮਾਲਕ ਸੀ ਉਹਨੇ ਪੂਰੀ ਦੁਨੀਆ ਦਾ ਸੰਵਿਧਾਨ ਪੜ੍ਹ ਕੇ ਫਿਰ ਭਾਰਤ ਦਾ ਸੰਵਿਧਾਨ ਬਣਾਇਆ 1947 ਤੋਂ ਬਾਅਦ ਅੱਜ ਤੱਕ ਕਿਸੇ ਕਿਸਾਨ ਨੂੰ ਕੋਈ ਪ੍ਰੋਬਲਮ ਨਹੀਂ ਆਈ ਲੇਕਿਨ ਇਸ ਮੋਦੀ ਨੇ 3 ਕਾਨੂੰਨ ਲਾਗੂ ਕੀਤੇ 3 ਲਾਈਨਾਂ ਚੇਂਜ ਕੀਤੀਆਂ ਤਾਂ ਸਾਨੂੰ ਅਰਬਾਂ ਖਰਬਾਂ ਦਾ ਅੰਦੋਲਨ ਦਿੱਲੀ ਦੇ ਵਿੱਚ ਲਾਉਣਾ ਪੈ ਗਿਆ ਔਰ ਸਾਡੇ 60 ਤੋਂ ਉੱਪਰ ਸਾਡੇ ਕਿਸਾਨ ਵੀਰ ਸ਼ਹਾਦਤਾਂ ਪਾ ਗਏ ਪਰ ਅੱਜ ਵੀ 70 ਸਾਲ ਦੇ 80 ਸਾਲ ਦੇ ਬਜ਼ੁਰਗ ਇਹਨਾਂ ਠੰਡ ਦੇ ਵਿੱਚ ਦਿੱਲੀ ਦੀਆਂ ਸੜਕਾਂ 'ਤੇ ਸੰਘਰਸ਼ ਕਰ ਰਹੇ ਹਨ ਅੰਦੋਲਨ ਕਰ ਰਹੇ ਹਨ ਮੋਦੀ ਦੀਆਂ ਮਕਾਨਾਂ ਦੇ ਰਹੇ ਹਨ ਕਿਉਂ ਦੇ ਰਹੇ ਹਨ ਕਿਉਂਕਿ ਇੱਕ ਅਨਪੜ੍ਹ ਨੇ ਬਾਬਾ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਨੂੰ 3 ਲਾਈਨਾਂ ਚੇਂਜ ਕੀਤੀਆਂ ਤੇ ਸਾਨੂੰ ਸੜਕਾਂ ਤੇ ਆਉਣਾ ਪਿਆ ਸਾਨੂੰ ਘਰੋਂ ਬੇਘਰ ਹੋਣਾ ਪਿਆ ਦਸੰਬਰ ਦਾ ਮਹੀਨਾ ਸ਼ਹਾਦਤਾਂ ਦਾ ਮਹੀਨਾ ਸਰਬ ਵੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੂਰਾ ਵੰਸ਼ ਵਾਰਿਆ ਅਸੀਂ ਉਹ ਲੋਕ ਹਾਂ ਜਿਹੜੇ ਸ਼ਹਾਦਤਾਂ ਨੂੰ ਗਲ ਵਿੱਚ ਪਾ ਕੇ ਅਸੀਂ ਫਸਟ ਲਾਈਨ ਵਿੱਚ ਖੜ ਜਾਂਦੇ ਹਾਂ ਲੇਕਿਨ ਤੁਸੀਂ ਅੱਜ ਗੁਜਰਾਤ ਦੀ ਧਰਤੀ ਤੋਂ ਮੈਨੂੰ ਇੱਕ ਵੀ ਨਾਂ ਦਿਖਾ ਦਿਓ ਜਿਹਨੇ ਸ਼ਹਾਦਤਾਂ ਦਿੱਤੀਆਂ ਹੋਣ ਪੰਜਾਬ ਦੀ ਉਹ ਪੰਜਾਬੀਅਤ ਅਸੀਂ ਜ਼ਿੰਦਾ ਰੱਖਣੀ ਚਾਹੁੰਦੇ ਹਾਂ ਜਿਹਨੂੰ ਇਹ ਖਤਮ ਕਰਨਾ ਚਾਹੁੰਦੇ ਆ ਲੇਕਿਨ ਅਸੀਂ ਚਾਹੇ ਫਰਾਂਸ ਦੀ ਧਰਤੀ ਹੈ ਚਾਹੇ ਕੈਨੇਡਾ ਅਮਰੀਕਾ ਦੀ ਧਰਤੀ 'ਤੇ ਹਰ ਜਗ੍ਹਾ ਸੰਘਰਸ਼ ਹੋ ਰਿਹਾ ਹੈ ਕਿਉਂ ਸੰਘਰਸ਼ ਹੋ ਰਿਹਾ ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ ਹਾਂ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠਾਂ ਰਹਿਣ ਵਾਲੇ ਲੋਕ ਹਾਂ ਜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ 35 ਮਹਾਂਪੁਰਸ਼ ਇਕੱਠੇ ਹੋ ਕੇ ਬੈਠ ਸਕਦੇ ਆ ਤੇ ਅਸੀਂ ਇਸ ਸੰਘਰਸ਼ ਦੇ ਵਿੱਚ ਹਰ ਕਾਸਟ ਇਕੱਠੀ ਹੋ ਕੇ ਬੈਠ ਸਕਦੇ ਹਾਂ ਤਾਂ ਕਿ ਅਸੀਂ ਇਹਨਾਂ ਲੋਕਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ ਅਸੀਂ ਕਿਸੇ ਦੇ ਗੁਲਾਮ ਨਹੀਂ ਪੰਜਾਬੀ ਕਿਸੇ ਦੇ ਗੁਲਾਮ ਨਹੀਂ ਪੰਜਾਬੀਅਤ ਕਿਸੇ ਦੇ ਗੁਲਾਮ ਨਹੀਂ ਅਸੀਂ ਆਪਣੀ ਤੁਸੀਂ ਕੱਲ੍ਹ ਦੀ ਨਿਊਜ਼ ਸ਼ਾਇਦ ਸਾਰੇ ਨੇ ਸੁਣੀ ਹੋਣੀ ਆ ਕਿ ਇਟਲੀ ਦੇ ਵਿੱਚ ਵੀ 5 ਸਟੇਸ਼ਨ ਜਿਨ੍ਹਾਂ ਦਾ ਪੰਜਾਬੀ ਦੇ ਵਿੱਚ ਨਾਂ ਲਿਖਿਆ ਜਾਊਗਾ ਇਹ ਪੰਜਾਬੀ ਪੰਜਾਬ ਤੱਕ ਸੀਮਤ ਨਹੀਂ ਵਰਲਡ ਦੇ ਕੋਨੇ ਕੋਨੇ ਵਿੱਚ ਪਹੁੰਚ ਚੁੱਕੀ ਆ ਅਸੀਂ ਮਿਹਨਤਕਸ਼ ਲੋਕ ਹਾਂ ਮਜ਼ਦੂਰ ਲੋਕ ਹਾਂ ਕਿਸਾਨੀ ਲੋਕ ਅਸੀਂ ਆ ਹਰ ਇੱਕ ਚੀਜ਼ ਨੂੰ ਜ਼ਿੰਦਾ ਰੱਖਣਾ ਚਾਹੁੰਦੇ ਹਾਂ ਜੇ ਸਭ ਤੋਂ ਵੱਧ ਸ਼ਹਾਦਤਾਂ ਪਾਈਆਂ ਤਾਂ ਪੰਜਾਬ ਨੇ ਪਾਈਆਂ ਪੰਜਾਬੀਅਤ ਨੇ ਪਾਈਆਂ ਅਸੀਂ ਲੋਕ
ਇਹਨਾਂ ਭਾਰਤ ਦੇ ਲੋਕਾਂ ਨੂੰ, ਇਹਨਾਂ ਮਨੁਵਾਦੀ ਲੋਕਾਂ ਨੂੰ, ਇਹਨਾਂ ਮੋਦੀ ਦੇ ਲੋਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਇੱਜ਼ਤਾਂ ਦੀ ਰਾਖੀ ਵੀ ਕਰਦੇ ਆਏ ਹਾਂ ਤੇ ਆਪਣੀ ਆਪ ਦੀ ਰਾਖੀ ਵੀ ਅਸੀਂ ਕਰਨਾ ਜਾਣਦੇ ਹਾਂ। ਪਰ ਇਹ ਮਨੁਵਾਦੀ ਲੋਕਾਂ ਨੇ ਸਾਨੂੰ ਬਦਨਾਮ ਇੰਨਾ ਕਰ ਦਿੱਤਾ, ਕੋਈ ਅੱਤਵਾਦੀ ਤੇ ਕੋਈ ਵੱਖਵਾਦੀ, ਲੇਕਿਨ ਅਸੀਂ ਸਤਿਗੁਰੂ ਨਾਨਕ ਮਹਾਰਾਜ ਦੇ ਜਾਏ ਹੋਏ ਹਾਂ। ਅਸੀਂ ਧਰਤੀ ਦੇ ਉੱਤੇ ਫਿਰ ਅਸੀਂ ਪੰਜਾਬ ਵਸਾਵਾਂਗੇ, ਆਪਣਾ ਭਾਰਤ ਵਸਾਵਾਂਗੇ। ਇਹਨਾਂ 15% ਲੋਕਾਂ ਨੂੰ, ਇਹਨਾਂ ਵਿਦੇਸ਼ੀ ਲੋਕਾਂ ਨੂੰ ਅਸੀਂ ਭਾਰਤ ਵਿੱਚੋਂ ਕੱਢ ਕੇ ਅਸੀਂ ਪੂਰਾ ਭਾਰਤ ਜਿੰਦਾਬਾਦ ਬਣਾਵਾਂਗੇ, ਕਿਉਂਕਿ ਅਸੀਂ ਲੋਕ ਉਹ ਹਾਂ। ਅਸੀਂ ਇਹ ਵਿਦੇਸ਼ੀ ਲੋਕਾਂ ਨੇ ਭਾਰਤ ਦੇ ਉੱਤੇ ਰਾਜ ਕੀਤਾ, ਸਾਡੇ ਲੋਕ, ਸਾਡੇ ਬਜ਼ੁਰਗ ਇੰਨੇ ਪੜ੍ਹੇ ਲਿਖੇ ਨਹੀਂ ਸੀ, ਅਨਪੜ੍ਹ ਲੋਕ ਸੀ, ਪਰ ਇਹਨਾਂ ਨੇ ਆਪਣੀ ਸ਼ੈਤਾਨੀ ਪੱਖ ਨੂੰ ਮੋਹਰੇ ਲਿਆ ਕੇ ਇਹਨਾਂ ਨੇ ਸਾਡੇ ਤੋਂ ਹੌਲੀ ਹੌਲੀ ਹਰ ਸ਼ੈ ਖੋਲੇ। ਇੱਥੋਂ ਤੱਕ ਕਿ ਇਹਨਾਂ ਲੋਕਾਂ ਨੇ ਏਅਰਪੋਰਟ ਵੇਚ ਦਿੱਤੇ, ਸੀ ਪੋਰਟ ਵੇਚ ਦਿੱਤੇ, ਇਹਨਾਂ ਨੇ ਲਾਲ ਕਿਲ੍ਹਾ ਵੇਚਤਾ, ਇਹਨਾਂ ਨੇ ਹਰ ਸ਼ੈ ਵੇਚ ਦਿੱਤੀ। ਇਹਨਾਂ ਨੇ ਸਾਡੇ ਨਾਲ ਇੱਥੋਂ ਤੱਕ ਧੋਖਾ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਕਰਵਾਈਆਂ ਸਾਡੇ ਲੋਕਾਂ ਕੋਲੋਂ ਕਰਵਾਈਆਂ। ਇਹਨਾਂ ਨੇ ਵਿੱਚ ਵੜ ਕੇ RSS ਦੇ ਲੋਕਾਂ ਨੇ ਸਾਡੇ ਕੋਲੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਵਾਈਆਂ। ਹੁਣ ਇਹ ਭਾਰਤ ਦੇ ਸੰਵਿਧਾਨ ਨੂੰ ਤਰੋੜ ਮੋੜ ਕੇ ਪੇਸ਼ ਕਰਨਾ ਚਾਹੁੰਦੇ ਆ, ਪਰ ਮੇਰੇ ਵੀਰੋ ਸਾਨੂੰ ਭਾਰਤ ਦਾ ਸੰਵਿਧਾਨ ਜ਼ਰੂਰ ਪੜ੍ਹਨਾ ਚਾਹੀਦਾ, ਸਾਨੂੰ ਹੱਕ ਭਾਰਤ ਦਾ ਸੰਵਿਧਾਨ ਦੇ ਰਿਹਾ ਹੈ। ਜੇ ਕਿਸੇ ਮੇਰੇ ਵੀਰ ਨੂੰ ਭਾਰਤ ਸੰਵਿਧਾਨ ਦੀ ਪੰਜਾਬੀ ਵਿੱਚ ਅਨੁਵਾਦ ਮੇਰੇ ਕੋਲ ਕਾਪੀਆਂ ਪਈਆਂ, ਜੇ ਕੋਈ ਪੜ੍ਹਨ ਲਈ ਲਿਜਾਣ ਚਾਹੁੰਦਾ ਤਾਂ ਲਿਜਾ ਸਕਦਾ ਹੈ, ਲੇਕਿਨ ਭਾਰਤ ਦਾ ਸੰਵਿਧਾਨ ਜ਼ਰੂਰ ਪੜ੍ਹੀਏ। ਸਾਡੇ ਕੋਲ ਦੋ ਹੀ ਚੀਜ਼ਾਂ ਰੱਖਿਆ ਵਾਸਤੇ ਹੈਗੀਆਂ, ਇੱਕ ਹੈ ਭਾਰਤੀ ਸੰਵਿਧਾਨ ਤੇ ਦੂਸਰਾ ਸ੍ਰੀ ਗੁਰੂ ਗ੍ਰੰਥ ਸਾਹਿਬ। ਇਹਨਾਂ ਦੋਨਾਂ ਚੀਜ਼ਾਂ ਨੂੰ ਬਚਾ ਕੇ ਰੱਖਿਓ, ਕੋਈ ਦੁਨੀਆ ਦੀ ਤਾਕਤ ਤੁਹਾਨੂੰ ਹੱਥ ਨਹੀਂ ਲਾ ਸਕਦੀ, ਤੁਹਾਨੂੰ ਕੋਈ ਤੁਹਾਡਾ ਕੋਈ ਵਾਲ ਬਿੰਗਾ ਨਹੀਂ ਕਰ ਸਕਦੀ। ਅਸੀਂ ਦੋਨਾਂ ਹੀ ਚੀਜ਼ਾਂ ਨਹੀਂ ਪੜ੍ਹੀਆਂ, ਸਾਨੂੰ ਇਹਨਾਂ ਦੋਨਾਂ ਦੇ ਪੜ੍ਹਨ ਦੀ, ਇਹਨਾਂ ਦੋਨਾਂ ਚੀਜ਼ਾਂ ਨੂੰ ਪੜ੍ਹਨ ਦੀ ਬਹੁਤ ਜ਼ਰੂਰਤ ਆ, ਇਹਨਾਂ ਨੂੰ ਭੋਖਣ ਦੀ ਜ਼ਰੂਰਤ ਆ। ਇਹਨਾਂ ਨੂੰ ਮਹਾਂਪੁਰਸ਼ਾਂ ਨੂੰ ਯਾਦ ਅਸੀਂ ਤਦ ਕਰਾਂਗੇ ਜੇ ਅਸੀਂ ਦੋਨਾਂ ਚੀਜ਼ਾਂ ਦੇ ਪੈਰਾਂ ਦਿਆਂਗੇ। ਮੈਂ ਇੰਨਾ ਹੀ ਕਹਿੰਦਾ ਹੋਇਆ ਅੱਖੀ ਮਾਤਾ ਜੱਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਮੁਖਤਿਆਰਪਾਲ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵਧੀਆ ਵਿਸਤਾਰ ਪੂਰਵਕ ਦੱਸਿਆ ਕਿ ਆਪਾਂ ਨੂੰ ਭਾਰਤ ਦਾ ਸੰਵਿਧਾਨ ਪੜ੍ਹਨਾ ਚਾਹੀਦਾ। ਜਿੰਨਾ ਚਿਰ ਆਪਾਂ ਕੋਈ ਆਪਣੇ ਕੋਲ ਪੇਪਰ ਜਾਂ ਕਿਸੇ ਵੀ ਐਸੋਸੀਏਸ਼ਨ ਦਾ ਸੰਵਿਧਾਨ ਹੋਵੇ ਆਪਾਂ ਪੜ੍ਹਦੇ ਨਹੀਂ, ਸਾਨੂੰ ਪਤਾ ਨਹੀਂ ਲੱਗਦਾ। ਸੋ ਜਿਹੜੀ ਅਮੈਂਡਮੈਂਟ ਕਰਨ ਦੀ ਗੱਲਬਾਤ ਭਾਰਤ ਸਰਕਾਰ, ਮੋਦੀ ਸਰਕਾਰ ਅੱਜ ਕਰਦੀ ਆ, ਉਹ ਕਿਉਂ ਕਰਦੀ ਆ ਕਿ ਪਹਿਲਾਂ ਵੀ ਬਹੁਤ ਵਾਰੀ ਸੰਵਿਧਾਨ ਵਿੱਚ ਉਹਨੂੰ ਸੋਧਾਂ ਕਰਕੇ ਕਈ ਕਾਨੂੰਨ ਅਲੱਦ ਪਲੱਦ ਕੀਤੇ ਨੇ। ਸੋ ਹੁਣ ਕਿਸਾਨਾਂ ਨੂੰ ਨਹੀਂ ਮਨਜ਼ੂਰ, ਕਿਸਾਨ ਮਨਜ਼ੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਹੁਣ ਮੈਂ ਬੇਨਤੀ ਕਰਾਂ ਭਾਈ ਗੁਰਦਿਆਲ ਸਿੰਘ ਜੀ ਖਾਲਸਾ, ਉਹਨਾਂ ਤੋਂ ਬਾਅਦ ਬਾਬਾ ਕਸ਼ਮੀਰ ਸਿੰਘ ਜੀ, ਉਹਨਾਂ ਤੋਂ ਉਪਰੰਤ ਭਾਈ ਦਲਵਿੰਦਰ ਸਿੰਘ ਜੀ ਘੁੰਮਣ, ਉਹਨਾਂ ਤੋਂ ਉਪਰੰਤ ਭਾਈ ਅਵਤਾਰ ਸਿੰਘ ਜੀ ਸ਼ੋਕਰ ਸਟੇਜ 'ਤੇ ਆ ਜਾਣ। ਸੋ ਮੈਂ ਬੇਨਤੀ ਕਰਾਂ ਸਾਰਿਆਂ ਬੁਲਾਰਾਂ ਨੂੰ ਵੀ ਸਮੇਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮੀਟਿੰਗ ਹੋਈ ਆ ਉੱਥੇ ਤੇ ਉਹਦਾ ਜਿਹੜਾ ਨਤੀਜਾ ਆਇਆ ਬਹੁਤ ਹੀ ਭਿਆਨਕ ਆ ਨਤੀਜਾ ਉਹਦਾ, ਉਹਨੂੰ ਮੂਲ ਹੀ ਨਾ ਸਮਝ ਲਓ। ਇਹ ਗੱਲ ਕਰਨ ਤੋਂ ਪਹਿਲਾਂ ਮੈਂ ਚਾਹੁੰਦਾ ਹਾਂ ਕਿ ਜਿਹੜੇ ਮੇਰੇ ਵੀਰ ਬਜ਼ੁਰਗ ਜਿਹੜੇ ਆ ਉੱਥੇ ਜਿਹਨਾਂ ਨੇ ਸ਼ਹੀਦੀ ਦਿੱਤੀ ਆ 60 ਦੇ ਕਰੀਬ ਤੇ 3 ਲੱਖ ਤੋਂ ਉੱਤੇ ਜਿਹੜੇ ਹੁਣ ਤੱਕ ਜਿਹਨਾਂ ਨੇ ਆਪਣੇ ਆਪ ਨੂੰ ਮੌਤ ਦੇ ਹਵਾਲੇ ਕੀਤਾ, ਉਹਨਾਂ ਸਾਰਿਆਂ ਦੇ ਅੱਗੇ ਸੀ ਝੁਕਦਾ। ਤੇ ਜਿਹੜੇ ਮੇਰੇ ਵੀਰ ਭੈਣਾਂ ਬੱਚੇ ਇੱਥੇ ਆਏ ਹਨ ਉਹ ਵੀ ਇਸ ਚੀਜ਼ ਦੇ ਧੰਨਵਾਦੀ ਹਨ ਕਿ ਜਿਨ੍ਹਾਂ ਨੇ ਆਪਣਾ ਪਰਿਵਾਰ ਛੱਡ ਕੇ, ਆਪਣਾ ਸੁੱਖ ਛੱਡ ਕੇ ਅੱਜ ਇੱਥੇ ਠੰਡ ਦੇ ਵਿੱਚ ਆਏ ਹਨ। ਉਹਨਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ 2-3 ਨਾਰੇ ਲਾਵਾਂਗਾ ਤੇ ਉਦੋਂ ਬਾਅਦ 2 ਹੀ ਗੱਲਾਂ ਕਰਨੀਆਂ, ਜ਼ਿਆਦਾ ਨਹੀਂ ਕਰਨੀਆਂ। ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ ਪੰਥ ਕੀ ਪੰਥ ਕੀ ਝੂਲ ਤੇ ਨਿਸ਼ਾਨ ਰਹੇ, ਝੂਲ ਤੇ ਨਿਸ਼ਾਨ ਰਹੇ, ਝੂਲ ਤੇ ਨਿਸ਼ਾਨ ਰਹੇ। ਸਾਡੇ ਹੱਕ ਸਾਡੇ ਹੱਕ ਸਾਡੇ ਹੱਕ ਮਜ਼ਦੂਰ ਕਿਸਾਨ ਏਕਤਾ, ਮਜ਼ਦੂਰ ਕਿਸਾਨ ਏਕਤਾ।
मैं गल करता सी कि जेड़ा आज मीटिंग हो के हटी आ ते उहदे विच जेड़ा नतीजा आया बहुत ज़्यादा भयानक आ। पहलो जिहड़ियां सत्त मीटिंगां होईआं उहदे नालों ज़्यादा भयानक आ। दो गल्लां उहदे विच मैं अज जिहड़ियां सुण के आया, जिहड़ियां पिछे इहदे पिछे की गल की आ, जिस करके वह गल नूं मन नहीं रहे। भाई शिकारा सिंह ने हुणे इंटरव्यू कीते, मैनूं पुछिआ कि उह कानून हद रद्द क्यों नहीं हो सकदे। रद्द हो सकदे आ, पर उहनां कोलों करना नहीं चाहते। वह क्यों नहीं करना चाहते, क्यों अड़ी जाते हैं? जो कि साडा उत्थे जोरला कल जिहड़ी ट्रैक्टर मार्च होया, उस उहने सारी दी सारी दिल्ली नूं घेरिया। पर इस दे बावजूद भी अज जिहड़ा उहनां दा मिनिस्टरां दा जिहड़ा रवैया सीगा अगे नालों ज़्यादा सख्त सीगा, अगे नाल झुकिया नहीं सी, अगे नाल सख्त सीगा। सानूं किसे भुलेखे विच नहीं रहना चाहीदा। एक बता उहनां ने खेडा बाबिआं वाला, ते जिहड़ा नानक सरिया बाबा आ ਉਹ ਅੱਜ ਉਹਨਾਂ ਦੇ ਮਿਨਿਸਟਰ ਦੇ ਨਾਲ ਗੱਲ ਕਰਕੇ ਆਇਆ, ਅਤੇ ਜਿਹੜਾ ਮੀਡੀਆ ਕਹਿ ਰਿਹਾ ਸਿੱਖਾਂ ਦਾ ਗੁਰੂ ਜਿਹੜਾ ਉਹਨਾਂ ਨਾਲ ਆ ਕੇ ਗੱਲ ਕਰਕੇ ਗਿਆ, ਮਿਨਿਸਟਰੀ ਦੇ ਨਾਲ ਗੱਲ ਉਹਨਾਂ ਦੀ ਚੱਲਦੀ ਪਈ ਆ, ਅਤੇ ਉਹ ਵਿਚੋਲਾ ਵਿੱਚ ਪੈ ਕੇ ਅਤੇ ਕਿਸਾਨਾਂ ਦੇ ਮਸਲੇ ਹੱਲ ਕਰਾਊਗਾ। ਸਾਡੇ 12,000 ਪਿੰਡ ਆ ਅਤੇ 24,000 ਬਾਬੇ ਆ, ਅਤੇ ਸਾਰੇ ਬਾਬਿਆਂ ਦਾ ਜਿਹੜਾ ਢਿੱਡ ਆ ਉਹ ਸਾਰੇ ਕਿਸਾਨ ਭਰਦੇ ਆ। ਇਹਨਾਂ ਕਿਸਾਨਾਂ ਦੇ ਘਰਾਂ ਦੇ ਵਿੱਚੋਂ ਜਾ ਕੇ ਜਦੋਂ ਵੀ ਕਣਕ ਆਉਂਦੀ ਆ ਅਤੇ ਆਪਣੇ ਡੇਰਿਆਂ ਦੇ ਵਿੱਚ ਦੱਸਦਾ ਵੀ ਬੋਰੀਆਂ ਪਹਿਲਾਂ ਬਾਬਿਆਂ ਦੇ ਡੇਰਿਆਂ 'ਚ ਜਾਂਦੀਆਂ, ਦੇ ਕੇ ਕੌਣ ਆਉਂਦੇ, ਅਸੀਂ ਦੇ ਕੇ ਆਉਂਦੇ ਹਾਂ। ਉਹ ਸਾਰਿਆਂ ਬਾਬਿਆਂ ਦੇ ਵਿੱਚੋਂ ਇੱਕ ਵੀ ਬਾਬਾ ਉੱਥੇ ਆ ਕੇ ਨਹੀਂ ਬੈਠਾ ਜਿਹੜਾ ਸ਼ਿਕਾਰ ਦੇ ਵਿੱਚ ਆ ਕੇ ਬੈਠਾ ਹੋਵੇ। ਪਰ ਉਹ ਬਾਬਾ ਅੱਜ ਸੁਲਾਹ ਕਰਨ ਵਾਸਤੇ ਨਾਨਕ ਸਰੀਆ ਬਾਬਾ ਜਿਹੜਾ ਇੱਥੇ ਵੀ ਆਉਂਦਾ, ਸਾਡੇ ਕੋਲ ਵੀ ਆਉਂਦਾ, ਉਹ ਇੱਥੇ ਵੀ ਆਉਂਦਾ, ਉਹ ਬਾਬਾ ਉੱਥੇ ਆ ਕੇ ਮੀਟਿੰਗ ਵਾਸਤੇ ਪਿਆ। ਇਹਨਾਂ ਨੇ ਉਹ ਬਾਬਿਆਂ ਨੇ ਸਾਰੇ ਪੱਤੇ ਖੇਡਣੇ ਆ। ਉਹ ਸਾਰੇ ਬਾਬੇ ਜਿਹੜੇ ਆ ਉਹਨਾਂ ਵਿੱਚ 99% ਜਿਹੜੇ ਆ ਉਹ ਏਜੰਸੀਆਂ ਵਾਸਤੇ ਕੰਮ ਕਰਦੇ ਆ। ਕਿਸੇ ਨੂੰ ਭੁਲੇਖਾ ਨਹੀਂ ਰਹਿਣਾ ਚਾਹੀਦਾ। ਜੇ ਅਸੀਂ ਕਹਿੰਦੇ ਗੌਰਮੈਂਟ ਦੇ ਧੌਣ ਵਿੱਚ ਕਿਹੜਾ ਕਿੱਲਾ ਅੱਡਿਆ ਆ, ਉਹ ਕਿੱਲਾ ਇਹੋ ਹੀ ਆ ਕਿ ਉਹਨਾਂ ਨੂੰ ਪਤਾ ਵੀ ਇਹ ਜਿਹੜੀ ਕੌਮ ਆ ਉਹ ਤਾਂ ਖਤਮ ਨਹੀਂ ਹੋ ਸਕਦੀ। ਇਹ ਹਿੰਦੂ ਮੇਰਾ ਵੀਰ ਜਿਹੜਾ ਉਹ ਬੋਲਦਾ ਪਿਆ ਆ, ਉਹ ਦੱਸਦਾ ਪਿਆ ਕਿ ਇਹ ਜਿਹੜੇ ਪੰਜਾਬ ਦੇ ਕਿਸਾਨ ਆ ਤਾਂ ਥੋੜ੍ਹੀ ਗਿਣਤੀ ਵਿੱਚ ਆ, ਪਰ ਪੰਜਾਬ ਤੋਂ ਬਾਹਰ ਹੋਰ ਬਹੁਤ ਜ਼ਿਆਦਾ ਕਿਸਾਨ ਆ ਜਿਨ੍ਹਾਂ ਦੀ ਗਿਣਤੀ ਬਹੁਤ ਜ਼ਿਆਦਾ ਆ। ਉੱਥੇ ਜਿਹੜੀ ਆ ਸਾਡੀ ਜਿਹੜੀ RSS ਹੈਗੀ ਆ, ਉਹਨਾਂ ਦੇ ਨੁਮਾਇੰਦੇ ਜਿਹੜੀਆਂ ਉਹਨਾਂ ਦੀਆਂ ਬ੍ਰਾਂਚਾਂ ਆ, ਉਹ ਇਹਨਾਂ ਕਿਸਾਨਾਂ ਨੂੰ ਜਾ ਕੇ ਸਮਝਾਉਂਦੇ ਪਏ ਆ ਵੀ ਇਹ ਜਿਹੜਾ ਅੰਦੋਲਨ ਆ ਤਾਂ ਸਿਰਫ ਸਿੱਖਾਂ ਦਾ ਆ, ਸਿਰਫ ਖਾਲਿਸਤਾਨੀਆਂ ਦਾ ਆ, ਇਹਨਾਂ ਕਿਸਾਨਾਂ ਦਾ ਕੋਈ ਮਤਲਬ ਨਹੀਂ। ਉੱਥੇ ਜਾ ਕੇ ਉਹਨਾਂ ਨੂੰ ਸਮਝਾਉਂਦੇ ਪਏ ਆ, ਪਰ ਅਸੀਂ ਆਪਣੇ ਤੌਰ 'ਤੇ ਜੋ ਵੀ ਕਰ ਰਹੇ ਹਾਂ ਉਹ ਕਰ ਰਹੇ ਹਾਂ, ਜਾਂ ਅਕਾਲ ਪੁਰਖ ਕਰ ਰਹੇ ਆ। ਜਿੱਤ ਤੁਹਾਡੀ ਯਕੀਨੀ ਆ, ਜਿੱਤ ਸਾਡੀ ਯਕੀਨੀ ਆ, ਪਰ ਉਹਦੇ ਵਾਸਤੇ ਸਾਨੂੰ ਏਕਤਾ ਆਪਸੀ ਜੀ ਬਣਾ ਕੇ ਰੱਖਣੀ ਪੈਣੀ ਆ। ਜੇ ਏਕਤਾ ਸਾਡੀ ਜਿਹੜੀ ਟੁੱਟ ਗਈ ਤਾਂ ਸਾਡੇ ਜਿਹੜੇ ਵਿੱਚ ਸਾਡੇ ਬੈਠੇ ਆ ਉਹਨਾਂ ਤੋਂ ਸਾਨੂੰ ਸੁਚੇਤ ਰਹਿਣਾ ਪੈਣਾ। ਜਿਹੜੇ ਸਾਡੇ ਉੱਥੇ ਲੀਡਰ ਜਿਹੜੇ ਇਸ ਵੇਲੇ ਕਮਾਂਡ ਕਰਦੇ ਪਏ ਆ, ਸਾਨੂੰ ਉਹਨਾਂ 'ਤੇ ਬੜਾ ਜ਼ਿਆਦਾ ਭਰੋਸਾ ਆ। ਉਹਨਾਂ ਨੇ ਹੁਣ ਤੱਕ ਜਿਹੜਾ ਵੀ ਸ਼ਿਕਾਰ ਚਲਾਇਆ ਬਹੁਤ ਵਧੀਆ ਚਲਾਇਆ, ਜੋ ਵੀ ਉਹ ਕਰ ਰਹੇ ਆ ਬਹੁਤ ਵਧੀਆ ਕਰ ਰਹੇ, ਉਹਨਾਂ ਦਾ ਹੁਕਮ ਸਾਨੂੰ ਸਿਰ ਮੱਥੇ ਮੰਨਣਾ ਪੈਣਾ। ਉਹਨਾਂ ਨੇ ਅੱਜ ਗੌਰਮੈਂਟ ਨੂੰ ਇਹ ਗੱਲ ਦੱਸਤੀ ਆ ਕਿ ਜਾਂ ਤਾਂ ਅਸੀਂ ਇੱਥੋਂ ਜਿੱਤ ਕੇ ਜਾਵਾਂਗੇ ਜਾਂ ਸਾਡੀਆਂ ਲਾਸ਼ਾਂ ਜਾਣਗੀਆਂ। ਐਡੂ ਵੱਡਾ ਫੈਸਲਾ ਕੋਈ ਵੀ ਲੀਡਰ ਨਹੀਂ ਲੈਂਦਾ ਜਿਹੜਾ ਸਾਡੇ ਲੀਡਰਾਂ ਨੇ ਲਿਆ, ਅਤੇ ਅਸੀਂ ਸਾਰੇ ਉਹਨਾਂ ਦੇ ਨਾਲ ਖੜੇ ਹਾਂ। ਜਿਹੜੇ ਵੀ ਸਾਰੇ ਮੇਰੇ ਵੀਰ ਭੈਣਾਂ ਇੱਥੇ ਆਏ ਹਨ, ਅਸੀਂ ਉਹਨਾਂ ਦੇ ਜੋ ਵੀ ਉਹ ਸਾਨੂੰ ਹੁਕਮ ਕਰਾਂਗੇ। ਪਰ ਇਹਨਾਂ ਬਾਬਿਆਂ ਤੋਂ ਬਹੁਤ ਸੁਚੇਤ ਰਹੋ ਜਿਹਨਾਂ ਨੇ ਲੁੱਟ ਕੇ ਖਾ ਲਿਆ ਪੰਜਾਬ ਨੂੰ, ਜਿਹਨੇ ਪੰਜਾਬ ਦੇ ਵਿੱਚ ਨਸ਼ੇ ਵਾੜਿਆ, ਉਹਨਾਂ ਵਿੱਚ 80-85% ਇਹਨਾਂ ਬਾਬਿਆਂ ਦੀ ਦੇਣ ਆ। ਭਾਵੇਂ ਉਹ ਆਪ ਵਰਤਨ ਜਾਂ ਨਾ ਵਰਤਨ, ਪਰ ਉਹਨਾਂ ਦੇ ਡੇਰਿਆਂ ਦੇ ਉੱਤੇ ਇਹ ਜੋ ਕੁਛ ਹੁੰਦਾ, ਅਤੇ ਕਿੰਨੇ ਸਾਰੇ ਬਾਬੇ ਤੁਹਾਨੂੰ ਪਤਾ ਹਿੰਦੁਸਤਾਨ ਦੀਆਂ ਜੇਲ੍ਹਾਂ ਵਿੱਚ ਵੀ ਗਏ ਆ, ਜਿੰਨੇ ਗਲਤ ਕੰਮ ਹੁੰਦੇ ਇਹਨਾਂ ਡੇਰਿਆਂ 'ਚ ਹੁੰਦਾ। ਮੈਂ ਭੁੱਲਾਂ 'ਚ ਤੁਹਾਨੂੰ ਖਿਮਾ ਮੰਗਦਾ, ਪਰ ਮੈਂ ਇਹ ਦੁਬਾਰਾ ਫਿਰ ਸੁਚੇਤ ਕਰਦਾ ਸਾਰੇ ਵੀਰਾਂ ਭੈਣਾਂ ਨੂੰ ਕਿ ਸਾਰੇ ਮੇਰੇ ਵੀਰ ਭੈਣ ਇਸ ਚੀਜ਼ ਤੋਂ ਸੁਚੇਤ ਰਹਿਣ, ਇੱਕ ਜਕਾਰਾ ਲਾਵਾਂਗੇ ਜ਼ੋਰ ਨਾਲ, ਬੜੀ ਉੱਚੀ ਦੇਣੀ ਆਵਾਜ਼ ਦੇਣੀ ਆ, ਬੋਲੇ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਮੈਂ ਬੇਨਤੀ ਕਰਦਾ ਜਿੰਨੇ ਆਪਾਂ ਵੀਰ ਇੱਥੇ ਖੜੇ ਹਾਂ, ਆਪਾਂ ਸਾਰਿਆਂ ਨੂੰ ਇਹ ਪਤਾ ਬਈ ਆਪਾਂ ਕਿਰਾਏ ਦੇ ਘਰ ਵਿੱਚ ਰਹਿਣਾ ਪਸੰਦ ਕਰਦੇ ਹਾਂ ਜ਼ਿਆਦਾ, ਜਾਂ ਆਪਣਾ ਖਰੀਦ ਕੇ ਉਹਦੇ ਵਿੱਚ ਜ਼ਿਆਦਾ ਆਪਣੀ ਵਧੀਆ ਸੁਖੀ ਮਹਿਸੂਸ ਕਰਦੇ ਹਾਂ। ਸੋ ਇਸ ਤੋਂ ਮੇਰੀ ਬੇਨਤੀ ਇਹ ਆ, ਜਿੰਨਾ ਮਰਜ਼ੀ ਆਪਾਂ ਹੁਣ ਕਰ ਲਈਏ, ਜਦੋਂ ਆਪਣਾ ਘਰ ਨਾ ਹੋਵੇ ਤਾਂ ਆਪਾਂ ਨੂੰ ਧੱਕੇ ਜ਼ਰੂਰ ਪੈਂਦੇ ਆ, ਅਤੇ ਆਪਾਂ ਨੂੰ ਆਪਣਾ ਮਨ ਆਪਣੇ ਘਰ ਵੱਲ ਜ਼ਰੂਰ ਕਰ ਲੈਣਾ ਚਾਹੀਦਾ ਕਿ ਆਪਾਂ ਆਪਣਾ ਘਰ ਵੀ ਉਸਾਰਨਾ ਆ।
सो मेरी बेनती सारे वीर समझ गए ने कि अपना घर खालसा राज आपां नूं बहुत जरूरी आ, नहीं तो साढ़े बजुर्ग साढ़े अठ अठ महीनों के बच्चे इस तरह ठंड दियां रातां दे विच जिहड़ी मर्जी सरकार आ जाए तो वह बहिंदे रहणगे। सो इधरले पासे नूं वीरो ध्यान करियो। हुण मैं बेनती करदा बाबा कश्मीर सिंह जी उस स्टेज ते आउण, उन्हां तों उपरंत भाई दलविंदर सिंह जी घुम्मण, अवतार सिंह जी छोकर ये तैयार रहन। वाहिगुरु जी का खालसा, वाहिगुरु जी की फतेह। वाहेगुरु जी का खालसा, वाहेगुरु जी की फतेह। किसान मजदूर एकता, किसान मजदूर एकता। भारत सरकार काले कानून वापस लवे, भारत की अंबेसी साडा मैसेज मोदी कुत्ते नूं देवे। वाहेगुरु जी का खालसा, वाहेगुरु जी की फतेह। खालसा जीओ। हुणे ही सारे बुलारे ने आप चंगी तरह दस्या, सिर्फ मैं थोनू क्योंकि आप फ्रांस में बसते हाँ थोनू मैं एक थोनू याद लाना आ। पिछे जहे मोदी ने भारत तो फ्रांस में जहाज खरीदे सी, वो जो जहाज खरीदे अबानी ने खड़े पैर एक सोसाइटी बनाई वो उत्ते खरीदे, जो मेरी भारत की अपनी अपनी सोसाइटी जो हमेशा भारत अपने हथियार जां अपने जहाज खरीदा आ। थानू इतों पता लग जाएगा कि मोदी सिर्फ तो सिर्फ अंबानी के अडानी वर्ग की मदद के नाल ही आया है। इस करके जो भी वह फायदा कर रहा है, चाहे उन्हें नोटबंदी की है, चाहे उस बाद होर किन्ने कानून बनाए आ, सिर्फ तो सिर्फ उन्होंने अपने इन्हें मदद करने किए आ। जिन्हें भी मालिया वर्गे बाहर भजे आ, तुम चंगी तरह जानते हो उन्होंने भाजपा पार्टी नूं लखां करोड़ फंड दिता आ, इस करके बाहर बैठे आ। सो मैं एक गल कहना चाहता हाँ, आप भारत के कोने कोने पहुँचाइए कि यह जरा संघर्ष आ हर मजदूर लई बहुत ही घातक है। जिन्ना किसानों लई आ उन्ना मजदूरों लई आ, ते उन्ना ही जेडे गरीब दुकानदार हैं, क्योंकि इन्हें सारे उन्होंने अनाज दे देना आ। बाद विच जिदा अज टमाटर की कभी 100 रुपये आ, कभी 50 रुपया, इवें ही कणक की बोली लग्या करेगी। जां फिर जेडे मजदूर आ उन्होंने वोटों के टाइम के उत्ते कहूगा लवे थानू फ्री आटा फ्री दाना। सो आओ आप इस भाजपा सरकार दियां जड़ियां कूटनीतिक चालां आ उन्हूं समझिए, आपां अपने गरीबां नूं अपने किसानों बचाइए। जे ये अंदोलन इन्होंने किसी भी राही फेल किया तो साडा जीना उत्ते बहुत मुश्किल होगा। इस करके आप हर तरह नाल उन्हां किसानां दे नाल खड़ना आ। यूरोप में भी विदेशों में भी आप भारत की अंबैसी इन्ना प्रेशर पाइए ताकि मोदी के बोले कन्ना से यह साड़ी आवाज आवे। वाहेगुरू जी का खालसा, वाहेगुरू जी की फतेह। किसान मजदूर एकता, किसान मजदूर एकता। हुण मैं बेनती करदा भी मैं पहला बुलारियां दे नाम बोल गया सी, भाई दलविंदर सिंह जी का, भाई अवतार सिंह जी उन्हां दा, मैं उन्हां को खिमा चाहुंदा। उन्हां तो पहला साडे कोल बीबी करलीन कौर जी आ, वो आउणगे, वो बोलणगे। उन्हां तो उपरंत एक लड़का साडे को नवा बुलारा आ गुरविंदर सिंह, वो आवेगा। सो मैं बेनती करदा बीबी करलीन कौर जी उन्हां नूं। किसान मजदूर एकता, किसान मजदूर एकता। वाहेगुरू जी का खालसा, वाहेगुरू जी की फतेह। वाहेगुरू जी का खालसा, वाहेगुरू जी की फतेह। मैं अज अपने प्यो मेरे भरा जो भी उत्थे बैठे किसान मोर्चे में अपने हक लिए लड़ते पे ने, मैं उन्होंने बारे बोल रही हाँ। चाहे समा अंग्रेजा का सी, चाहे
औरंगजेब का सी चाहे इंदिरा गांधी का सी, हमेशा हिक नाल हिक लड़के हमेशा सिख ही उसका डट के मुकाबला करते रहे ने। ते अज जे मोदी का समा आया, जे अज मोदी का समा आया ता ही साडे सिख भरा मेरे प्यो दादे जो कि अज भी उही लड़ रहे हैं। अज ये मोदी वोटा के टाइम से घर घर जाके जो उन्होंने तो वोटा मंग सकता है तो हूँ हैलीकॉप्टर भेज के क्यों उन्होंने निगाह रखता है, हूँ भी तो उन्होंने को जा सकता है, हूँ भी जाके उन्होंने पूछे कि थोनू की तकलीफ है, हूँ भी उन्होंने पूछ सकता है, उन्होंने जो हक ने उन्होंने दे सकता है, लेकिन नहीं उन्होंने बैठ के अथरों देखता पिया है जो उन्होंने प्यो या फिर दादे जो मरते पे ने उन्होंने घरे बह के तमाशे देखता पिया है। मैं गुजारिश करती हाँ मोदी नू कि उस मेरे दादे जब प्यो जो भरा उत्थे बैठ के अपने हक वास्ते लड़ते पे ने उन्होंने जाके सुने उन्होंने पूछे कि थोड़ी की तकलीफ है। ना कि घरे बह के तमाशे देखे जो कि उत्थे सिख बैठे ने। यह प्रोटेस्ट दुनिया का सब तो वड्डा प्रोटेस्ट मनिया गया आ जिथे कि करोड़ों विच जाके उत्थे सिख अपने हक वास्ते लड़ते पे ने। मैं भी एक किसान की धी हाँ, मेरा प्यो मेरा दादा इत तक कि मेरे फादर इन लॉ सारे इतने किसान ने, चाहे असं प्रदेशों में बैठे हाँ पर अपने इमोशंस फीलिंग्स वो तो नहीं प्रदेश जाके खत्म होंगे, वो तो अपने पंजाब वास्ते उ रहते हैं ना। इस करके मैं मोदी को यही कहनी हाँ कि जेड़े तेरे लाए गए जो भी कुत्ते जिन्हें भी तेरे गंदे ये जो भी तेरे हक ने ये साढ़े वापस कर। वाहगुरु जी का खालसा वाहगुरु जी की फतेह। किसान मजदूर एकता, किसान मजदूर एकता, बोले सुनिहार। भाई दलविंदर सिंह जी घूम सिद्धू। वाहेगुरु जी का खालसा वाहेगुरु जी की फतेह। वाहेगुरु जी का खालसा वाहेगुरु जी की फतेह। खुशी है इस चीज़ की कि असी अज इत्थे इकट्ठे हो के अपने हकां की गल करन लई एक मौका है इहो जिहा लिया जिथे असी भारतीय अंबैसी नूं इह मैसेज देना कि वह साढ़े को मेमोरेंडम नहीं अगर उन्होंने लिया साड़ी गल अगर उन्होंने मेमोरेंडम नहीं साढ़े को लिया तो साढ़े को एक तरीका जरिया यहोजा जरिया असी पैदा आप किया कि असी इतने उन्होंने दरवाजे के उत्ते बैठ के उन्होंने रही असी भारत की सरकार नूं ये मैसेज देन आए हैं कि साड़ियां जड़ियां हकी मंगा ने जे असी उन्हूं थोड़ा जिहा बैक च जाइए तो साड़ियां हकी मंगा अज बनिया ने जबकि वह कानून भी साढ़े फेवर दे विच नहीं सी चलते। तुहानूं याद होगा जिहड़े कानून इन्होंने उन्होंने ढा बन की है जी असी बराबर वह भी पुराने कानून इन्हों को वापस लै लीए तो तुसी की सोचते हो कि साड़ी को बहुत वड्डी प्राप्ति है ये नावाचक है सानू और कोई फायदा नहीं क्योंकि असी वेखते आए हैं कि साढ़े उन्होंने कानूनों के तहत अज पिछले काफ़ी समय बहुत खुदकशियां जड़ियां होंदियां आ रही हैं तो वह अगर असी ये कानून लै भी लेने ता भी वह खुदकशियां कंटिन्यू रहनगियां पर मसला यह है भी असी इस लैवल तो भी थले डिग जाइए ये कानून सानू अज इस पोजिशन के उत्ते लैके आ गया कि साढ़े को हल कोई नहीं तुसी ये कानून ना दे वापस होने तक साडा मुजाहरे भी जारी रहणगे धरने भी जारी रहणगे असी जित जाने तो तुसी अगले दिन आप अपनिया
दिमाग च लिया के वेखो भी साड़ी प्राप्ति की हुई है तां भी इवें लगेगा कोई खास प्राप्ति नहीं हुई पर मसला इत्थे यह बन गया साड़ी होंद का अज इस कानून के राही साड़ी होंद नू खतरा पंजाब नू खतरा सिक्खी नू खतरा है ये आखिरी हल्ला कौम दे उत्ते बहुत वड्डा हल्ला जिहड़ी कौम लून कणक और अपनियां सब्जियां भाजियां दे नाल मोर्चे लाउण वाली कौम है अज इन्हां नू कसियारी बनाउण दा एक आखिरी जतन है ते ए जतन साड़ी धर्म दे उत्ते जांदा है जिहड़े सिक्खी है इहनू मारन लई है पंजाब दा मतलब है सिख सिख एक आइडियोलॉजी है एक दुनिया ने मनुखता दा रब सेरा असी इहनू अगे लैके जाणा दुनिया तो सब तो नवीनतम धर्म है जिहदे विच रह के अहीं मनुखी हक्कां दी गल करनी है टाइम थोड़ा बोलण नू बहुत दिल करदा है वलवले बहुत है ते साडी बादशाही खुशी होई है असी अपनी बादशाही वल नू वधणा असी सानू इन्ने कानूनां दे विच घसियारे बनाया जा रहा है कि साडा उस पासे मूंह नहीं हो रहा साडी बादशाही सी जिन्हें दुनिया नू दस्सिया कि लोकतंत्र की सीगा सानू पढ़ना चाहिए जदों असी पढ़ लांगे तो सानू सवाल किसे नू करने ने पैणगे असी आप उठ के उत्थों तुर पवांगे असी बगोचरे नहीं बनना चाहिए सानू ते अज साडे इत्थे कट्ठे होण दा उत्थे बैठे मजारे दे उत्ते जिहड़े लोक आ दिल्ली दे कंढे दे उत्ते साडा उहनां दे नां हा दा नारा विदेशां च बैठे असी उहनां दे दर्द नाल दर्द बनाउंदे होए अज इत्थे शामिल होए हां टाइम की वजह ना मैं ज़्यादा ना बोलता होया आप सब नू इस इत्थे कट्ठे होण ते वधाई भी दिना साडी यूनिटी लई ते मैं एक नारा ला दिना ते उहदे विच साडियां सारियां गल्लां ये आ जाणगियां साडी यूनिटी आजूगी ते एक ये जरूर मैं कहना चाहुंदा कि साडी 85% वत्सों दुनिया दे विच है ते उहदे विच 15% ब्राह्मण राज करदा उह किवें करदा चलाकी नाल करदा ते चलाकी सानू करनी पऊगी क्योंकि जिहड़े हथियार नाल वार दुश्मन करे तो उह हथियार सानू पैदा ते तिखे कर लैने चाहीदे आ ते इस चीज़ नू असी अपने दलित भरावां नू नाल लैणा पऊगा सानू ये जिहड़ा बेगमपुरा राज है उह स्थापित करना पऊगा सो बेनती ये मेरी है कि इस नू चलदा रखो उन्नी देर तक चलदा रखो जिन्नी देर तक सानू इन्हां कठोर कानूनां दी वापसी हो जाए तो असीं अगले साडे हक्कां दी गल कर सकीए वाहेगुरू जी का खालसा वाहेगुरू जी की फतेह सॉरी यार वाहेगुरू जी का खालसा वाहेगुरू जी की फतेह मेरी बुलारियां नू बेनती है भाई गुरविंदर सिंह जी आ जाओ पर हुण जिन्ने भी बुलारे पिछे रहिंदे आपां टाइम जरूर देना भावें 30 घंटे दईए पर लेकिन अपनी अपनी हाजिरी लवायो तो आपां नू समें नू देखना पैना वाहेगुरू जी का खालसा वाहेगुरू जी की फतेह वाहेगुरू जी का खालसा वाहेगुरू जी की फतेह किसान मजदूर एकता जिंदाबाद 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 किसान मजदूर एकता जिंदाबाद मैं अपने ज्यादा कुछ बोलना नहीं आता यही सोचता है कि आप हर बारी जिन्हें भी पंजाबी हैं या जिसे भी जड़ी कंट्री में बैठे हैं यही सोचते रहने यार आपको की लड़ पई है बोलने की आप क्यों बोलना वा अपने जिन्हें भी नौजवान वीर आ जिन्हें अपने यार दोस्त आ मैं सारे यही कहना कदे भी झुक जकिया ना करो जे कितने भी बोलने की लोड़ होंगी है जां कोई किसी अपने बंदे नूं अंबैसी विच पासपोर्ट नहीं दिंदा उहदे नाल जाओ उहदा पासपोर्ट दवाओ जिद्दां हुण कि श्री गुरु ग्रंथ साहिब जी दी किन्नी बेअदबी होई है मैं सॉरी थोड़ा भावुक होया हाँ कोई गल नहीं क्योंकि जदों भी जिन्नी बार भी श्री गुरु ग्रंथ साहिब की बेअदबी हुई है सारे बस पोस्टां शेयर कर दिंदे आ कि आप कोई भी एक जगह कट्ठे नहीं होंगे शांतमई बह जाने मैं ये कहना शांतमई बैठो किन्नी देर बैठोगे हुण तक 60-70 बंदे मर चुके आ उन्होंने शांतमई ना कोई फर्क नहीं पैंदा उन्होंने यही पता वा कि पंजाबी शांतमई बह जाते बाद चो इन्होंने हौली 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 करके घरों घर ही वड़ जाना मैं अपने जिन्हें भी इतने पंजाबी भरा वा जिन्हें भी अपने सुन रहे मैनू देसा परदेसा मैं सारे यही अपील करदा वा
कि आप अपने पिंडों में आप अपने घर सारे कहो कि घर च ना बैठे रहो, बुढ़िया लैके बंद लैके बजुर्गों ट्रालियां भर भर के उत्थे जान। मैं एक भाई इतने हूँ ही कह के हटिया, कहिंदा भाजी हुणी कहिंदा कि बह जाओ इतने भी सारे खड़ो ना, तो भाई कहना ठंड बड़ी है। मैं उन्होंने एको जवाब दिता भाई, मैं कहा भी सोच यार जो तीन महीनों तो डेढ़ महीने तो इतने बैठे आ दिल्ली की हाल आ उन्होंने, उत्ते मीह पै रहा इन्नी ठंड आ, बजुर्ग सवेरे नितनेम करते अपना नाम जपते ठंडे पानी में नहा के उत्थे मोर्चे च डटे हुए आ यार, असी क्यों नहीं कर सकते। बाकी जिन्हों को पेपर है भाई कोशिश करो कि आप विकास भी जाने ना, सोच लो विकास ही चले हाँ, उत्थे धरने च पहुँचो, इंडिया जाके उन्होंने नवी नवी सलावान देवो, नौजवानों अगे आने दिता जाए, जिदा लखा बाई आ दीप बाई आ उन्होंने बोलन दिता जाए स्टेजा से। मैं जानता बजुर्गों नॉलेज बहुत होंगी आ, पर जोड़े नवे लिख पढ़े लिखे मुंडे आ, जो दीप बाई बहुत पढ़िया लिखा बंदा इन्नी वधिया अपनी सारा कुछ छड़ के उत्थे धरने से बैठा, उन्होंने भी लोड़ पई आ, उन्होंने लोगों भी यार अगे आने दिता जाए ना, कि आप यही कि नहीं जी उन्होंने आप स्टेज पर बोलन नहीं देना यार, दो मिनट देने एक मिनट देना। बाकी भाई कोशिश करो कि आप अपने पिंड मैसेज दो, शहर जिते भी सारे उत्थे दिल्ली पहुँचन। बाकी हूँ एक छोटी जी लास्ट बेनती करनी चाहना कि हर वारी असी उत्थे जाने उन्हां दी मीटिंग चल जाने, अज 8 तरीक मीटिंग सी कोई सिट्टा नहीं निकलिया, हुण उन्होंने 15 तरीक देती है, डैडी मेरे दसदे ही 15 तरीक दे, सानू उत्थे जाने की लोड़ की आ, वो साढ़े को चल गए हुण इत्थे, असी उत्थे बार बार जाने हाँ, इन्ने जी भारे पै जांदे आ, ठीक है जी। बाकी बोले सो निहाल, किसान मजदूर एकता। हुण मैं बेनती करदा भाई अवतार सिंह जी शोकर, साडी मजबूरी आ समय दी, मुंडे ने बहुत वधिया अपना हयां कीता स्टेज ते आया, मैं सारे वीरां नूं बेनती करूंगा भी आपां नूं इदां जरूर आना चाहिए स्टेज ते, संगणा नहीं चाहिए, अपने मन के बलबले इत्थे शेयर करने चाहिए आ। भाई अवतार सिंह जी शोकर। वाहिगुरु जी का खालसा वाहिगुरु जी की फतेह। समय की घाट होने करके सिर्फ छोटी जी कविता ही बोलनी है। सानू देवो ना सलाह किंज उड़ीदा, पिंजरे च रहन वाले हो, थोड़ी हिक ते निशान साहब चाढ़ना, तिरंगे छावे बहन वाले हो। हुंदा तोतियां दे लई इह पिंजरा ते अंबरां दे लई बाज हुंदा ए, खा के चूरियां जो मियाँ मिठू बणदे ने लोकी फोकी लाज पाज दे लई। सत्थ मार के जमीर जी होना ना जलालतां नूं सहण वाले हो, थोड़ी हिक ते निशान साहब चाढ़ना, तिरंगे छावे बहन वाले हो। सानू थापड़ा गुरां ने दे के तोरिया ते सिखिया ना असी हारना, इन्हां जुलमां दे तपे होए सूरजां नूं सिंघां खून पा के ठारना। साडे टिब्बिआं ने झट पट पी जाणा, गंगा बण बहण वाले हो, थोड़ी हिक ते निशान साहब चाढ़ना, तिरंगे छावे बहन वाले हो। लहू डुलिया असां दा इत्थे इतरां की मिट्टी भी गुलाबी हो गई, संधू दिल तो बगैर दिल्ली देख के जिला नूं बेकाबी हो गई। तुसी फुल बण आखर नूं महकना, कंडिया ना खेण वाले हो, थोड़ी हिक ते निशान साहब चाढ़ना, तिरंगे छावे बहन वाले हो। लोड़ पैण उत्ते चल दियां तेगां ते तेग ते देग भी अतुट चलदी, फिर दिलों में वसदे ने खालसे प्यारा वाली रुत चलदी। सुबह होई उत्तों सिंघां थोनू चाढ़ना, लौटे वेले लैण वाले हो, थोड़ी हिक ते निशान साहब चाढ़ना, तिरंगे छावे बहन वाले हो। वाहिगुरु जी का खालसा वाहिगुरु जी की फतेह। बोले सो निहाल। हुण मैं बेनती करांगा भाई राम सिंह जी मैंगरा, उन्होंने उपरंत भाई राजवीर सिंह जी तोंग, भाई गुरविंदर सिंह जी सिद्धू, तिने मेरे वीर लागे आ जाण, दो दो मिनट अपनी मिनट की हाजिरी लवाउण। किसान मजदूर एकता, किसान मजदूर एकता। भाई टाइम ना खराब करो, नहीं तो फिर असी भैन जी आ जाओ तुम अड टाइम कट लेना। वाहेगुरु जी का खालसा वाहेगुरु जी की फतेह। अपने सारे ही भैन भरावान का बहुत बहुत धन्यवाद, बहुत बहुत ज़्यादा धन्यवाद कि जो कि अपने भैन भरा घर बैठे आ, बीबियां भैन साडियां वह भी इत्थे जरूर पुजन, जदों कि इत्थे संघर्ष हुंदा वा, असीं बहुत लोग हजारों की कतार विच पैरिस विच रहिंदे आ, सारिआं नूं चाहीदा कि जरूर सारे पहुँचन। मैं एक स्नेह दिनी अपन बीबिया भैनों नूं कि जरूर साडियां बीबियां भैन भी घरों टाइम कढ के इत्थे आया कर संघर्ष विच। वाहिगुरु जी का खालसा वाहिगुरु जी की फतेह। बोले सो निहाल, सत श्री अकाल। किसान
ਏਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਸਾਡੇ ਹੱਕ ਇੱਥੇ ਰੱਖ ਸਾਡੇ ਹੱਕ ਇੱਥੇ ਰੱਖ ਆਪਣੇ ਹੱਕ ਇੱਥੇ ਰੱਖ ਆਪਣੇ ਹੱਕ ਲੈ ਕੇ ਰਵਾਂਗੇ ਆਪਣੇ ਹੱਕ ਲੈ ਕੇ ਰਵਾਂਗੇ ਆਪਣੇ ਹੱਕ ਲੈ ਕੇ ਰਵਾਂਗੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਮੋਦੀ ਮੋਦੀ ਭੁੱਖਾ ਹਾਏ ਹਾਏ ਮੋਦੀ ਭੁੱਖਾ ਹਾਏ ਹਾਏ ਮੋਦੀ ਕੁੱਤਾ ਹਾਏ ਹਾਏ ਮੋਦੀ ਕੁੱਤਾ ਹਾਏ ਹਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭੈਣ ਜੀ ਹੁਣੀ ਬਹੁਤ ਵਧੀਆ ਵਿਚਾਰ ਦੇ ਕੇ ਗਏ ਆ ਜਿੱਦਾਂ ਇਹਨਾਂ ਨੇ ਕਿਹਾ ਵੀ ਆਪਾਂ ਨੂੰ ਘਰਾਂ 'ਚ ਨਹੀਂ ਬਹਿਣਾ ਚਾਹੀਦਾ ਆਉਣਾ ਚਾਹੀਦਾ ਅਸੀਂ ਸੋਚ ਰਹੇ ਹਾਂ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੋਦੀ ਸਰਕਾਰ ਨੇ ਕਿਸਾਨਾਂ ਦੇ ਕੋਈ ਫੈਸਲੇ ਨਾ ਕੀਤੇ ਆਪਾਂ ਲਗਾਤਾਰ ਇੱਥੇ ਧਰਨਾ ਲਾਵਾਂਗੇ ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਣੀਆਂ ਗੁਰੂ ਘਰਾਂ ਦੀਆਂ ਕਮੇਟੀਆਂ ਨਾਲ ਸੰਪਰਕ ਕਰਨ ਅਤੇ 26 ਜਨਵਰੀ ਨੂੰ ਵੀ ਅਸੀਂ ਸੋਚਦੇ ਹਾਂ ਵੀ ਇੱਥੇ ਪ੍ਰੋਟੈਸਟ ਕੀਤਾ ਜਾਊਗਾ ਸੋ ਮੈਂ ਬੇਨਤੀ ਕਰਦਾ ਹੁਣ ਬੁਲਾਰਿਆਂ ਨੂੰ ਭਾਈ ਰਾਮ ਸਿੰਘ ਜੀ ਮਹਿੰਗਰਾ ਆ ਜਾਣ ਪਰ ਹਾਜ਼ਰੀ ਲਵਾਉਣ ਜ਼ਰੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਸਾਰੀ ਸਤਸੰਗ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਇਸ ਧਰਨੇ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕੀਤੀ ਆ ਅਤੇ ਮੈਂ ਇੱਕ ਦੋ ਕਿਨਾਰੇ ਲਾਊਂਗਾ ਜੀ ਅਤੇ ਉਹਦਾ ਤੁਸੀਂ ਜਵਾਬ ਦੇਣਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਸਾਡੇ ਹੱਕ ਸਾਡੇ ਹੱਕ ਮੋਦੀ ਕੁੱਤਾ ਮੋਦੀ ਕੁੱਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਜਾਓ ਮੇਰਾ ਵੀਰ ਭਾਈ ਰਾਜਪਾਲ ਸਿੰਘ ਜੀ ਹਾਂਜੀ ਆ ਜਾਓ ਭਾਅ ਜੀ ਹੁਣ ਆਪਣੇ ਮਤਲਬ ਕਿ ਆਪਾਂ ਨਾਰਿਆਂ ਨਾਲ ਹੀ ਬੁਲੰਦ ਕਰਨਾ ਹੁਣ ਸੰਗਤਾਂ ਨੂੰ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੀਰ ਭੈਣ ਭਰਾ ਅਤੇ ਮੇਰੀਆਂ ਧੀਆਂ ਇੱਥੇ ਸਾਰੀਆਂ ਆਈਆਂ ਹੋਈਆਂ ਨੇ ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਜਿਹੜੇ ਇਨਸਾਨੀਅਤ ਨੂੰ ਬਚਾਉਣ ਵਾਸਤੇ ਇੱਥੇ ਆਏ ਹੋਏ ਨੇ ਜਿਹੜੇ ਲੋਕ ਇਨਸਾਨੀਅਤ ਨੂੰ ਗੁਲਾਮ ਕਰਨ ਦੀ ਗੱਲ ਕਰਦੇ ਨੇ ਅਤੇ ਸਾਡੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲਿਖੀ ਇਸ ਕਰਕੇ ਗਈ ਸੀ ਕਿ ਜਿਹੜੇ ਲੋਕ ਮਨੁੱਖਤਾ 'ਤੇ ਗੁਲਾਮੀਆਂ ਨੂੰ ਲੈ ਕੇ ਜਾਣ ਕੇ ਮਨੁੱਖਤਾ ਨੂੰ ਉਹਨਾਂ ਨੂੰ ਨੱਥ ਪਾਈ ਜਾਓ ਆਪਾਂ ਗੱਲ ਕਰਾਂਗੇ ਭਾਈ ਵੀਰਾਂ ਨੇ ਬਹੁਤ ਸੋਹਣਾ ਬੋਲਿਆ ਸਾਰਿਆਂ ਨੇ ਮੇਰੇ ਦਸ਼ਮੇਸ਼ ਪਿਤਾ ਜੀ ਨੇ ਉਹਨਾਂ ਦਾ ਆਪਾਂ ਜਨਮਦਿਨ ਮਨਾ ਦਿੱਤੇ ਹਾਂ ਯਾਦ ਰੱਖਿਓ ਮੈਂ ਹੋ ਸਕਦਾ 2 ਮਿੰਟ ਜ਼ਿਆਦਾ ਲੈ ਜਾਵਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਮੈਨੂੰ ਰੁਕਿਓ ਨਾ ਮੈਂ ਬੋਲਣਾ ਜ਼ਰੂਰ ਆ ਕਿਉਂਕਿ ਮੈਂ ਦੇਖ ਰਿਹਾ ਦਸ਼ਮੇਸ਼ ਪਿਤਾ ਜੀ ਜਿਨ੍ਹਾਂ ਨੇ ਇਤਿਹਾਸ ਰਚਿਆ ਸਾਨੂੰ ਸਾਰਿਆਂ ਨੂੰ ਬਤਾਇਆ ਕਿ ਉਹਨਾਂ ਨੇ ਸਾਡੇ ਤੋਂ ਆਪਣਾ ਪਰਿਵਾਰ ਵਾਰ ਕੇ ਸਾਨੂੰ ਇਤਿਹਾਸ ਰਚ ਕੇ ਦੇ ਕੇ ਗਏ ਆ ਪਰ ਅਸੀਂ ਜੇਸ ਕਰਕੇ ਇਤਿਹਾਸ ਰਚਿਆ ਗਿਆ ਸੀ ਅਸੀਂ ਉਸ ਇਤਿਹਾਸ ਨੂੰ ਸਮਝਿਆ ਨਹੀਂ ਮੇਰੇ ਦਸ਼ਮੇਸ਼ ਪਿਤਾ ਜੀ ਨੇ ਜਦੋਂ ਬੰਦਾ ਸਿੰਘ ਬਹਾਦਰ ਨੇ ਥਾਪੜਾ ਦੇ ਕੇ ਤੋਰੇ ਸੀ ਜੀ ਜਦੋਂ ਥਾਪੜਾ ਦੇ ਕੇ ਤੋਰੇ ਸੀ ਅਤੇ ਬੰਦਾ ਸਿੰਘ ਬਹਾਦਰ ਨੇ ਯਾਦ ਰੱਖਿਓ ਸਾਨੂੰ ਮਜ਼ਦੂਰਾਂ ਨੂੰ ਜ਼ਮੀਨਾਂ ਲੈ ਕੇ ਦਿੱਤੀਆਂ ਅਸੀਂ ਪਹਿਲਾਂ ਮਜ਼ਦੂਰ ਫਿਰ ਅਸੀਂ ਕਿਸਾਨ ਪਹਿਲਾਂ ਅਸੀਂ ਮਜ਼ਦੂਰੀ ਕਰਦੇ ਖੇਤਾਂ ਦੇ ਵਿੱਚ ਜਦੋਂ ਅਸੀਂ ਮੰਡੀ ਦੇ ਵਿੱਚ ਲੈ ਕੇ ਜਾਂਦੇ ਹਾਂ ਫਸਲ ਨੂੰ ਉਸ ਵੇਲੇ ਅਸੀਂ ਕਿਸਾਨ ਹਾਂ ਕਿਉਂਕਿ ਆਪਣੀ ਮਜ਼ਦੂਰੀ ਦਾ ਹੱਕ ਮੰਗਣਾ ਜਾਣਦੇ ਹਾਂ ਅਸੀਂ ਉਸ ਵੇਲੇ ਜਦੋਂ ਹੱਕ ਮੰਗਦੇ ਹਾਂ ਫਿਰ ਅਸੀਂ ਕਿਸਾਨ ਹਾਂ ਅੱਜ ਇਸੇ ਕਰਕੇ ਉਸ ਬੰਦਾ ਸਿੰਘ ਬਹਾਦਰ ਜੀ ਨੇ ਸਾਨੂੰ ਜਿਹੜੀਆਂ ਜ਼ਮੀਨਾਂ ਲੈ ਕੇ ਦਿੱਤੀਆਂ ਸੀ ਉਹ ਜ਼ਮੀਨਾਂ ਸਾਡੇ ਕੋਲ ਦੁਬਾਰਾ ਖੋਣ ਦੀ ਫਿਰ ਕੋਸ਼ਿਸ਼ ਹੋ ਰਹੀ ਆ ਫਿਰ ਸਾਨੂੰ ਦੁਬਾਰਾ ਰਾਜਿਆਂ ਤੋਂ ਗੁਲਾਮੀ ਵੱਲ ਨੂੰ ਲੈ ਕੇ ਜਾ ਰਹੇ ਆ ਸਾਨੂੰ ਅੱਜ ਸਮਝਣਾ ਬਹੁਤ ਜ਼ਰੂਰੀ ਸੀ ਸਾਧ ਸੰਗਤ ਜੀ ਗੱਲ ਤਾਂ ਬਹੁਤ ਸੀ ਪਰ ਹੁਣ ਗੁਰੂ ਕਿਰਪਾ ਕਰੇ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਮੈਂ ਥੋੜ੍ਹਾ ਜਿਹਾ ਬੋਲਣਾ ਸੀ ਅਤੇ ਹੁਣ ਟਾਈਮ ਨਹੀਂ ਹੈਗਾ ਮੈਨੂੰ ਲੱਗਦਾ ਕਿ ਮੈਨੂੰ ਮਾਫ਼ ਕਰਿਓ ਕਿ 5 ਮਿੰਟ ਮਿਲ ਜਾਂਦੇ ਤਾਂ ਵਧੀਆ ਸੀ ਚਲੋ ਠੀਕ ਹੈ ਸਾਧ ਸੰਗਤ ਜੀ ਮੈਨੂੰ ਮਾਫ਼ ਕਰਿਓ ਬੁਲਾਈਏ ਜੀ ਫਤਿਹ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਦਾ ਬਹੁਤ ਧੰਨਵਾਦ ਹੈ ਅਸੀਂ ਵੀਰ ਨੂੰ ਬੇਨਤੀ ਕਰਦੇ ਹਾਂ ਬਈ
गुरद्वारा सिंह सभा बबीनी विखे दसवें पातशाह के संबंध के प्रोग्राम चलने हैं जिहड़ी इन्हां दे पांच मिनट वाले विचार ने उत्थे आउण आपां समां दे दांगे साडी मजबूरी आ हुण मैं करदा बेनती भाई राजवीर सिंह जी ते भाई गुरिंदर सिंह जी सिद्धू ते हरजाप सिंह जी रोजी नजदीक आ जाण वाहिगुरू जी का खालसा वाहिगुरू जी की फतह रहा चुप ते चुप नहीं रहन दिंदे मजबूर लखंघना पैंदा है विच सरीके वसना होवे सिर चुक के लंघना पैंदा जे डिंगी उंगल ना घिओ ना निकले हाथ दुध च रंगना पैंदा तुंग तां बजदी फसल जाड़िया तो तां मार के टंगना पैंदा मोदी जी दिल्ली दे मोड़ा ते आ गए ना सिख किसान इन्होंने अपने हक लैके जाना वा अज दे दो कल दे दो नाले बहुत बहुत धन्यवाद है मोदी का क्योंकि जिहड़ी मीडिया मोदी मीडिया गोदी मीडिया पंजाब की नौजवानी नशई वेलड़ ते आपस में मिल के ना चलने वाले दसदे सी उन्होंने वह भी खारज करता कि सिख सारे एक ने ये कट्ठे रहिंदे ने ये नशई नहीं अपना हक लैके रहणगे अज टाइम की शॉर्टेज होने करके मैं इत्थे समाप्ति करदा किसान मजदूर एकता जिंदाबाद किसान मजदूर एकता जिंदाबाद वाहेगुरू जी का खालसा वाहेगुरू जी की फतेह बहुत वधिया तरीके दे नाल भाई राजवीर सिंह जी हुणी दस्सिया हुण मैं बेनती करदा भाई हरजाप सिंह जी वो पहुंचण भाई गुरिंदर सिंह जी सिद्धू भीरो ये समा चाढ़न नूं पौड़ियां टाइम ना लाओ फटाफट आओ ठीक है किसान मजदूर एकता जिंदाबाद किसान मजदूर एकता जिंदाबाद दूजी बेनती मैं कर दवा जिदा साडे बुलारे बोलते कहंदे आ मोदी जी पर हुण जी दे काबल नहीं रहा वह मोदी आ तैनूं असीं दसणा चाहुंदे आ साडी भाषा हुण आया साडे गुरु ने भी दस्सिया हल दी कीली तो हाथ जदों शमशीर ते पै जावे फिर सारे हीले जदों मुक जांदे ने उदों पैंदा हुण साडियां 8 मीटिंगां उहनां नाल हो चुकियां ਹੁਣ ਮਤਲਬ ਕਿ ਕੋਈ ਹੀਲਾ ਰਹਿਣਾ ਨਹੀਂ ਤੁਸੀਂ ਇਹਦੇ ਲਈ ਤਿਆਰੀ ਕਰੋ ਕਿ ਸਾਡੀਆਂ ਸ਼ਮਸ਼ੀਰਾਂ ਨੂੰ ਹੱਥ ਪੈਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਨੂੰ ਇੱਥੇ ਸੋਚਣਾ ਚਾਹੀਦਾ ਕਿ ਪਿਛਲੀ ਵਾਰੀ ਵੀ ਆਪਾਂ ਇਹਨਾਂ ਨੇ ਆਪਣੇ ਕੋਲ ਮੈਮੋਰੈਂਡਮ ਨਹੀਂ ਲਿਆ ਕਿਸੇ ਕੰਟਰੀ ਵਿੱਚ ਵੀ ਨਹੀਂ ਲੈ ਰਹੇ ਆਪਾਂ ਨੂੰ ਇੱਥੋਂ ਸੋਚਣਾ ਚਾਹੀਦਾ ਕਿ ਆਪਣੀ ਕਿੰਨੀ ਕੁ ਇੱਜ਼ਤ ਕਰਦੇ ਆ ਜਾਂ ਸਾਡੇ ਨਾਲ ਕਿੰਨਾ ਕੁ ਇਹ ਨੈਗੋਸ਼ੀਏ ਕਰਨਾ ਚਾਹੁੰਦੇ ਆ ਕਿ ਸਾਡੇ ਨਾਲ ਬਹਿ ਕੇ ਜਾਂ ਸਾਡੇ ਨਾਲ ਕੋਈ ਹੱਲ ਲੱਭਣਾ ਚਾਹੁੰਦੇ ਆ ਤੁਸੀਂ ਇੱਥੋਂ ਹਿਸਾਬ ਲਾ ਲਓ ਜਿਹੜੇ ਚਾਹੁੰਦੇ ਨਹੀਂ ਕਿ ਅਸੀਂ ਉਹਨਾਂ ਦੇ ਬੂਹੇ 'ਚ ਪੈਰ ਪਾਈਏ ਕਿ ਮੈਮੋਰੈਂਡਮ ਦੇਣ ਲਈ ਉਹ ਸਾਡੇ ਨਾਲ ਕਿੱਥੋਂ ਬੈਠ ਕੇ ਜਾਂ ਸਾਡੇ ਉਹ ਹੱਲ ਲੱਭਣਗੇ ਸਾਡੇ ਲਈ ਦੂਸਰੀ ਗੱਲ ਸਾਨੂੰ ਇਹ ਸੋਚਣਾ ਚਾਹੀਦਾ ਕਿ ਆਪਾਂ ਇੱਦਾਂ ਛੋਟੀਆਂ ਛੋਟੀਆਂ ਮੰਗਾਂ ਆ ਚਲੋ ਇਹਦਾ ਟਾਈਮ ਦੀ ਆਉਣ ਗੱਲ ਆ ਅੱਗੇ ਤੋਂ ਆਪਾਂ ਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਇਹਨਾਂ ਨਾਲ ਬਰੋਬਰ ਦੇ ਸ਼ਰੀਕ ਬਣ ਕੇ ਰਹਿਣਾ ਇੰਡੀਆ 'ਚ ਨਾ ਕਿ ਭਿਖਾਰੀਆਂ ਵਾਂਗੂ ਛੋਟੀਆਂ ਛੋਟੀਆਂ ਮੰਗਾਂ ਮੰਗ ਕੇ ਅੱਜ ਆਹ ਦੇ ਦਿਓ ਕੱਲ੍ਹ ਉਹ ਦੇ ਦਿਓ ਉਹਨਾਂ ਦਾ ਜੀ ਕਰਦਾ ਉਹ ਜੋ ਦੇ ਦਿੰਦੇ ਆ ਜੇ ਨੌਕਰ ਨੂੰ ਆਪਾਂ ਕਈ ਵਾਰ ਜੋ ਕਹੀਏ ਉਹ ਐਡਜਸਟ ਕਰਦਾ ਸਾਨੂੰ ਉਹ ਇੱਦਾਂ ਰੱਖਣਾ ਚਾਹੁੰਦੇ ਆ ਜੇ ਅਸੀਂ ਬਰੋਬਰ ਦੇ ਸ਼ਰੀਕ ਬਣ ਕੇ ਰਹੋਗੇ ਤੇ ਉਹ ਵੀ ਸਾਡੇ ਨਾਲ ਕੱਲ ਨੂੰ ਕੋਈ ਵਾਦ ਘਾਟ ਕਰਨ ਲੱਗੇ ਸੋਚਣਗੇ ਬਾਕੀ ਮੋਦੀ ਨੂੰ ਜਾਂ ਉਹਦੇ ਜਿਹੜੇ ਪਾਰਟਨਰ ਆ ਅੰਬਾਨੀ ਹੁਣੀ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਜੱਟ ਦਾ ਉਹ ਕੀ ਕਹਿੰਦੇ ਹੁੰਦੇ ਆ ਉੱਤੇ ਪੈਰ ਨਹੀਂ ਪਾਉਣ ਦਿੰਦਾ ਬਟ ਨਹੀਂ ਛੱਡਦਾ ਤੇ ਤੈਨੂੰ ਖੇਤ ਕਿੱਥੋਂ ਛੱਡ ਦੂਗਾ ਮੋਦੀ ਨੂੰ ਇਹ ਸਮਝ ਲੈਣਾ ਚਾਹੀਦਾ ਬਾਕੀ ਇਹ ਕਹਿੰਦੇ ਗਰਮ ਖਿਆਲੀ ਇਹ ਕਿਹੜੇ ਠੰਡੇ ਖਿਆਲੀ ਉੱਤੇ ਲੰਗਰ ਚਲਾਉਣ ਦੇ ਜਾਂ ਸਾਰੀ ਸੇਵਾ ਕਰਨ ਦੇ ਆ ਜਿਹੜੇ ਸਿੱਖ ਆ ਅੱਜ ਬਾਹਰ ਬੈਠੇ ਆ ਜਾਂ ਜਿਨ੍ਹਾਂ ਨੂੰ ਇਹ ਗਰਮ ਖਿਆਲੀ ਕਹਿੰਦੇ ਆ ਜੋ ਇੰਡੀਆ 'ਚ ਫਿਰ ਉਹੀ ਸੰਘਰਸ਼ ਲੜ ਰਹੇ ਆ ਤੇ ਮੋਦੀ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਸਿੱਖਾਂ ਨੇ ਕਦੀ ਵੀ ਕਿਸੇ ਦੀ ਹੀਣ ਨਹੀਂ ਮੰਨੀ ਨਾ ਹੁਣ ਤੇਰੀ ਮੰਨਣਗੇ ਮੋਦੀ ਕਿਸੇ ਨੂੰ ਚੂ ਨਹੀਂ ਕਰਨ ਦਿੰਦਾ ਸੀ ਇੰਡੀਆ 'ਚ ਅੱਜ ਦੇਖੋ ਕਿੱਡੀ ਵੱਡੀ ਸਿੱਖਾਂ ਨੇ ਪੰਜਾਬੀਆਂ ਨੇ ਖੜ ਕੇ ਲਹਿਰ ਖੜੀ ਕਰਤੀ ਆ ਮੋਦੀ ਨੂੰ ਇੱਥੋਂ ਸੋਚ ਲੈਣਾ ਚਾਹੀਦਾ ਤੇ ਉਹਨੂੰ ਜਿਹੜੀਆਂ ਮੰਗਾਂ ਆ ਸਾਡੀਆਂ ਮੰਨ ਲੈਣੀਆਂ ਚਾਹੀਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਹਰਜਾਪ ਸਿੰਘ ਜੀ ਆ ਜਾਓ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਦੋ ਜਾਂ ਤਿੰਨ ਗੱਲਾਂ ਕਰਨੀਆਂ ਆਪਾਂ ਇੱਕ ਤਾਂ ਹੈਗਾ ਤਿੰਨ ਕੁ ਨਾਰੇ ਲਾਉਣੇ ਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਪੰਜਾਬ ਜਿੰਦਾਬਾਦ ਪੰਜਾਬੀਅਤ ਜਿੰਦਾਬਾਦ ਤੇ ਖਾਲਸ ਖੇਤੀ ਜਿੰਦਾਬਾਦ ਇਸ ਦੇ ਨਾਲ ਹੀ ਮੈਂ ਖਿਮਾ ਦਾ ਜਾਚਕ ਹਾਂ ਅਤੇ ਇੱਕ ਸੁਨੇਹਾ ਉੱਥੇ ਆਪਣੇ ਬੈਠੇ ਹੋਏ ਜਿਹੜੇ ਵੀਰ ਭਰਾ ਉਹਨਾਂ ਲਈ ਹੈ
ਤੇ ਇੱਕ ਤਾਂ ਹੁਣ ਪਿੱਛੇ ਨਾ ਹਟ ਜਾ ਜਾਵੇ ਕਿਸੇ ਵੀ ਵਜ੍ਹਾ ਨਾਲ ਤੇ ਦੂਸਰਾ ਹੈਗਾ ਵੀ ਉਹਨਾਂ ਦੀ ਬੜੀ ਮਿਹਰਬਾਨੀ ਆ ਜਿਹੜਾ ਆਪਣਾ ਟਾਈਮ ਕੱਢ ਕੇ ਜਾਂ ਠੰਡ ਦੇ ਵਿੱਚ ਬੈਠੇ ਹੋਏ ਤੇ ਅਸੀਂ ਉਹਨਾਂ ਦੇ ਨਾਲ ਤਨੋ ਮਨੋ ਤੇ ਤੁਹਾਨੂੰ ਸਪੋਰਟ ਕਰਦੇ ਹੈਗੇ ਆ ਤੇ ਜਿੱਥੇ ਵੀ ਜਾਣੀ ਆਪਾਂ ਬੈਠੇ ਹੈਗੇ ਆ ਇਹਦੀ ਸਚੇਤ ਹੈਗੇ ਆ ਅਸੀਂ ਜਾਂ ਸਚੇਤ ਹੋ ਗਏ ਆ ਤੇ ਨਾਲ ਹੀ ਇੱਕ ਹੋਰ ਬੜੀ ਵੱਡੀ ਚੀਜ਼ ਆ ਵੀ ਜਿਹੜਾ ਪਰਮਾਤਮਾ ਦਾ ਬਹੁਤ ਵੱਡਾ ਵਰਤਾਰਾ ਇਸ ਵੇਲੇ ਵਰਤ ਰਿਹਾ ਉੱਥੇ ਸੰਘਰਸ਼ ਦੇ ਵਿੱਚ ਇਹਦਾ ਜਿਹੜਾ ਸਿਹਰਾ ਆ ਕਿਸੇ ਇੱਕ ਜਾਂ ਕਿਸੇ ਖਾਸ ਵਿਅਕਤੀ ਨੂੰ ਨਹੀਂ ਅਸੀਂ ਦੇ ਸਕਦੇ ਤੇ ਇਹ ਬੜਾ ਹੀ ਪਰਮਾਤਮਾ ਦਾ ਵਰਤਾਰਾ ਸਿੱਧਾ ਹੀ ਵਰਤ ਰਿਹਾ ਹੈਗਾ ਤੇ ਅਸੀਂ ਬੜੀ ਵੱਡੀ ਇਸ ਨੂੰ ਕਲਾ ਕਹਿ ਸਕਦੇ ਹਾਂ ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਸਿੱਖ ਧਰਮ ਦੇ ਵਿੱਚ ਕਦੀ ਕਲਾ ਵਰਤਦੀ ਨਹੀਂ ਦੇਖੀ ਤਾਂ ਆਰਾਮ ਨਾਲ ਅਸੀਂ ਹੁਣ ਦੇਖ ਸਕਦੇ ਹਾਂ ਤੇ ਇਸ ਦੇ ਨਾਲ ਹੀ ਮੈਂ ਖਿਮਾ ਦਾ ਜੱਜ ਕਿਹਾ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਾਰੇ ਆਇਆਂ ਦਾ ਬੜਾ ਧੰਨਵਾਦ ਹੈ ਤੇ ਇਸ ਦੇ ਨਾਲ ਹੀ ਲਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਆ ਭਾਈ ਹਰਜਾਪ ਸਿੰਘ ਜੀ ਹੁਣਾਂ ਦੇ ਮੇਰੀ ਬੇਨਤੀ ਆ ਵੀ ਦੇਖੋ ਸੰਘਰਸ਼ਾਂ ਦੇ ਵਿੱਚੋਂ ਯੋਧੇ ਪੈਦਾ ਹੁੰਦੇ ਆ ਸੰਘਰਸ਼ਾਂ ਦੇ ਵਿੱਚੋਂ ਹੀ ਸਾਡੇ ਬੁਲਾਰੇ ਪੈਦਾ ਹੁੰਦੇ ਆ ਇਸੇ ਤਰੀਕੇ ਨਾਲ ਸਾਡੇ ਸੰਘਰਸ਼ ਅੱਗੇ ਵੱਧਦੇ ਆ ਹੁਣ ਭਾਈ ਸੋਢੀ ਸਿੰਘ ਜੀ ਆਪ ਜੀ ਨੂੰ ਬੇਨਤੀ ਆ ਵੀ ਸਿਰਫ ਥੋੜ੍ਹੇ ਸਮੇਂ ਚੱਲਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਜਿਹੜੇ ਦਿੱਲੀ ਦੇ ਵਿੱਚ ਸਾਡੇ ਭੈਣ ਭਾਈ ਸ਼ਹੀਦ ਹੋਏ ਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਸਭ ਤੋਂ ਪਹਿਲਾਂ ਜੋ ਕਿ ਮੋਦੀ ਨੇ ਕਾਲੇ ਕਾਨੂੰਨ ਬਣਾਏ ਆ ਜੋ ਕਿ ਕਾਨੂੰਨ ਬਣਨ ਨੂੰ 2 ਸਾਲ 2 ਮਹੀਨੇ ਤੋਂ ਉੱਤੇ ਸਮਾਂ ਲੱਗਾ ਜੋ ਕਿ ਬਾਬਾ ਸਾਹਿਬ ਨੇ ਲਿਖਿਆ ਇਹ ਕਾਨੂੰਨ ਐਵੇਂ ਨਹੀਂ ਬਣਦੇ ਜੋ ਉਸਨੇ ਕਾਨੂੰਨ ਸਾਡੇ ਥੋਪਿਆ ਇਹਨਾਂ ਨੂੰ ਰੱਦ ਕੀਤਾ ਜਾਵੇ ਮੈਨੂੰ ਟਾਈਮ ਤਾਂ ਵੈਸੇ ਪਹਿਲਾਂ ਮਿਲਿਆ ਸੀ ਮੈਂ ਉਹ ਕੈਂਸਲ ਕਰ ਦਿੱਤਾ ਅਤੇ 1 ਮਿੰਟ 30 ਸਕਿੰਟ ਮੈਨੂੰ ਮਿਲਿਆ ਸਾਰੇ ਉਹ ਤੂੰ ਨਾ ਕਰ ਦੰਗ ਭਾਰਤ ਦੀ ਜਨਤਾ ਨੂੰ ਤੇਰੀ ਪਤਾ ਨਹੀਂ ਜ਼ਿੰਦਗਾਨੀ ਦਾ ਮੋਦੀ ਨੂੰ ਮੈਂ ਕਹਿ ਰਿਹਾ ਉਹ ਤੂੰ ਨਾ ਕਰ ਭਾਰਤ ਦੀ ਜਨਤਾ ਨੂੰ ਤੇਰੀ ਪਤਾ ਨਹੀਂ ਜ਼ਿੰਦਗਾਨੀ ਦਾ ਜਿਹੜਾ ਜੱਗ ਤੋਂ ਚੋਰੀ ਕਰਦਾ ਏ ਰੱਬ ਡੇਰੀ ਉਹ ਦੀਪ ਹਰਦਾ ਏ ਜਿਹੜਾ ਜੱਗ ਤੋਂ ਚੋਰੀ ਕਰਦਾ ਏ ਰੱਬ ਡੇਰੀ ਉਹ ਦੀਪ ਹਰਦਾ ਏ ਹੋੜਾ ਲੇਖਾ ਵਧੀਆਂ ਨੇਕੀਆਂ ਦਾ ਫਿਰ ਦੁੱਧ ਤੋਂ ਪਾਣੀ ਛਾਣੀ ਦਾ ਹੋੜਾ ਲੇਖਾ ਵਧੀਆਂ ਨੇਕੀਆਂ ਦਾ ਫਿਰ ਦੁੱਧ ਤੋਂ ਪਾਣੀ ਛਾਣੀ ਦਾ ਉਹ ਤੂੰ ਨਾ ਕਰ ਤੰਗ ਭਾਰਤ ਦੀ ਜਨਤਾ ਨੂੰ ਤੇਰੀ ਪਤਾ ਨਹੀਂ ਜ਼ਿੰਦਗਾਨੀ ਦਾ ਇੱਕ ਛੋਟੀ ਜਿਹੀ ਗੱਲ ਕਰਨੀ ਆ 5 ਸਕਿੰਟ ਦੀ ਜੋ ਕਿ ਸਾਡੇ ਗੁਰਦਾਸ ਸਿੰਘ ਖਾਲਸਾ ਜੀ ਕਹਿ ਗਿਆ ਇਹ ਸਾਹਿਬ ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਭੈਣਾਂ ਨੂੰ ਇਹ ਆਪਣਾ ਸੀਸ ਸਿਰ 3 ਜਗ੍ਹਾ ਤੇ ਟਿਕਾਓ ਮਾਤਾ ਪਿਤਾ ਦੇ ਚਰਨਾਂ 'ਚ ਔਰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਮੇਰੇ ਜੇ ਗ੍ਰੰਥਾਂ ਲਿਖਿਆ ਤਾਂ ਵਿੱਚ ਮੈਂ ਇੱਕ ਪਹਿਰਾ ਕਹਿਣ ਜਾ ਰਿਹਾ ਉਹ ਬਾਣੀ ਪੜ ਸਤਿਗੁਰ ਦੀ ਬਾਣੀ ਪੜ ਸਤਿਗੁਰਾਂ ਦੀ ਜੀਵਨ ਸਫਲ ਬਣਾ ਬੰਦਿਆ ਇਹ ਠੱਗ ਬਣ ਜਾ ਰਹੇ ਸਾਧਾਂ ਤੋਂ ਤੂੰ ਬਚ ਕੇ ਰਹੇ ਬੰਦਿਆ ਇਹ ਠੱਗ ਬਣ ਜਾ ਰਹੇ ਸਾਧਾਂ ਤੋਂ ਤੂੰ ਬਚ ਕੇ ਰਹੇ ਬੰਦਿਆ ਇੰਨਾ ਕੁਛ ਕਹਿੰਦਾ ਕਿ ਉਹਨਾਂ ਜੱਜ ਕਾ ਟਾਈਮ ਹੈ ਨਹੀਂ ਉਹ ਫਤਿਹ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਬੋਲੇ ਸੋ ਨਿਹਾਲ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤਾਂ ਨੂੰ ਬੇਨਤੀ ਆ ਵੀ ਆਪਣੇ ਕੋਲ ਸਿਰਫ ਇੱਕ ਹੀ ਬੁਲਾਰਾ ਹੁਣ ਤੇ ਆਪਾਂ ਥੋੜ੍ਹਾ ਜਿਹਾ ਸੁਣ ਲਈਏ ਭਾਈ ਨੀਲਕਪਤ ਜੀ ਆ ਜਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮਜ਼ਦੂਰ ਕਿਸਾਨ ਏਕਤਾ ਜ਼ਿੰਦਾਬਾਦ ਮਜ਼ਦੂਰ ਕਿਸਾਨ ਏਕਤਾ ਜ਼ਿੰਦਾਬਾਦ ਮੈਂ ਇਹ ਕਹਿਣਾ ਚਾਹਨਾ ਮੋਦੀ ਨੂੰ ਕਿ ਉਹ ਕਹਿੰਦਾ ਕਿ ਹੁਣ ਤੱਕ ਜੋ ਵੀ ਹਿੰਦੁਸਤਾਨ ਚ ਕਾਨੂੰਨ ਬਣੇ ਨੇ ਉਹ ਲੋਕਾਂ ਦੇ ਫਾਇਦੇ ਲਈ ਹੈ ਮੈਨੂੰ ਇਹ ਦੱਸਣ ਕਿ ਕਿਹੜਾ ਫਾਇਦਾ ਹੈ ਜਦੋਂ ਨੋਟਬੰਦੀ ਕੀਤੀ 108 ਲੋਕ ਮਰ ਗਏ ਹੈ ਜੋ ਵੀ ਉਹਨੇ ਕਾਨੂੰਨ ਬਣਾਇਆ ਅਡਾਨੀ ਤੇ ਰਿਲਾਇੰਸ ਵਾਸਤੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਅੱਜ ਜੋ ਚੀਜ਼ ਸਾਨੂੰ ਇੰਡੀਆ ਦੇ ਵਿੱਚ 20 ਰੁਪਏ ਜਾਂ 25 ਰੁਪਏ ਮਿਲ ਰਹੀ ਹੈ ਕੱਲ੍ਹ ਨੂੰ ਉਹੀਓ ਚੀਜ਼ 200 ਰੁਪਏ 300 ਰੁਪਏ ਕਿਲੋ ਮਿਲੇਗੀ ਮੇਰਾ ਤੇ ਅਸੀਂ ਜਿੰਨੇ ਵੀ ਬਾਹਰ ਪੰਜਾਬੀ ਬੈਠੇ ਹੈਗੇ ਹਾਂ ਸਾਰੇ ਕਿਸਾਨ ਔਰ ਮਜ਼ਦੂਰਾਂ ਦੇ ਨਾਲ ਹੈਗੇ ਹਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮਜ਼ਦੂਰ ਏਕਤਾ ਜ਼ਿੰਦਾਬਾਦ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਹੁਣ ਇੱਕ ਬੇਨਤੀ ਹੈ ਜੀ ਬਈ 15 ਜਨਵਰੀ ਨੂੰ ਫੂਡ ਐਂਡ ਐਗਰੀਕਲਚਰ ਡਿਪਾਰਟਮੈਂਟ UNO ਹੈੱਡਕੁਆਰਟਰ ਰੋਮ ਵਿਖੇ ਬਹੁਤ ਵੱਡਾ ਇੱਕ ਪ੍ਰੋਟੈਸਟ ਹੋ ਰਿਹਾ ਜਿਹੜੇ ਵੀਰ ਉੱਥੇ ਪਹੁੰਚ ਸਕਦੇ ਆ ਉਹਦੇ ਵਿੱਚ ਸ਼ਮੂਲੀਅਤ ਕਰਨ ਜਿਹੜੇ ਵੀਰ ਇਹ ਉਪਰਾਲਾ ਉੱਥੇ ਕਰ ਰਹੇ ਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ
ਤੇ ਬਹੁਤ ਬਹੁਤ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਆ ਜਿੰਨੀਆਂ ਵੀਰ ਭੈਣ ਭੈਣਾਂ ਸਾਡੇ ਇਸ ਪ੍ਰੋਟੈਸਟ ਵਿੱਚ ਅੱਜ ਪਹੁੰਚੇ ਆ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ 26 ਜਨਵਰੀ ਨੂੰ ਵੀ ਆਪਾਂ ਪ੍ਰੋਟੈਸਟ ਜਾਂ ਧਰਨਾ ਜਾਂ ਕਾਰ ਰੈਲੀ ਵੀ ਹੋ ਸਕਦੀ ਆ ਜਿੱਦਾਂ ਵੀ ਹੋਊਗਾ ਆਪਾਂ ਸੰਗਤਾਂ ਨੂੰ ਦੱਸਾਂਗੇ ਸੋ ਸਾਡੀ ਬੇਨਤੀ ਆ ਵੀ ਵਾਅਦਾ ਕਰਕੇ ਜਾਇਓ ਪਰ ਇਹਨਾਂ ਪ੍ਰੋਟੈਸਟਾਂ ਦੇ ਵਿੱਚ ਆਪਾਂ ਪਹੁੰਚਣਾ ਜ਼ਰੂਰ ਆ ਸਾਡੀ ਮਜਬੂਰੀ ਸੀ ਸ਼ੁੱਕਰਵਾਰ ਨੂੰ ਕਰਨ ਦੀ ਜੇ ਵੀਕਐਂਡ 'ਤੇ ਕਰਦੇ ਹਾਂ ਮੈਸੀਆਂ ਬੰਦ ਹੁੰਦੀਆਂ ਅਤੇ ਅੱਜ ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਫਰਾਂਦੀਆਂ ਵੱਲੋਂ ਕਿ ਜਿੰਨੀਆਂ ਵੀ ਸੰਗਤਾਂ ਆਈਆਂ ਸਾਡਾ ਸੀਸ ਝੁਕਦਾ ਇਹਨਾਂ ਦੇ ਅੱਗੇ ਕਿ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਜੇ ਤੁਸੀਂ ਹਾਂ ਤਾਂ ਸੰਘਰਸ਼ ਆ ਜੇ ਤੁਸੀਂ ਨਹੀਂ ਤਾਂ ਸੰਘਰਸ਼ ਵੀ ਨਹੀਂ ਸੋ ਸਾਡੀ ਬੇਨਤੀ ਆ ਸਾਡੇ ਬੋਲਦਿਆਂ ਕੋਲੋਂ ਕਿਤੇ ਕੋਈ ਗਲਤੀ ਹੋ ਗਈ ਹੋਵੇ ਕਿਸੇ ਵੀਰ ਨੂੰ ਟਾਈਮ ਨਾ ਦਿੱਤਾ ਗਿਆ ਹੋਵੇ ਬੋਲਦਿਆਂ ਕਤਾਈ ਹੋ ਗਈ ਆ ਤਾਂ ਮੈਂ ਮਾਫ਼ੀ ਮੰਗਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿੰਨੇ ਵੀ ਬੈਨਰ ਸਾਰੇ ਵੀਰਾਂ ਕੋਲ ਸੀਗੇ ਉਹ ਸਾਰੇ ਬੈਨਰ ਆਪਾਂ ਨੂੰ ਇੱਥੇ ਜਮ੍ਹਾਂ ਕਰਵਾ ਕੇ ਜਾਣ ਆਪਾਂ ਲਗਾਤਾਰ ਧਰਨੇ ਲਾਉਣੇ ਆਪਣੇ ਕੰਮ ਆਉਣਗੇ।